वाहिगुरु जी का खालसा, वाहिगुरु जी की फतेह। वाहिगुरु जी का वाहिगुरु जी की फतेह। सतसंग जी, अज के इस प्रोग्राम विच असीं तुहाडे नाल एक खास टॉपिक दे उत्ते गल करन जा रहे हैं। अज के इस अजोके समय विच कौम बड़े मुश्किल दौर दे नाल गुजर रही है। पिछले कुछ सालों तो लगातार साढ़े को खबर आ रही ने कि गुरु ग्रंथ साहब जी की बेअदबी हो रही है, जड़े दोखी ने उन्होंने सरकार किसी भी तरह दी कोई सजावं नहीं दे रही ने। मगर जेडे साढ़े कौम के जुझारू ने, इतिहासकार ने या पंथ दे नाल जुड़े ने, उन्होंने पता है कि यह या जानकार ने वह जानते ने कि यह बेअदबियां कोई नवी गल नहीं, यह कई साल तो यह जी बेअदबियां होंदिया आ रही ने। खास तौर के 70 के दहाके दे विच गुरु ग्रंथ साहिब जी की बेअदबियां का सिलसिला बहुत वड्डी तादाद विच वध गया सीगा। और जिहड़े जुझारू सिंह सीगे, जागरूक सिंह सीगे, उन्होंने इस चीज़ का नोटिस लिया ते नाल उन्होंने ये गुरु ग्रंथ साहिब जी दे लई खड़न का निश्चा किया। और इदां दीआं घटनावां साडे इतिहास विच कई मिलदियां ने, जिन्हां चो मुख करके वो अप्रैल 13 अप्रैल 1978 का साका, जदों भाई साहब भाई फौजा सिंह जी की अगवाई दे विच सिंह जिहड़े सीगे ओह नकली निरंकारी गुरबचने दे कोल जांदे ने, या फिर उत्थे जाके जदों बेअदबियां नूं रोकण की कोशिश करदे ने, उहदे विच ओह सिंह जिहड़े ने शहीद हुंदे ने। और ये घटना एक ऐसी सीगी जिहने पंथ दे विच एक दुबारा रूह फूक दित्ती, ते जिहड़ा पंथ सीगा ओह वापस संघर्ष दे विच पै गया। संघर्ष पूरी तरीके दे नाल गुरु ग्रंथ साहिब जी की बेअदबियां नूं लैके शुरू हो चुका सीगा। और बहुत सारी प्रेरणा, बहुत सारे सिखां ने, गुरसिखां ने इत्थों प्रेरणा भी लई, और ये प्रेरणा कल्ली पंजाब तक नहीं होर शहरां तक भी पहुंची। भाई साहब भाई फौजा सिंह जी उन्हां दे संगी, उन्हां दा संग करन वाले, उन्हां दा उन्हां दे जीवन तो प्रेरणा लैण वाले, उन्हां दे नाल उठण बैठण वाले सिंह शहीद भाई जगजीत सिंह जी भी एक उन्हां चो विच उन्हां दे विचों सन, जो कि कानपुर तो सीगे। और ऐसी ही उसे प्रेरणा तो उस घटना तो प्रेरणा लेंदे हुए उन्हां सिंघां दे जीवन दे उत्ते चलदे हुए जदों उही गुरबचना कानपुर आउंदा आ तां सिंघ उत्थे वी उहदे सामने डट के खड़दे ने ते शहादत पाउंदे ने। अज असीं 26 सितंबर 1978 नूं कानपुर विच होए एक साके दी, शहीदी साके दी गल करांगे भाई हरजिंदर सिंह हुणां दे नाल। भाई हरजिंदर सिंह जी, हरविंदर सिंह जी, तुहाडा बहुत बहुत स्वागत है जी अज दा प्रोग्राम विच। वाहिगुरु जी का खालसा, वाहिगुरु जी की फतेह। वाहिगुरु जी का खालसा, वाहिगुरु जी की फतेह। जी आप जी दा बहुत बहुत धन्यवाद, आप जी ने इस विषय ते दास नूं इनवाइट कीता है गल करन वास्ते। दास आप जी दा बहुत ही धन्यवादी है जी। धन्यवाद भाजी तुहाडा बहुत बहुत। भाई हरविंदर सिंह जी, आपां पिछले दिनां दे विच वी कुछ शहीदी दिनां दे उत्ते, कुछ शहीद सिंघां दे उत्ते प्रोग्राम कीते। तुसीं यूके विच रहिंदे हो मगर तुहाडा पिछोकड पिछे जाके कानपुर दे नाल जुड़दा आ। तुसीं कानपुर दे विच जम्मे पले हो, ਤਾਂ ਪੰਜਾਬ ਦੇ ਵਿੱਚ ਵੀ ਰਹੇ ਹੋ ਔਰ ਤਾਂ ਹੁਣ ਯੂਕੇ ਵਿੱਚ ਰਹਿੰਦੇ ਹੋ, ਤਾਂ ਜਦੋਂ ਇਹ ਸਾਕਾ ਘਟਦਾ ਆ 1978 ਦਾ, ਤੁਸੀਂ ਕਾਨਪੁਰ ਦੇ ਵਿੱਚ ਸੀਗੇ, ਤੇ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਚੀਜ਼ ਦੇਖਾਂਗੇ ਕਿ ਜਿਹੜੀ ਸੰਗਤ ਆ ਕਾਨਪੁਰ ਦੇ ਵਿੱਚ, ਜਾਂ ਜਿਹੜੀ ਜਿਹੜੀਆਂ ਸਾਰੀਆਂ ਸ਼ਹਾਦਤਾਂ ਹੋਈਆਂ, ਜਿਹੜੇ ਗੁਰਸਿੱਖ ਉਸ ਟਾਈਮ ਖੜੇ, ਉਹ ਖੜੇ ਸੀਗੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ। ਇਹ ਸਾਰਾ ਮਸਲਾ ਉੱਥੋਂ ਸਟਾਰਟ ਹੋਇਆ ਸੀਗਾ ਕਿ ਜਿਹੜੇ ਨਕਲੀ ਨਿਰੰਕਾਰੀ ਨੇ ਇਹ ਗੁਰੂ ਸਾਹਿਬ ਜੀ ਦੀ ਬੇਅਦਬੀ ਕਰਦੇ ਆ। ਔਰ ਸਿੰਘ ਕਹਿੰਦੇ ਸੀ ਅਸੀਂ ਸਭ ਕੁਛ ਸਹਾਰ ਸਕਦੇ ਹਾਂ ਬਟ ਗੁਰੂ ਸਾਹਿਬ ਜੀ ਦੀ ਬੇਅਦਬੀ ਨਹੀਂ ਸਹਾਰ ਸਕਦੇ। ਹੁਣ ਉਸੇ ਚੀਜ਼ ਲਈ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਗੁਰੂ ਸਾਹਿਬ ਜੀ ਦੇ, ਜਿਵੇਂ ਕਿ ਵਚਨ ਨੇ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਚ ਖਾਏ। ਇਸੇ ਵਚਨਾਂ ਦੇ ਉੱਤੇ ਠਹਿਰਦੇ ਹੋਏ, ਪਹਿਰਾ ਦਿੰਦੇ ਹੋਏ ਸਿੰਘ ਜਿਹੜੇ ਨੇ ਖੜਦੇ ਨੇ। ਤੁਸੀਂ ਕਿੱਦਾਂ ਦੇਖਦੇ ਹੋ ਕਿ ਅੱਜ ਦੇ ਸਮੇਂ ਵਿੱਚ ਵੀ ਸਿੰਘ ਲਗਾਤਾਰ ਦਰਬਾਰ ਸਾਹਿਬ 'ਚ ਵੀ ਮੋਰਚਾ ਚੱਲ ਰਿਹਾ ਆ ਅਤੇ ਹੋਰ ਪੱਖੇ ਵੀ ਪਿਛਲੇ ਦਿਨਾਂ ਵਿੱਚ ਮੋਰਚੇ ਚੱਲੇ ਨੇ ਬੇਅਦਬੀ ਨੂੰ ਲੈ ਕੇ, ਤੁਸੀਂ ਇਹਨੂੰ ਕਿੱਦਾਂ ਕਨੈਕਟ ਕਰਦੇ ਹੋ ਕਿ 1978 ਅੱਜ 42 ਸਾਲ ਹੋ ਚੁੱਕੇ ਨੇ, ਤਾਂ ਅੱਜ ਵੀ ਅਸੀਂ ਉੱਥੇ ਹੀ ਬੇਅਦਬੀਆਂ ਹੋ ਰਹੀਆਂ ਨੇ, ਉਦੋਂ ਵੀ ਹੋ ਰਹੀਆਂ ਸੀਗੀਆਂ, ਅਤੇ ਆਪਾਂ ਬਾਅਦ 'ਚ ਗੱਲ ਕਰਾਂਗੇ ਕਿ ਸਿੱਖਾਂ ਦਾ ਰੁੱਖ ਕਿੱਦਾਂ ਬਦਲਿਆ, ਬਟ ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ ਕਿ ਬੇਅਦਬੀਆਂ ਦੇ ਲਈ ਸਿੱਖ ਸ਼ਹਾਦਤ ਦਿੰਦੇ ਨੇ, ਤਾਂ ਕੀ ਮਾਇਨੇ ਰੱਖਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਸਿੱਖਾਂ ਦੇ? ਵੀਰ ਜੀ, ਮੈਂ ਥੋੜ੍ਹਾ ਜਿਹਾ ਹੋਰ ਪਿੱਛੇ ਜਾ ਕੇ, ਜਦੋਂ ਦੇਸ਼ ਦੀ ਵੰਡ ਹੋਈ, ਜਦੋਂ ਪਾਕਿਸਤਾਨ ਬਣਿਆ,
ਤੇ ਉੱਥੋਂ ਆਪਣੇ ਸਿੱਖ ਜਿਹੜੇ ਸੀ ਉਹਨਾਂ ਨੇ ਹਿਜਰਤ ਕੀਤੀ ਇੱਧਰ ਵਾਲੇ ਵੈਸਟ ਵਾਲੇ ਸਾਈਡ ਆ ਕੇ ਸਿੱਖ ਜਿਹੜੇ ਵਸੇ ਉਹਦੇ ਵਿੱਚੋਂ ਕਾਫੀ ਸਾਰੇ ਲੋਕ ਕਾਨਪੁਰ ਆ ਕੇ ਵਸੇ ਕਿਉਂਕਿ ਕਾਨਪੁਰ ਜੇ ਮੈਂ ਥੋੜ੍ਹਾ ਜਿਹਾ ਹੋਰ ਪਿਛੋਕੜ 'ਚ ਜਾਵਾਂ ਕਿ ਕਾਨਪੁਰ ਇੱਕ ਸਭ ਤੋਂ ਵੱਡਾ ਇੰਡਸਟਰੀਅਲ ਸਿਟੀ ਆ ਯੂਪੀ ਦਾ ਤੇ ਜਿੱਦਾਂ ਆਪਾਂ ਵੀ ਹੁਣ ਸਾਰੇ ਜਾਣੇ ਜਿਹਦੇ ਵੀ ਬਾਹਰ ਆਏ ਹਾਂ ਜਿੱਥੇ ਆਪਣੇ ਸਿੱਖਾਂ ਦੀ ਵਸੋਂ ਉੱਥੇ ਹੀ ਹੁੰਦੀ ਆ ਜਿੱਥੇ ਕੰਮਕਾਰ ਹੁੰਦਾ ਸਿੱਖਾਂ ਦੀ ਗੱਲ ਵਸੋਂ ਉੱਥੇ ਹੀ ਹੁੰਦੀ ਹੈ ਜਿੱਥੇ ਕੰਮਕਾਰ ਹੁੰਦਾ ਹੁਣ ਜੇ ਤੁਸੀਂ ਯੂਕੇ ਦਾ ਐਗਜ਼ਾਮਪਲ ਲੈ ਲਓ ਸਭ ਤੋਂ ਵੱਡਾ ਜਿਹੜੀ ਸਿੱਖਾਂ ਦੀ ਇੱਥੇ ਵਸੋਂ ਆ ਉਹ ਸਾਊਥ ਹਾਲ ਆ ਕਾਰਨ ਉਹਦਾ ਇਹ ਆ ਕਿ ਹੀਥਰੋ ਦੇ ਲਾਗੇ ਨੇ ਕੰਮਕਾਰ ਬਹੁਤ ਸਾਰੇ ਨੇ ਡਿਫਰੈਂਟ ਟਾਈਪ ਦੇ ਕੰਮਕਾਰ ਉੱਥੇ ਮਿਲ ਜਾਂਦੇ ਨੇ ਇਸ ਲਈ ਲੋਕ ਉੱਥੇ ਆ ਕੇ ਵਸਣਾ ਸ਼ੁਰੂ ਕਰ ਗਏ ਉਦਾਂ ਹੀ ਕਾਨਪੁਰ ਇੱਕ ਬਹੁਤ ਵੱਡਾ ਇੰਡਸਟਰੀਅਲ ਸਿਟੀ ਹੋਣ ਕਰਕੇ ਜਿਹਦੇ ਵਿੱਚ ਕਿ ਇੰਡੀਆ ਦੀ ਵੱਡੀਆਂ ਆਡੀਅੰਸ ਫੈਕਟਰੀਆਂ ਸੀ ਹਿੰਦੁਸਤਾਨ ਐਰੋਨੋਟਿਕਸ ਲਿਮਿਟਿਡ ਦਾ ਕਾਰਖਾਨਾ ਸੀ ਹੈ ਚਮੜੇ ਦਾ ਇੱਕ ਬਹੁਤ ਵੱਡਾ ਇੰਡਸਟਰੀ ਆ ਕਾਨਪੁਰ LML ਵੈਸਪਾ ਬਣਦਾ ਸੀ ਲਾਲ ਇਮਲੀ ਧਾਰੀਵਾਲ ਦੇ ਜਿਹੜੇ ਕੰਬਲ ਬਣਦੇ ਸਨ ਲੋਈਆਂ ਬਣਦੀਆਂ ਸਨ ਸੋ ਇੱਕ ਬਹੁਤ ਵੱਡਾ ਇੰਡਸਟਰੀਅਲ ਸਿਟੀ ਹੋਣ ਕਰਕੇ ਜਦੋਂ ਲੋਕ 47 ਚ ਇੱਧਰ ਆਏ ਤੇ ਕਾਨਪੁਰ ਇੱਕ ਸਿੱਖ ਸੰਗਤ ਦੀ ਇੱਕ ਬਹੁਤ ਵੱਡੀ ਵਸੋਂ ਹੋਈ ਲੋਕਾਂ ਨੇ ਜਦੋਂ ਹਿਜਰਤ ਕੀਤੀ ਤੇ ਇੱਥੇ ਆ ਕੇ ਲੋਕ ਬਹੁਤ ਵਸੇ ਦੂਸਰਾ ਕਾਰਨ ਹੋਣ ਕਰਕੇ ਦੂਸਰਾ ਕਾਰਨ ਮੈਂ ਇਹ ਜਿਹੜਾ ਤੁਸੀਂ ਬੇਅਦਬੀ ਵਾਲਾ ਮਸਲਾ ਤੁਸੀਂ ਮੈਨੂੰ ਕੁਛ ਸਵਾਲ ਪੁੱਛਿਆ ਹੈਗਾ ਬੇਅਦਬੀਆਂ 47 ਤੋਂ ਬਾਅਦ ਹੀ ਜਿਹੜੀ ਗਵਰਨਮੈਂਟ ਹੈ ਉਹਨਾਂ ਦੀ ਟੈਕਟਿਸ ਦੇ ਵਿੱਚ ਆ ਗਈਆਂ ਕਿ ਅਸੀਂ ਸਿੱਖਾਂ ਨੂੰ ਜਲੀਲ ਕਿੱਦਾਂ ਕਰਨਾ ਤੇ ਜਦੋਂ 60-70s ਦੀ ਟਾਈਮ ਆਇਆ ਉਦੋਂ ਸਿੰਘਾਂ ਨੇ ਇਹ ਗੱਲ ਭਾਂਪ ਲਈ ਸੀ ਕਿ ਇਹ ਸਾਨੂੰ ਹੁਣ ਜਲੀਲ ਕਰਦੇ ਆ ਜਿਹੜਾ ਬੇਅਦਬੀਆਂ ਦਾ ਮੇਨ ਕਾਰਨ ਆ ਉਹ ਇਹ ਜਲੀਲ ਸਿੱਖਾਂ ਨੂੰ ਇਸ ਕਰਕੇ ਦਿਖਾਉਣਾ ਚਾਹੁੰਦੇ ਕਿ ਤੁਹਾਡਾ ਗੁਰੂ ਤੋਂ ਆਪਣੀ ਰੱਖਿਆ ਨਹੀਂ ਕਰ ਸਕਦਾ ਤੇ ਤੁਸੀਂ ਉਹਦੇ ਲੜ ਲੱਗੇ ਹੋ ਇਹ ਇੱਕ ਜਲੀਲ ਕਰਨ ਵਾਲੀ ਗੱਲ ਹੈ ਭਾਈ ਫੌਜਾ ਸਿੰਘ ਜੀ ਨੇ ਇਹ ਗੱਲ ਭਾਂਪ ਲਈ ਸੀ ਉਹ ਕਾਫੀ ਦੂਰਅੰਦੇਸ਼ੀ ਵਾਲੇ ਸਿੰਘ ਸਨ ਉਹਨਾਂ ਨੂੰ ਪੜ੍ਹਨ ਦਾ ਵੀ ਸ਼ੌਂਕ ਸੀ ਤੇ ਉਹ ਪੋਲੀਟੀਕਲੀ ਵੀ ਕਾਫੀ ਜਾਗਰੂਕ ਸਨ ਤੇ ਉਹਨਾਂ ਨੇ ਇਹ ਗੱਲ ਭਾਂਪ ਲਈ ਤੇ ਉਹਨਾਂ ਨੇ 71-72 ਤੋਂ ਹੀ ਜਿਹੜਾ ਸਿੱਖ ਯੂਥ ਸੀ ਪੰਜਾਬ 'ਚ ਵੀ ਉਹਨਾਂ ਨੂੰ ਉੱਥੇ ਉਹਨਾਂ ਨੇ ਲਾਮਬੰਦ ਕਰਨਾ ਸ਼ੁਰੂ ਕਰਤਾ ਉਹਨਾਂ ਨੂੰ ਐਜੂਕੇਟ ਕਰਨਾ ਸ਼ੁਰੂ ਕਰਤਾ ਸੋ ਜਿਹੜੀਆਂ ਇਹ ਬੇਅਦਬੀਆਂ ਇਹ ਉਦੋਂ ਵੀ ਹੋ ਰਹੀਆਂ ਸੀ 70s 'ਚ ਵੀ ਅੱਜ ਅਸੀਂ 2020 'ਚ ਅੱਜ ਵੀ ਉਹੀ ਬੇਅਦਬੀਆਂ ਹੋ ਰਹੀਆਂ ਨੇ ਕਾਰਨ ਉਹੀ ਹੈ ਸਾਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਦੋਂ ਸਿੰਘਾਂ ਨੇ ਜਿਹੜੇ ਜਾਗਰੂਕ ਸਨ ਜਦੋਂ 78 ਦਾ ਸਾਕਾ ਹੋਇਆ 13 ਅਪ੍ਰੈਲ ਵਾਲਾ ਉਹਨਾਂ ਨੇ ਆਪਣੀ ਦੇਹ ਦਾ ਠੀਕਰਾ ਭੰਨ ਕੇ ਕੌਮ ਨੂੰ ਜਾਗਰੂਕ ਕੀਤਾ ਕਿ ਇਹ ਸਾਡੀਆਂ ਬੇਅਦਬੀਆਂ ਹੋ ਰਹੀਆਂ ਹਨ ਅਸੀਂ ਆਪਣਾ ਖੂਨ ਡੋਲ ਕੇ ਕੌਮ ਨੂੰ ਜਾਗਰੂਕ ਕੀਤਾ ਤੇ ਉਹ ਜਾਗਰਿਤੀ ਜਿਹੜੀ ਸੀ ਉਹ ਫਿਰ 1995 ਤੱਕ ਰਹੀ ਜਿੱਦੋਂ ਤੱਕ ਸਿੱਖ ਯੂਥ ਇਸ ਬੇਅਦਬੀਆਂ ਦੇ ਖਿਲਾਫ ਲੜਦਾ ਰਿਹਾ ਹਥਿਆਰਬੰਦ ਸੰਘਰਸ਼ ਕੀਤਾ ਹੁਣ ਉਸ ਤੋਂ ਬਾਅਦ ਫਿਰ ਇੱਕ ਟਾਈਮ ਆਇਆ ਜਦੋਂ 95 ਤੋਂ ਜਦੋਂ ਇਹਨਾਂ ਨੇ ਸਾਰਾ ਮੋਸਟ ਆਫ ਦਾ ਸਿੱਖ ਯੂਥ ਨੂੰ ਇੱਕ ਤਰ੍ਹਾਂ ਦਾ ਇਹਨਾਂ ਨੇ ਵਾਈਪ ਆਊਟ ਕਰਤਾ ਸੀ ਕੁਛ ਡਿਸਟ੍ਰਿਕਟਾਂ ਪੰਜਾਬ ਦੇ ਵਿੱਚ ਜਿੱਥੇ 15 ਸਾਲ ਤੋਂ ਲੈ ਕੇ 35 ਸਾਲ ਦਾ ਯੂਥ ਹੀ ਮੁਕਾਤਾ ਸੀ ਇਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਉਸ ਤੋਂ ਬਾਅਦ ਇੱਕ ਨਿਘਾਰ ਆਇਆ ਨਿਘਾਰ ਇਨ ਸੈਂਸ ਫਿਰ ਇਹਨਾਂ ਨੇ ਸਾਡੇ ਬੱਚਿਆਂ ਨੂੰ ਡਰੱਗਸ ਵਾਲੇ ਪਾਸੇ ਲਾਤਾ ਗਾਉਣ ਵਾਲਿਆਂ ਨੂੰ ਪ੍ਰਮੋਟ ਕਰਕੇ ਉਸ ਪਾਸੇ ਲਾਤਾ ਮਤਲਬ ਇਹਨਾਂ ਦੀ ਜਿਹੜੀ ਕੋਸ਼ਿਸ਼ ਆ ਸਰਕਾਰੀ ਕੋਸ਼ਿਸ਼ ਆ ਏਜੰਸੀਆਂ ਦੀ ਕੋਸ਼ਿਸ਼ ਆ ਕਿ ਇਹ ਜਿਹੜੇ ਸਿੱਖ ਨੇ ਇਹ ਆਪਣੇ ਗੁਰੂ ਤੋਂ ਟੁੱਟ ਕੇ ਜਿਹੜੀ ਬਾਕੀ ਦੂਜੇ ਵਾਲੇ ਪਾਸੇ ਨੇ ਨਸ਼ੇ 'ਚ ਗੁਲਤਾਨ ਹੋ ਜਾਣ ਜਿੱਦਾਂ ਕਿ ਹਿਸਟਰੀ ਸਾਨੂੰ ਦੱਸਦੀ ਹੈ ਚਾਈਨਾ ਨੂੰ ਅਫੀਮ 'ਚ ਹੀ ਬਣਾ ਕੇ ਰੱਖਿਆ ਗੋਰਿਆਂ ਨੇ ਕਿ ਉਹ ਆਪਣੀ ਆਜ਼ਾਦੀ ਦੀ ਗੱਲ ਹੀ ਨਾ ਕਰ ਸਕਣ ਤੇ ਸਾਡੇ ਨਾਲ ਵੀ ਉਹੀ ਵਰਤਾਰਾ ਵਾਪਰਿਆ ਸਾਨੂੰ ਇਹਨਾਂ ਨੇ ਨਸ਼ੇ 'ਚ ਪਾਤਾ ਸਾਡੀ ਜਿਹੜੀ ਨਵੀਂ ਜਵਾਨੀ ਸੀ ਉਹ ਨਸ਼ੇ ਵਾਲੇ ਆਦੀ ਹੋ ਗਈ ਜਿਹੜੇ ਬਾਕੀ ਰਹਿਣ ਕੌਣ ਸੀ ਉਹ ਗਾਉਣ ਲੱਗ ਗਏ ਉਹ ਗਾਉਣ ਵਾਲੇ ਜਿਹੜੇ ਸੀ ਉਹ ਸਾਰੇ ਵਿਚਾਰੇ ਪਤਤ ਸੀ ਇੱਕ ਤਰ੍ਹਾਂ ਦਾ ਤੇ ਸਾਡੇ ਰੋਲ ਮਾਡਲ ਸਾਡੀ ਜਵਾਨੀ ਦੇ ਉਹ ਬਣ ਗਏ ਨਾ ਕਿ ਜਿੱਦਾਂ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਭਾਈ ਫੌਜਾ ਸਿੰਘ ਨੂੰ ਛੱਡ ਕੇ ਉਹ ਰੋਲ ਮਾਡਲ ਨਹੀਂ ਰਹਿ ਗਏ ਜਿਹੜੇ ਗਾਉਣ ਵਾਲੇ ਸੀ ਉਹਨਾਂ ਨੂੰ ਸਾਡੇ ਰੋਲ ਮਾਡਲ ਬਣਾਤਾ ਫਿਰ ਇਹ ਹੋਇਆ ਕਿ ਹੁਣ ਅੱਜ ਵੀ ਉਹੀ ਆ ਹੁਣ ਇਹ ਸਾਨੂੰ ਘੜੀ ਘੜੀ ਪਿਛਲੇ 2015 ਤੋਂ ਲੈ ਕੇ ਜਿਹੜੀਆਂ ਘਟਨਾਵਾਂ ਇਹ ਕਾਫੀ ਵੱਧ ਗਈਆਂ ਵਾ ਕਿ ਇਹ ਹਰ 2-4 ਮਹੀਨੇ ਬਾਅਦ ਜਾਂ ਹਰ ਮਹੀਨੇ ਹੀ ਕਿਤੇ ਨਾ ਕਿਤੇ ਖਬਰ ਆਉਂਦੀ ਕਿਤੇ ਕਿਸੇ ਨੇ ਗੁਰਦੁਆਰੇ ਵੜ ਕੇ ਬੇਅਦਬੀ ਕਰਤੀ ਕਿਤੇ ਜੀ ਇੱਥੇ ਬੇਅਦਬੀ ਹੋ ਗਈ ਉੱਥੇ ਇਹਨੂੰ ਠੱਲ ਪਾਉਣ ਵਾਸਤੇ ਸਿੱਖਾਂ ਨੂੰ ਬਹੁਤ ਜਾਗਰੂਕ ਹੋਣ ਦੀ ਲੋੜ ਆ ਸਾਨੂੰ ਇਹ ਮੁੱਢ ਸਮਝਣਾ ਪੈਣਾ ਇਹ ਬੇਅਦਬੀਆਂ ਕਿਉਂ ਹੋ ਰਹੀਆਂ ਨੇ ਕਿਉਂਕਿ ਅਸੀਂ ਗ੍ਰੰਥ ਸਾਹਿਬ ਤੋਂ ਟੁੱਟੇ ਹੋਏ ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਸਤਿਕਾਰ ਆ ਉਹ ਬਹਾਲ ਨਹੀਂ ਕਰ ਸਕਦੇ
ਤੇ ਹੁਣ ਜਿਹੜਾ ਪਿਛਲੇ ਅਸੀਂ ਜਿਹੜਾ ਦੇਖ ਰਹੇ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਕਿ ਮੋਰਚੇ ਲੱਗੇ ਨੇ, ਜਿਹੜੀ ਸਾਡੀ ਸੰਸਥਾ ਜਿਹੜੀ ਸਾਡੀ ਗੁਰੂ ਸਾਹਿਬ ਦੀ ਸਤਿਕਾਰ ਨੂੰ ਬਹਾਲ ਕਰਨ ਵਾਸਤੇ ਸਭ ਤੋਂ ਵੱਡੀ ਸੰਸਥਾ ਐਸ ਜੀ ਪੀ ਸੀ ਸੀ, ਹੁਣ ਉਹਦੇ ਵਿੱਚ ਘੁਸਪੈਠ ਹੋਣ ਤੋਂ ਬਾਅਦ ਉੱਥੇ ਹੀ ਬੇਅਦਬੀਆਂ ਹੋਣੀਆਂ ਸ਼ੁਰੂ ਹੋ ਗਈਆਂ। ਜਿਹੜਾ ਧੁਰਾ ਸੀ, ਜਿਨ੍ਹਾਂ ਨੇ ਸਾਡੀ ਬੇਅਦਬੀਆਂ ਨੂੰ ਰੋਕਣਾ ਸੀ, ਜਿਨ੍ਹਾਂ ਨੇ ਪ੍ਰਚਾਰ ਕਰਕੇ ਲੋਕਾਂ ਨੂੰ ਜਾਗਰੂਕ ਕਰਨਾ ਸੀ, ਹੁਣ ਉਹੀ ਇਨਵੋਲਵ ਹੋ ਗਏ ਆ ਬੇਅਦਬੀਆਂ ਦੇ ਵਿੱਚ, ਤੇ ਅਸੀਂ ਬਹੁਤ ਨਿਘਾਰ ਵੱਲ ਜਾ ਰਹੇ ਹਾਂ। ਤੇ ਸਾਨੂੰ ਇਹ ਜਿਹੜੀਆਂ ਸ਼ਹੀਦੀਆਂ ਹੋਈਆਂ ਇਹਨਾਂ ਤੋਂ ਸੇਧ ਲੈਣ ਦੀ ਲੋੜ ਆ, ਇਹਨਾਂ ਤੋਂ ਸਿੱਖਣ ਦੀ ਲੋੜ ਆ, ਜਿਹੜੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ ਉਹਨਾਂ ਦੇ ਜੀਵਨ ਭਰਨ ਦੀ ਲੋੜ ਆ ਕਿ ਉਹ ਕਿੱਦਾਂ ਜਾਗਰੂਕ ਸਨ। ਅੱਜ ਤੋਂ 42 ਸਾਲ ਪਹਿਲਾਂ ਜਦੋਂ ਕੋਈ ਸੋਸ਼ਲ ਮੀਡੀਆ ਨਹੀਂ ਹੈਗਾ ਸੀ, ਜਦੋਂ ਇੰਟਰਨੈਟ ਨਹੀਂ ਹੈਗੇ ਸੀ, ਤਦ ਵੀ ਉਹ ਕਿੰਨੇ ਜਾਗਰੂਕ ਸਨ। ਅੱਜ ਸਾਰੀਆਂ ਸੁੱਖ ਸੁਵਿਧਾ ਹੋਣ ਦੇ ਬਾਵਜੂਦ ਵੀ ਅਸੀਂ ਸੁੱਤੇ ਪਏ ਹਾਂ। ਬਿਲਕੁਲ। ਤਾਂ ਭਾਜੀ ਹੁਣ ਮੈਂ ਅੱਗੇ ਵਧੂੰਗਾ ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਬਹੁਤ ਸਾਰੇ ਸਾਡੇ ਲੋਕ ਨੇ ਜਿਹੜੇ ਸਾਨੂੰ ਪੰਜਾਬ 'ਚ ਸੁਣਦੇ ਨੇ ਜਾਂ ਪੰਜਾਬ 'ਚ ਰਹਿੰਦੇ ਨੇ, ਈਵਨ ਆਸਟ੍ਰੇਲੀਆ UK ਵਿੱਚ ਰਹਿੰਦੇ ਨੇ, ਉਹਨਾਂ ਨੂੰ ਕਾਨਪੁਰ ਸ਼ਹਿਰ ਦੇ ਬਾਰੇ ਨਹੀਂ ਪਤਾ। ਪਹਿਲਾਂ ਤਾਂ ਮੈਂ ਦੱਸਦਾ ਕਿ ਭਾਈ ਸਾਹਿਬ ਜੀ ਦੀ ਵੀ ਸਾਂਝ ਤੁਹਾਡੀ ਕਾਨਪੁਰ 'ਚ ਹੈ, ਕਿਉਂਕਿ ਤੁਸੀਂ ਕਾਨਪੁਰ ਵਿੱਚ ਹੀ ਪੈਦਾ ਹੋਏ ਹੋ, ਉੱਥੇ ਵੱਡੇ ਹੋਏ ਹੋ। ਮੇਰੀ ਵੀ ਆਪਣੀ ਕਾਨਪੁਰ ਦੇ ਨਾਲ ਸਾਂਝ ਹੈ, ਕਿਉਂਕਿ ਮੇਰੇ ਲਾਈਫ ਦਾ ਉਹ ਪੜਾ ਜਦੋਂ ਤੁਸੀਂ ਤੁਹਾਡੇ ਲਈ ਜਿਹੜਾ ਬੜਾ ਇੰਪੋਰਟੈਂਟ ਹੁੰਦਾ, ਮੇਰੀ +1 +2 ਤੇ ਮੇਰਾ ਕਾਲਜ ਜਿਹੜਾ ਆ ਉਹ ਕਾਨਪੁਰ ਤੋਂ ਹੈਗਾ ਆ, ਤਾਂ ਉੱਥੇ ਹੀ ਦਾਸ ਨੂੰ ਅੰਮ੍ਰਿਤ ਸੰਚਾਰ ਜਿਹੜਾ ਹੈਗਾ ਅੰਮ੍ਰਿਤ ਦੀ ਦਾਤ ਉੱਥੋਂ ਹੀ ਮਿਲੀ ਸੀਗੀ, ਪ੍ਰੇਰਣਾ ਉੱਥੋਂ ਮਿਲੀ ਸੀਗੀ, ਤਾਂ ਉੱਥੋਂ ਹੀ ਜਾ ਕੇ ਅਸੀਂ ਪੰਜਾਬ ਤੋਂ ਫਿਰ ਅੰਮ੍ਰਿਤ ਛਕਿਆ ਸੀਗਾ। ਤਾਂ ਉੱਥੇ ਦੀ ਸੰਗਤ ਦੇ ਵਿੱਚ ਰਹੇ ਹਾਂ, ਗੁਰੂ ਘਰ 'ਚ ਰਹੇ ਹਾਂ, ਉਹ ਦਿਨ ਦੇਖੇ ਨੇ, ਕਿਉਂਕਿ ਉਮਰ ਦਾ ਇੱਕ ਉਹ ਪੜਾਅ ਜਿਹੜਾ ਤੁਹਾਡਾ ਹੁੰਦਾ ਹੈ ਜਦੋਂ ਤੁਸੀਂ ਬਹੁਤ ਸਿੱਖਦੇ ਹੋ, ਕਾਲਜ ਦੀ ਲਾਈਫ ਉਹ ਮੇਰੀ ਕਾਨਪੁਰ ਦੀ ਹੈਗੀ ਆ। ਤਾਂ ਆਪਾਂ ਗੱਲ ਵੀ ਕਰ ਰਹੇ ਸੀ ਇਹਦੇ ਬਾਰੇ, ਥੋੜ੍ਹਾ ਜਿਹਾ ਆਪਾਂ ਇਹ ਦੱਸੀਏ ਕਿ ਜਿਹੜੇ ਸਾਡੇ ਵਿਊਰਸ ਨੇ ਕਿ ਕਾਨਪੁਰ ਦੀ ਡੈਮੋਗ੍ਰਾਫਿਕ ਜਾਂ ਸਿੱਖ ਪਾਪੂਲੇਸ਼ਨ ਜਿਹੜੀ ਆ ਉਹ ਕਿੱਦਾਂ ਦੀ ਹੈ, ਤਾਂ ਸਿੱਖ ਜਿਹੜੇ ਨੇ ਉਹਨਾਂ ਦੀ ਵਸੋਂ ਕਿੱਦਾਂ ਦੀ ਹੈ, ਤਾਂ ਕਿ ਥੋੜ੍ਹਾ ਜਿਹਾ ਸਮਝ ਸਕਣ ਕਿ ਇਹ ਵੀ ਇੱਕ ਬੜੀ ਇੰਪੋਰਟੈਂਟ ਸਿੱਖਾਂ ਦੇ ਲਈ ਜਗ੍ਹਾ ਹੈਗੀ ਹੈ ਜਿਹੜੀ ਕਾਨਪੁਰ ਆ। ਹਾਂਜੀ, ਕਾਨਪੁਰ ਜਿਹੜਾ ਹੈ ਇਹ ਮੇਨ ਲਾਈਨ, ਜਦੋਂ ਦਿੱਲੀ ਤੋਂ ਕਲਕੱਤੇ ਵਾਲੀ ਲਾਈਨ ਜਿਹੜੀ ਰੇਲ ਲਾਈਨ ਹੈ ਉਹਦੇ ਮੇਨ ਲਾਈਨ ਸਟੇਸ਼ਨ ਤੇ ਪੈਂਦਾ ਹੈ। ਇਹ UP ਦਾ ਇੱਕ ਸਭ ਤੋਂ ਵੱਡਾ ਇੰਡਸਟਰੀਅਲ ਸ਼ਹਿਰ ਹੈ, ਜਿੱਦਾਂ ਮੈਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ। ਸੋ ਇਹਦੇ ਵਿੱਚ ਸਿੱਖਾਂ ਦੀ ਵਸੋਂ ਇੱਕ ਬਹੁਤ ਵੱਡੀ ਵਸੋਂ ਆ ਸਿੱਖਾਂ ਦੀ, ਜਿਹੜੀਆਂ ਕੁਛ ਮੈਂ ਲੋਕੈਲਿਟੀਜ਼ ਦੇ ਨਾਂ ਵੀ ਤੁਹਾਨੂੰ ਦੱਸ ਸਕਦਾ ਜਿੱਥੇ ਮੈਜੋਰਿਟੀ ਸਿੱਖ ਨੇ, ਜਿੱਦਾਂ ਗੋਬਿੰਦ ਨਗਰ ਜਿਹਨੂੰ ਕਹਿੰਦੇ ਨੇ, ਉਹ ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਹੀ ਪਿਆ ਸੀ, ਉਹਨੂੰ ਗੋਬਿੰਦਪੁਰੀ ਵੀ ਕਹਿੰਦੇ ਨੇ, ਗੋਬਿੰਦ ਨਗਰ ਵੀ ਕਹਿੰਦੇ ਨੇ। ਉੱਥੇ ਜਿਹੜੇ ਕਿ ਹਿੰਦੂ ਤੇ ਸਿੱਖ ਦੋਨੋਂ ਜਿਹੜੇ ਹਿਜਰਤ ਕਰਕੇ ਆਏ ਸੀ ਉਹ ਦੋਨੋਂ ਇਕੱਠੇ ਰਹਿੰਦੇ ਨੇ, ਇਕੱਠੇ ਉੱਥੇ ਜ਼ਿਆਦਾ ਵਸੋਂ ਪੰਜਾਬੀਆਂ ਦੀ ਵਸੋਂ ਜਿਹਨੂੰ ਕਹਿ ਸਕਦੇ ਹਾਂ ਆਪਾਂ, ਜਿਹੜੇ ਕਿ ਪਾਕਿਸਤਾਨ ਤੋਂ ਆਏ ਸਨ। ਉਸ ਤੋਂ ਉਪਰੰਤ ਫਿਰ ਗੁਮਟੀ ਨੰਬਰ 5 ਹੋ ਗਿਆ, ਪਾਂਡੂ ਨਗਰ ਹੋ ਗਿਆ, ਸ਼ਾਸਤਰੀ ਨਗਰ ਹੋ ਗਿਆ, ਇਹ ਸਾਰੇ ਉੱਥੇ ਜਿਹੜੇ ਇੱਕ ਮੋਸਟਲੀ ਸਿੱਖ ਵਸੋਂ ਵਾਲੇ ਇਲਾਕੇ ਸਨ। ਉਸ ਤੋਂ ਬਾਅਦ ਜੇ ਤੁਸੀਂ ਇੱਧਰ ਚਕੇਰੀ ਵਾਲੇ ਪਾਸੇ ਆ ਜਾਓ, ਜਿੱਥੇ ਏਅਰਫੋਰਸ ਸਟੇਸ਼ਨ ਆ, ਹਿੰਦੁਸਤਾਨ ਐਰੋਨੋਟਿਕਸ ਦਾ ਵੀ ਕਾਰਖਾਨਾ ਹੈ, ਇੱਥੇ ਵੀ ਇੱਕ ਵੱਡੀ ਵਸੋਂ, ਜਿਹੜਾ ਇੱਕ ਏਰੀਆ ਕਹਿੰਦਾ ਲਾਲ ਬੰਗਲਾ, ਉਹਦੇ ਵਿੱਚ ਸਿੱਖਾਂ ਦੀ ਇੱਕ ਵੱਡੀ ਵਸੋਂ ਆ। ਉੱਥੇ 5 ਗੁਰਦੁਆਰੇ ਹੈਗੇ ਨੇ ਤੇ ਇੱਕ ਬਹੁਤ ਹੀ ਵੱਡੀ ਜਿਹੜੀ ਵਸੋਂ ਹੈ ਉਹ ਸਿੱਖਾਂ ਦੀ ਉੱਥੇ ਹੈਗੀ ਹੈ। ਜਿੱਦਾਂ ਆਪ ਜੀ ਨੇ ਦੱਸਿਆ ਕਿ ਆਪ ਜੀ ਵੀ ਉੱਥੇ ਕਾਫੀ, ਆਪ ਜੀ ਨੇ ਸਮਾਂ ਆਪਣੀ ਜੀਵਨ ਦਾ ਜਿਹੜਾ ਇੱਕ ਬਹੁਤ ਇੰਪੋਰਟੈਂਟ ਸਮਾਂ ਹੁੰਦਾ ਉਹ ਆਪ ਜੀ ਨੇ ਹਰਜਿੰਦਰ ਨਗਰ ਭੁੱਲ ਗਏ, ਸਾਡਾ ਇਲਾਕਾ ਜਿੱਥੇ ਅਸੀਂ ਰਹਿੰਦੇ, ਜਿੱਦਾਂ ਉੱਥੇ ਕਈ ਸਾਰੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਗੋਬਿੰਦਪੁਰੀ, ਗੋਬਿੰਦ ਨਗਰ, ਉੱਦਾਂ ਹਰਜਿੰਦਰ ਨਗਰ ਜਿਹੜਾ ਏਰੀਆ ਹੈਗਾ ਉਹ ਇੱਕ ਸਿੱਖ ਦੇ ਨਾਂ ਤੋਂ ਹੀ ਪਿਆ ਸੀ, ਜਿਹੜੇ ਕਿ ਸਕੋਟਨ ਲੀਡਰ ਭਾਈ ਹਰਜਿੰਦਰ ਸਿੰਘ ਸੀ ਉਹਨਾਂ ਦੇ ਨਾਂ ਤੋਂ ਹੀ ਪਿਆ ਸੀ। ਉਹਦੇ ਨਾਲ ਕਾਲਜ ਵੀ ਹੈਗਾ ਹਰਜਿੰਦਰ ਨਗਰ, ਸਕੂਲ ਵੀ ਹੈਗਾ, ਕਾਲਜ ਵੀ ਹੈਗਾ ਵਾ, ਚੁਰਾਇਆ ਵੀ ਹਰਜਿੰਦਰ ਨਗਰ ਕਹਿਲਾਉਂਦਾ ਵਾ, ਤੇ ਉਹ ਏਰੀ ਜਿਹੜਾ ਏਅਰਫੋਰਸ ਸਟੇਸ਼ਨ ਹੈ ਉਹਦੇ ਨਾਲ ਹੀ, ਜਿੱਦਾਂ ਉਹਦੇ ਗੇਟ ਤੋਂ ਹੀ ਸ਼ੁਰੂ ਹੋ ਜਾਂਦਾ ਹਰਜਿੰਦਰ ਨਗਰ ਏਰੀਆ। ਸੋ ਦਾਸ ਦਾ ਜਿਹੜਾ ਜਨਮ ਆ ਉਹ ਕਾਨਪੁਰ ਹੀ ਹੋਇਆ ਸੀ। ਦਾਸ ਨੇ ਆਪਣੀ ਜ਼ਿੰਦਗੀ ਦੇ, ਮੈਂ ਸਾਰੀ ਸਟੱਡੀ ਕਾਨਪੁਰੋਂ ਹੀ ਕੀਤੀ ਆ, ਵੇਰੀਅਸ ਸਕੂਲ ਕਾਲਜ ਵੀ ਮੈਂ ਕਾਨਪੁਰੋਂ ਹੀ ਕੀਤੀ ਹੈ, ਗ੍ਰੈਜੂਏਸ਼ਨ ਵੀ ਮੈਂ ਕਾਨਪੁਰੋਂ ਕੀਤੀ ਆ, ਤੇ ਮੈਂ ਕਾਨਪੁਰ 99 ਚ ਛੱਡਿਆ ਜਦੋਂ ਮੈਂ ਜੋਬ ਵਾਸਤੇ ਪਹਿਲੀ ਵਾਰੀ ਕਾਨਪੁਰ ਛੱਡ ਕੇ ਮੈਂ ਬਾਹਰ ਗਿਆ। ਸੋ ਮੇਰੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਹਿੱਸਾ ਤੇ ਇੱਕ ਅਹਿਮ ਹਿੱਸਾ ਜਿਹੜਾ ਉਹ ਕਾਨਪੁਰ ਬੀਤਿਆ, ਤੇ ਸੰਗਤ ਉੱਥੋਂ ਦੀ ਬਹੁਤ ਬਹੁਤ ਪਿਆਰ ਵਾਲੀ ਸੰਗਤ ਆ। ਬੜੇ ਵੱਡੇ ਵੱਡੇ ਸਮਾਗਮ ਹੁੰਦੇ ਨੇ, ਹਰ ਗੁਰਪੁਰਬ ਬਹੁਤ ਧੂਮਧਾਮ ਨਾਲ ਵੱਖਰੇ ਵੱਖਰੇ ਏਰੀਏ 'ਚ ਮਨਾਇਆ ਜਾਂਦਾ ਹੈ। ਜਿਹੜੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੋ ਗਿਆ, ਗੁਰੂ ਗੋਬਿੰਦ ਜੀ ਦਾ, ਇਹ ਵੱਡੀ ਇੱਕ ਮੋਤੀ ਝੀਲ ਕਰਕੇ ਏਰੀਆ ਹੈ ਜਿਹਦੇ ਵਿੱਚ ਇੱਕ ਬਹੁਤ ਵੱਡੀ ਗਰਾਊਂਡ ਹੈ ਜਿੱਥੇ ਬਹੁਤ ਵੱਡਾ ਪੰਡਾਲ ਲਾ ਕੇ ਸਿੱਖ ਸੰਗਤ ਇਹ ਵੱਡੇ ਗੁਰਪੁਰਬ ਉੱਥੇ ਮਨਾਉਂਦੇ ਹਨ। ਮੈਂ ਇੱਥੇ ਭਾਜੀ ਇੱਕ ਚੀਜ਼ ਇੱਥੇ ਐਡ ਕਰੂੰਗਾ, ਕਿਉਂਕਿ ਇਹ ਸਾਡੇ ਲਈ ਸਮਝਣਾ ਬਹੁਤ ਜ਼ਰੂਰੀ ਹੈ ਕਿ ਕਾਨਪੁਰ ਦੀ ਕਿੱਦਾਂ ਸੀਗੀ। ਮੈਂ ਹੁਣ ਜਿੱਦਾਂ ਆਪਣੀ ਲਾਈਫ ਦਾ ਤੁਹਾਨੂੰ ਦੱਸਿਆ ਕਿ ਉਹ ਪਾਰਟ ਜ਼ਿੰਦਗੀ ਦਾ, ਉਹ ਜਿਹੜੇ 16-17 ਸਾਰਾ ਸਾਲ ਦੀ ਜਿਹੜੀ ਉਮਰ ਦੇ ਹੈਗੇ ਆ, 19 ਸਾਲ ਤੱਕ ਦਾ ਮੈਂ ਉੱਥੇ ਸਮਾਂ ਬਿਤਾਇਆ ਆ,
ਇੱਕ ਚੀਜ਼ ਮੈਂ ਕਾਨਪੁਰ ਦੀ ਅੱਜ ਵੀ ਮਿਸ ਕਰਦਾ ਆ ਉਹ ਸੀਗੀਆਂ ਸਾਡੀਆਂ ਪ੍ਰਭਾਤ ਫੇਰੀਆਂ ਤੇ ਜਦੋਂ ਵੀ ਗੁਰਪੁਰਬ ਹੁੰਦੇ ਸੀਗੇ ਮੈਂ ਪੰਜਾਬ ਵਿੱਚ ਵੀ ਭਾਜੀ ਮਾਫੀ ਚਾਹੁੰਦਾ ਕਿ ਜਦੋਂ ਮੈਂ ਸੰਨ 2000 ਦੇ ਵਿੱਚ ਕਾਨਪੁਰ ਛੱਡ ਕੇ ਪੰਜਾਬ ਆਇਆ ਸੀਗਾ ਮੈਨੂੰ ਏਦਾਂ ਲੱਗਾ ਸੀਗਾ ਕਿ ਮੇਰੇ ਮੇਰੇ ਕੋਲੋਂ ਸਿੱਖੀ ਛੁੱਟ ਗਈ ਮਤਲਬ ਜਿੱਦਾਂ ਕਹਿੰਦੇ ਮੈਂ ਸਿੱਖ ਸੰਗਤ ਛੁੱਟ ਗਈ ਸੋਰੀ ਸਿੱਖੀ ਨਹੀਂ ਸਿੱਖ ਸੰਗਤ ਛੁੱਟ ਗਈ ਮੇਰੀ ਲਾਈਫ ਦਾ ਇੱਕ ਬਹੁਤ ਵੱਡਾ ਇੰਪੋਰਟੈਂਟ ਪਾਰਟ ਸੀਗਾ ਸੰਗਤ ਕਿ ਵੀ ਜਿਹੜੀ ਮੇਰੇ ਆਲੇ ਦੁਆਲੇ ਸੰਗਤ ਸੀਗੀ ਕਿ ਗੁਰਦੁਆਰਾ ਸਾਹਿਬ ਜਾਣਾ ਉੱਥੇ ਕੀਰਤਨ ਕਰਦੇ ਸੀਗੇ ਸਵੇਰੇ ਉੱਠ ਕੇ ਜਿਹੜੀਆਂ ਪ੍ਰਭਾਤ ਫੇਰੀਆਂ ਸੀਗੀਆਂ ਉਹ ਸਾਰਾ ਪਾਰਟ ਜਿਹੜਾ ਹੁੰਦਾ ਸੀਗਾ ਉਹ ਜਦੋਂ ਮੈਂ ਪੰਜਾਬ ਆਇਆ ਕਿਉਂਕਿ ਸਾਡੇ ਉੱਥੇ ਭਾਜੀ ਇੱਕ ਗੱਲ ਹੋਰ ਕਿ ਕਾਨਪੁਰ ਦੇ ਵਿੱਚ ਕੇਸ ਕਤਲ ਕੀਤੇ ਹੋਏ ਬੰਦੇ ਨਹੀਂ ਮਿਲਦੇ ਹੁੰਦੇ ਸੀ ਜ਼ਿਆਦਾ ਜਿੰਨੇ ਸੀਗੇ ਸਾਬਤ ਸੂਰਤ ਸੀਗੇ ਔਰ ਮੈਂ ਇੱਕ ਘਟਨਾ ਯਾਦ ਦੱਸਦਾ ਕਿ ਇੱਕ ਮੁੰਡੇ ਨੇ ਕੇਸ ਉਦੋਂ ਕਟਵਾ ਕੇ ਆ ਗਿਆ ਸੀਗਾ ਤੇ ਪੂਰੇ ਮਤਲਬ ਸਾਡੇ ਇਲਾਕੇ ਦੇ ਵਿੱਚ ਉਹੀ ਸੀਗਾ ਬੰਦਾ ਤਾਂ ਸਾਰਿਆਂ ਨੇ ਜਿੱਦਾਂ ਉਹਨੂੰ ਮਤਲਬ ਕਿ ਹੋਰ ਨਜ਼ਰ ਨਾਲ ਦੇਖਣਾ ਸ਼ੁਰੂ ਕਰਤਾ ਪਤਾ ਨਹੀਂ ਇਹਨੇ ਕਿੱਡਾ ਵੱਡਾ ਜੁਰਮ ਕਰ ਦਿੱਤਾ ਤਾਂ ਜਦੋਂ ਮੈਂ ਪੰਜਾਬ ਗਿਆ 2000 ਦੇ ਵਿੱਚ ਕਾਨਪੁਰ ਛੱਡ ਕੇ ਮੇਰੇ ਲਈ ਇੱਕ ਸ਼ੌਕਿੰਗ ਸੀਗਾ ਕਿ ਮੈਂ ਸਿੱਖ ਸਟੇਟ ਵਿੱਚ ਆ ਰਿਹਾ ਪੰਜਾਬ ਦੇ ਵਿੱਚ ਆ ਰਿਹਾ ਪੰਜਾਬ ਦੀ ਜਗ੍ਹਾ ਦੇ ਵਿੱਚ ਆ ਰਿਹਾ ਕਿ ਮੈਂ ਕਿ ਪੰਜਾਬ ਤੋਂ ਆ ਰਿਹਾ ਕਿਉਂਕਿ ਮੈਂ ਉੱਥੇ ਸਾਰੇ ਸਿੱਖਾਂ ਦੇ ਨਾਲ ਜਿੰਨਿਆਂ ਨਾਲ ਵਿਚਰਦਾ ਸੀ ਸਾਰੇ ਸਭ ਸੂਰਤ ਸੀਗੇ ਜਦੋਂ ਮੈਂ ਆਪਣੇ ਪਿੰਡ 'ਚ ਆਇਆ ਤਾਂ ਹਾਰਡਲੀ ਮੈਨੂੰ ਲੱਗਦਾ ਸੀ 2 ਜਾਣੇ ਸੀਗੇ ਜਿਹੜੇ ਸਿਰਫ ਸਾਬਤ ਸੂਰਤ ਸੀਗੇ ਔਰ ਮੈਨੂੰ ਪਿੰਡ ਵਿੱਚ ਗਿਆਨੀ ਕਹਿ ਕੇ ਬੁਲਾਉਂਦੇ ਹੁੰਦੇ ਸੀ ਕਿਉਂਕਿ ਮੈਂ ਉਦੋਂ 20 ਸਾਲ ਦਾ ਸੀਗਾ ਤਾਂ ਮੇਰੇ ਹੀ ਇਕੱਲੇ ਬਾਲ ਸੀਗੇ ਮੈਂ ਦਸਤਾਰ ਬੰਨਦਾ ਸੀਗਾ ਕੇਸ ਰੱਖੇ ਸੀਗੇ ਬਾਕੀ ਸਾਰੇ ਜਿਹੜੇ ਹੁੰਦੇ ਸੀ ਮੁੰਨੇ ਹੁੰਦੇ ਸੀਗੇ ਇਹ ਇੱਕ ਬੜਾ ਮੈਂ ਕਹਾਂ ਕਿ ਚੇਂਜ ਆ ਉਸ ਸਟੇਟ ਦਾ ਔਰ ਮੈਨੂੰ ਮੈਂ ਅੱਜ ਵੀ ਉਹ ਮੇਰੇ ਅੰਦਰੋਂ ਮਿਸ ਕਰਦਾ ਸਵੇਰ ਦੀਆਂ ਪ੍ਰਭਾਤ ਫੇਰੀਆਂ ਜਦੋਂ ਮੈਂ ਸੋਚਦਾ ਹੁੰਦਾ ਕਈ ਵਾਰ ਕਿ ਉਹ ਨਗਰ ਕੀਰਤਨ ਉਹ ਪ੍ਰਭਾਤ ਫੇਰੀਆਂ ਜਿਹੜਾ ਇੱਕ ਪਿਆਰ ਸੰਗਤ ਦਾ ਹੁੰਦਾ ਸੀ ਨਾ ਜੋੜਾ ਜੋੜ ਜਿਹੜਾ ਇੱਕ ਸੰਗਤ ਦਾ ਇੱਕ ਜੱਟ ਉਹ ਜਿਹੜੀ ਸੀਗੀ ਉਹ ਮੈਂ ਸ਼ਾਇਦ ਪੰਜਾਬ ਵਿੱਚ ਕਿਤੇ ਨਾ ਕਿਤੇ ਮਿਸ ਕੀਤੀ ਹੈ ਜੀ ਨਹੀਂ ਤੁਸੀਂ ਬਿਲਕੁਲ ਠੀਕ ਆ ਮੈਨੂੰ ਵੀ ਆਪਣੀਆਂ ਜਿਹੜੇ ਬਚਪਨ ਦੀਆਂ ਯਾਦਾਂ ਹੈਗੀਆਂ ਅਸੀਂ ਹਰ ਸੈਟਰਡੇ ਸੰਡੇ ਸਵੇਰੇ ਉੱਠ ਕੇ ਜਿਹੜਾ ਅਸੀਂ ਰਹਿੰਦੇ ਸੀ ਚਕੇਰੀ ਚ ਹੁੰਦੇ ਸੀ ਤੇ ਅਸੀਂ ਚੌਂਕ ਗੁਰਦੁਆਰੇ ਜਿਹੜਾ ਕਿ ਇਤਿਹਾਸਿਕ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ ਹੈਗਾ ਵਾ ਉੱਥੇ ਅਸੀਂ ਸਾਰੇ 5-6 ਸਿੱਖ ਹੁੰਦੇ ਸੀ ਜਿਹੜੇ ਅਸੀਂ ਇੱਕ ਗਰੁੱਪ ਸੀ ਸਾਡਾ ਅਸੀਂ ਉੱਥੇ ਸੁਸਾਇਟੀ ਦੇ ਵੀ ਪਾਰਟ ਸੀ ਜਿਹੜੇ ਤੇ ਉਹ ਜਿਹੜੇ ਅਸੀਂ ਇਕੱਠੇ ਪੜ੍ਹਦੇ ਵੀ ਸੀ ਤੇ ਅਸੀਂ ਸਾਡੇ ਜਿਹੜੇ ਸਾਬਤ ਸੂਰਤ ਸਿੱਖ ਹੁੰਦੇ ਸੀ ਅਸੀਂ ਸਾਰੇ ਸਵੇਰੇ ਅਸੀਂ 4 ਵਜੇ ਨਿਕਲ ਜਾਣਾ ਸਕੂਟਰਾਂ ਦੇ ਉੱਤੇ ਤੇ ਉਹ ਗੁਰਦੁਆਰੇ ਜਾਣਾ ਉੱਥੇ ਆਰਾਮ ਨਾਲ ਅਸੀਂ ਫਿਰ 8-9 ਵਜੇ ਵਾਪਸ ਆਉਣਾ ਉੱਥੋਂ ਇਹ ਸਾਡਾ ਰੂਟੀਨ ਹੁੰਦਾ ਸੀ ਉਹ ਰੂਟੀਨ ਜਦੋਂ ਕਾਨਪੁਰ ਛੱਡਿਆ ਉਹ ਰੂਟੀਨ ਇੱਕ ਵਾਰੀ ਟੁੱਟਾ ਵੀ ਤੁਹਾਨੂੰ ਜਿੱਦਾਂ ਤੁਸੀਂ ਕਿਹਾ ਮੈਂ ਵੀ ਜਦੋਂ ਕਾਨਪੁਰ ਛੱਡ ਕੇ ਹੋਰ ਸ਼ਹਿਰਾਂ 'ਚ ਗਿਆ ਵਾਂ ਉੱਥੇ ਫਿਰ ਉਹ ਸੰਗਤ ਨਹੀਂ ਲੱਭੀ ਪਰ ਕਾਨਪੁਰ ਦੀ ਸੰਗਤ ਤੇ ਕਾਨਪੁਰ ਦੀ ਸੰਗਤ ਦਾ ਜਿਹੜਾ ਪਿਆਰ ਸੀ ਕਿਉਂਕਿ 84 ਵਿੱਚ ਮੇਰੇ ਡੈਡੀ ਕਾਨਪੁਰ ਹੀ ਸ਼ਹੀਦ ਹੋਏ ਤੇ ਉਸ ਤੋਂ ਬਾਅਦ ਜਿਹੜੀ ਸੰਗਤ ਦਾ ਪਿਆਰ ਸੀ ਸੰਗਤ ਦਾ ਜਿਹੜਾ ਇੱਕ ਸੰਗਤ ਨੇ ਸਾਨੂੰ ਪਾਲਿਆ ਇੱਕ ਤਰ੍ਹਾਂ ਦਾ ਉੱਥੇ ਹੈ ਉਹ ਜਿਹੜਾ ਸੀ ਉਹਦੇ ਕਰਕੇ ਹੀ ਅੱਜ ਅਸੀਂ ਆਪਣੇ ਪੈਰਾਂ ਤੇ ਖੜੇ ਹਾਂ ਅਸੀਂ ਉਹ ਸੰਗਤ ਦਾ ਦੇਣ ਨਹੀਂ ਦੇ ਸਕਦੇ ਤੇ ਜਿੱਦਾਂ ਬਜ਼ੁਰਗ ਵੀ ਕਹਿੰਦੇ ਸੰਗਤ ਨਾਲ ਬੜਾ ਪ੍ਰਭਾਵ ਪੈਂਦਾ ਵਾ ਸੰਗਤ ਨਾਲ ਜਿਹੜਾ ਪ੍ਰਭਾਵ ਜਿਹੜਾ ਸੰਗਤ ਦਾ ਪ੍ਰਭਾਵ ਆ ਉਹ ਬਹੁਤ ਉਹ ਜਿਹੜਾ ਪ੍ਰਭਾਵ ਹੁੰਦਾ ਉਹ ਤੁਹਾਡੀ ਜ਼ਿੰਦਗੀ ਦਾ ਜਿਹੜਾ ਤੁਸੀਂ ਬਚਪਨ 'ਚ ਜਿਹੜੀ ਸੰਗਤ ਕੀਤੀ ਹੁੰਦੀ ਉਹ ਪ੍ਰਭਾਵ ਤੁਹਾਡੀ ਜ਼ਿੰਦਗੀ 'ਚ ਹਰ ਸਮੇਂ ਰਹਿੰਦਾ ਵਾ ਬਿਲਕੁਲ ਤੇ ਅੱਜ ਕਿਸੇ ਨਾ ਕਿਸੇ ਤਰ੍ਹਾਂ ਜੇ ਅਸੀਂ ਅੱਜ ਸਿੱਖੀ 'ਚ ਹੈਗੇ ਹਾਂ ਤੇ ਉਹ ਸੰਗਤ ਦੀ ਬਦੌਲਤ ਹੀ ਹੈਗੇ ਹਾਂ ਸਾਨੂੰ ਯਾਦ ਅਸੀਂ ਆਪਣੇ ਡੈਡੀ ਨਾਲ ਉਦੋਂ ਸਾਈਕਲ ਹੁੰਦੇ ਸੀ ਸਾਈਕਲਾਂ ਤੇ ਅਸੀਂ ਕੀਰਤਨਾਂ ਤੇ ਜਾਣਾ ਭਾਵੇਂ ਉਦੋਂ ਡੈਡੀ ਹੋਣੀ ਤੇ ਕੀਰਤਨ ਸੁਣਦੇ ਹੁੰਦੇ ਸੀ ਅਸੀਂ ਭਾਵੇਂ ਗਲੀਆਂ ਹੀ ਕੱਛ ਦੇ ਹੁੰਦੇ ਸੀ ਪਰ ਉਹ ਜਿਹੜਾ ਇੰਪੈਕਟ ਸੀ ਸਿੱਖੀ ਦਾ ਉਹ ਕਿਤੇ ਨਾ ਕਿਤੇ ਸਾਡੇ ਜੀਵਨ 'ਚ ਹਰ ਸਮੇਂ ਰਿਹਾ ਵਾ ਤੇ ਅਸੀਂ ਕਦੀ ਵੀ ਸਿੱਖੀ ਤੋਂ ਮੁਨਕਰ ਹੋਣ ਦੀ ਸਾਡੇ ਮਨ 'ਚ ਕਦੀ ਕੋਈ ਵਿਚਾਰ ਨਹੀਂ ਆਇਆ ਕਿ ਸਿੱਖੀ ਸਾਡੇ ਲਈ ਮੋਸਟ ਇੰਪੋਰਟੈਂਟ ਥਿੰਗ ਆ ਆਪਣੀ ਜ਼ਿੰਦਗੀ ਤੋਂ ਜ਼ਿਆਦਾ ਵੀ ਸਿੱਖੀ ਰਹਿਣੀ ਬਹਿਣੀ ਸਹਿਣੀ ਸਾਡੇ ਵਾਸਤੇ ਇੰਪੋਰਟੈਂਟ ਹੈ ਇਹ ਉਸ ਕਾਨਪੁਰ ਦੀ ਸੰਗਤ ਦੀ ਹੀ ਦੇਣ ਸੀ ਬਿਲਕੁਲ ਔਰ ਇਹੀ ਸੰਗਤ ਭਾਜੀ ਜਦੋਂ ਬੱਚਾ ਇੱਦਾਂ ਦੀ ਸੰਗਤ ਵਿੱਚ ਪਲਦਾ ਬੜਦਾ ਤਾਂ ਉਹ ਕਿਤੇ ਨਾ ਕਿਤੇ ਜਦੋਂ ਗੁਰੂ ਸਾਹਿਬ ਜੀ ਦੀ ਬਿੰਦਵੀਆਂ ਦੇਖਦੇ ਆ ਤਾਂ ਉਹ ਫਿਰ ਪਿੱਛੇ ਸ਼ਹਾਦਤ ਦੇਣ ਤੋਂ ਵੀ ਪਿੱਛੇ ਨਹੀਂ ਹਟਦਾ ਹੁਣ ਅਸੀਂ ਇਸ ਕਰਕੇ ਕਾਨਪੁਰ ਦੀ ਸੰਗਤ ਦਾ ਥੋੜ੍ਹਾ ਜਿਹਾ ਡਿਸਕਸ਼ਨ ਕਰ ਰਹੇ ਹਾਂ ਕਿ ਸਾਨੂੰ ਸਮਝਣਾ ਪੈਣਾ ਕਿ ਕਿਉਂਕਿ ਇੱਕ ਪੰਜਾਬ ਤੋਂ ਦੂਰ ਕਿਉਂਕਿ ਬਹੁਤ ਸਾਰੇ ਲੋਕ ਕਨੈਕਟ ਨਹੀਂ ਕਰ ਪਾਉਂਦੇ ਕਿ ਵੀ ਯਾਰ ਪੰਜਾਬ ਤੋਂ ਦੂਰ ਉੱਥੇ ਸ਼ਾਇਦ ਸਿੱਖਾਂ ਦੀ ਪਾਪੂਲੇਸ਼ਨ ਘੱਟ ਹੋਊਗੀ ਸ਼ਾਇਦ ਸਿੱਖੀ ਦਾ ਪ੍ਰਚਾਰ ਉਨਾ ਘੱਟ ਹੁੰਦਾ ਹੋਊਗਾ ਲੋਕ ਸਟਰਗਲ ਕਰਦੇ ਹੋਣਗੇ ਬਟ ਨਹੀਂ ਉੱਥੇ ਦੀ ਸਟੋਰੀ ਬਿਲਕੁਲ ਡਿਫਰੈਂਟ ਸੀਗੀ ਕਿ ਉੱਥੇ ਆਪਸ ਵਿੱਚ ਲੋਕ ਜੁੜੇ ਸੀਗੇ ਸਿੱਖੀ ਦੇ ਨਾਲ ਪਿਆਰ ਸੀ ਗੁਰੂ ਸਾਹਿਬ ਦੇ ਨਾਲ ਪਿਆਰ ਸੀ ਔਰ ਇੰਨਾ ਪਿਆਰ ਸੀ ਕਿ ਉਹ ਆਪਣੇ ਆਪ ਨੂੰ ਕੁਰਬਾਨ ਕਰ ਦੇਣਾ ਚਾਹੁੰਦੇ ਕੁਰਬਾਨ ਕਰਨ ਤੋਂ ਵੀ ਪਿੱਛੇ ਨਹੀਂ ਹਟਦੇ ਸੀਗੇ ਗੁਰੂ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਜਾਂ ਕਿਸੇ ਵੀ ਹੋਰ ਮਸਲੇ ਤੇ ਆਪਣੇ ਆਪ ਨੂੰ ਪੂਰਨ ਤੌਰ ਦੇ ਉੱਤੇ ਸਮਰਪਣ ਕਰਨਾ ਚਾਹੁੰਦੇ ਸੀਗੇ ਗੁਰੂ ਸਾਹਿਬ ਦੇ ਉੱਤੇ ਔਰ ਪਿੱਛੇ ਨਹੀਂ ਹਟਦੇ ਸੀ ਔਰ ਜਦੋਂ ਮੌਕਾ ਆਇਆ ਕੀਤਾ ਵੀ ਉਹਨਾਂ ਨੇ ਹਾਂਜੀ ਇਹ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਉਹ ਸੰਗਤ ਜਾਗਰੂਕ ਸੀ ਕਾਨਪੁਰ ਦੀ ਪਹਿਲਾਂ ਤੋਂ ਜਿਹੜੇ ਵੀ ਪੰਜਾਬ ਦੇ ਵਿੱਚ ਹਾਦਸੇ ਜਾਂ ਇੰਸੀਡੈਂਟ ਹੁੰਦੇ ਸੀ ਉਹਨਾਂ ਤੋਂ
ਅਣਜਾਣ ਨਹੀਂ ਸੀ ਸੰਗਤ, ਸੰਗਤ ਨੂੰ ਸਾਰਾ ਪੋਲੀਟੀਕਲੀ ਜੋ ਕੁਝ ਪੰਜਾਬ 'ਚ ਹੁੰਦਾ ਸੀ ਸੰਗਤ ਪੂਰੀ ਤਰ੍ਹਾਂ ਵਾਕਫ ਸੀ ਉਸ ਗੱਲ ਤੋਂ, ਤੇ ਪੂਰੀ ਤਰ੍ਹਾਂ ਤਤਪਰ ਵੀ ਸੀ ਕਿ ਜੇ ਕਦੀ ਇਹੋ ਜਿਹੀ ਗੱਲ ਹੋਏਗੀ ਕਿ ਕੋਈ ਬੇਅਦਬੀ ਜਾਂ ਜਦੋਂ ਜਿਹੜਾ ਨਿਰੰਕਾਰੀ ਸੀ ਉਹ ਹਰ ਜਗ੍ਹਾ ਜਾ ਰਿਹਾ ਸੀ ਉਦੋਂ, ਤੇ ਕਾਨਪੁਰ 'ਚ ਇਹ ਗੱਲ ਮੀਟਿੰਗਾਂ 'ਚ ਪਹਿਲਾਂ ਹੀ ਗੁਰਦੁਆਰਿਆਂ ਦੇ ਵਿੱਚ ਇਹ ਗੱਲ ਦਿਹਰਾਈ ਗਈ ਸੀ ਕਿ ਜੇ ਉਹ ਕਾਨਪੁਰ ਆਏਗਾ ਤੇ ਸੰਗਤ ਉਹਦਾ ਡਟ ਕੇ ਵਿਰੋਧ ਕਰੇਗੀ। ਬਿਲਕੁਲ ਭਾਜੀ, ਹੁਣ ਆਪਾਂ ਥੋੜ੍ਹਾ ਜਿਹਾ ਇਸ ਚੀਜ਼ ਉੱਤੇ ਮੈਂ ਦੇਖਣਾ ਚਾਹੁੰਦਾ ਕਿ ਜਿਹੜੇ ਸਿੰਘ ਸੀਗੇ, ਆਪਾਂ ਭਾਈ ਜਗਜੀਤ ਸਿੰਘ ਹੁਣਾਂ ਦੀ, ਸ਼ਹੀਦ ਭਾਈ ਜਗਜੀਤ ਸਿੰਘ ਹੁਣਾਂ ਦੀ ਗੱਲ ਕਰਦੇ ਹਾਂ, ਕਿ ਤੁਸੀਂ ਉਹਨਾਂ ਦੇ ਦਰਸ਼ਨ ਵੀ ਕੀਤੇ ਨੇ, ਤੁਸੀਂ ਉਹਨਾਂ ਨੂੰ ਮਿਲੇ ਵੀ ਹੋ, ਥੋੜ੍ਹਾ ਜਿਹਾ ਉਹਨਾਂ ਦੀ ਸ਼ਖਸੀਅਤ ਬਾਰੇ ਆਪਾਂ ਦੱਸੀਏ, ਤਾਂ ਫਿਰ ਉਹ ਤੋਂ ਬਾਅਦ ਆਪਾਂ ਆਉਂਦੇ ਹਾਂ ਕਿ ਜਿਹੜਾ ਇਹ ਸਾਕਾ ਹੋਇਆ ਸੀਗਾ ਉਹਦੇ ਵਿੱਚ ਕਿਹੜੇ ਕਿਹੜੇ ਸਿੰਘ ਇਨਵੋਲਵ ਸੀਗੇ, ਤਾਂ ਕਿੱਦਾਂ ਦੀ ਜਿਹੜੀ ਸੰਗਤ ਸੀਗੀ ਜਾਂ ਉਹ ਕਿੱਦਾਂ ਇੱਕ ਸੰਦਰਭ ਕਿੱਦਾਂ ਬਣਿਆ ਉਹ ਸਾਕੇ ਵੱਲ ਨੂੰ, ਤਾਂ ਆਪਾਂ ਉਹਦੇ ਵੱਲ ਵੀ ਆਉਂਦੇ ਹਾਂ। ਤੁਸੀਂ ਥੋੜ੍ਹਾ ਜਿਹਾ ਜੇ ਤੁਸੀਂ ਪਹਿਲਾਂ ਕਰਨਾ ਚਾਹੁੰਦੇ ਹੋ ਕਿ ਪਹਿਲਾਂ ਆਪਾਂ ਭਾਈ ਜਗਜੀਤ ਸਿੰਘ ਦਾ ਕਰ ਲਈਏ। ਆਪਾਂ ਕਰ ਸਕਦੇ ਹਾਂ, ਮੈਂ ਬਹੁਤ ਆਪਣੇ ਆਪ ਨੂੰ ਭਾਗਸ਼ਾਲੀ ਸਮਝਦਾ ਵਾਂ। ਹਾਂਜੀ, ਭਾਈ ਜਗਜੀਤ ਸਿੰਘ ਨੇ ਜਦੋਂ ਅੰਮ੍ਰਿਤ ਛਕਿਆ ਸੀ 1973 'ਚ, ਉਹਨਾਂ ਨੇ ਅੰਮ੍ਰਿਤ ਵੀ ਲਾਲ ਮੰਗਲੇ ਹੀ ਛਕਿਆ ਸੀ। ਉੱਥੇ ਹੁੰਦੇ ਸੀ ਭਾਈ ਗੁਰਬਖਸ਼ ਸਿੰਘ ਜੀ, ਉਹਨਾਂ ਦੇ ਘਰ ਅੰਮ੍ਰਿਤ ਸੰਚਾਰ ਹੁੰਦਾ ਹੁੰਦਾ ਸੀ ਅਖੰਡ ਕੀਰਤਨੀ ਜਥੇ ਦਾ। ਉਹਨਾਂ ਦੇ ਘਰੇ ਹੀ ਜ਼ਿਆਦਾਤਰ ਅੰਮ੍ਰਿਤ ਸੰਚਾਰ ਹੁੰਦਾ ਸੀ, ਜਿਹਨਾਂ ਨੇ ਪੇਸ਼ੀਆਂ ਲੈਣੀਆਂ ਹੁੰਦੀਆਂ ਅੰਮ੍ਰਿਤ ਛਕਣ। 1973 'ਚ ਮੇਰੇ ਡੈਡੀ ਤੇ ਮੇਰਾ ਪਰਿਵਾਰ, ਕਿਉਂਕਿ ਮੇਰਾ ਜਨਮ ਹੋਇਆ ਸੀ ਉਸ ਤੋਂ ਬਾਅਦ, ਉਹਨਾਂ ਨੇ ਪੇਸ਼ੀ ਲੈਣੀ ਸੀ ਤੇ ਉਸੇ ਅੰਮ੍ਰਿਤ ਸੰਚਾਰ 'ਚ ਭਾਈ ਸਾਹਿਬ ਨੇ ਅੰਮ੍ਰਿਤ ਛਕਿਆ ਸੀ 1973 'ਚ, ਭਾਈ ਗੁਰਬਖਸ਼ ਸਿੰਘ ਹੁਣਾਂ ਦੇ ਘਰੇ ਹੈ। ਤੇ ਇਸ ਕਰਕੇ ਮੈਂ, ਚਲੋ ਉਦੋਂ ਤੇ ਮੈਂ ਤੇ ਬਚਪਨ ਸੀ, ਪਰ ਸਾਡਾ ਉਹਨਾਂ ਦਾ ਨਾਲ ਆਉਣਾ ਜਾਣਾ, ਜਾਂ ਜਦੋਂ ਉੱਥੇ ਵੀਕਲੀ ਸਮਾਗਮ ਹੁੰਦੇ ਸੀ, ਜਦ ਤੁਸੀਂ ਦੱਸਿਆ ਕਾਨਪੁਰ ਦੀ ਸੰਗਤ ਇੱਕ ਬਹੁਤ ਵਿਲੱਖਣ ਸੀ ਇੱਕ ਤਰ੍ਹਾਂ ਦੀ, ਉੱਥੇ ਜਥੇ ਦਾ ਇੱਕ ਬਹੁਤ ਵੱਡਾ ਹੱਬ ਸੀ ਪੰਜਾਬ ਤੋਂ ਬਾਅਦ, ਅਖੰਡ ਕੀਰਤਨੀ ਜਥੇ ਦਾ ਜਿਹੜਾ ਇੱਕ ਬਹੁਤ ਵੱਡੀ ਵਸੋਂ ਕਾਨਪੁਰ ਵਿੱਚ ਸੀ, ਜਿਹਦੇ ਵਿੱਚ ਕਿ ਜਿਹੜੇ ਪਾਕਿਸਤਾਨ ਤੋਂ ਆਏ ਸਿੰਘ ਸਨ ਉਹ ਵੀ ਸਨ, ਜਿਹੜੇ ਏਅਰਫੋਰਸ ਵਾਲੇ ਸਿੰਘ ਹੁੰਦੇ ਸਨ ਜਿਹੜੇ ਜਥੇ ਨਾਲ ਸੰਬੰਧ ਹੁੰਦੇ ਉਹ ਵੀ ਸਨ, ਹਿੰਦੁਸਤਾਨ ਐਰੋਨੋਟਿਕਸ ਕਰਕੇ ਉੱਥੇ ਹੋਰ ਵੀ ਕਾਫੀ ਸਾਰੇ ਸਿੰਘ ਸਨ, ਹੋਰ ਬਹੁਤ ਸਾਰੇ ਅੰਮ੍ਰਿਤਧਾਰੀ ਗਰੁੱਪ ਵੀ ਸਨ ਉੱਥੇ, ਪਰ ਜਥੇ ਦਾ ਇੱਕ ਅਹਿਮ ਰੋਲ ਸੀ ਕਾਨਪੁਰ ਦੇ ਵਿੱਚ, ਜਿੱਥੇ ਕਿ ਜਥਾ ਅੰਮ੍ਰਿਤ ਸੰਚਾਰ ਕਰਦਾ ਸੀ ਰੈਗੂਲਰਲੀ, ਜਥਾ ਹਫ਼ਤਾਵਾਰੀ ਪ੍ਰੋਗਰਾਮ ਕਰਦਾ ਸੀ। ਸੋ ਹਰ ਸੰਡੇ ਨੂੰ ਕਿਸੇ ਨਾ ਕਿਸੇ, ਕਾਨਪੁਰ ਇੱਕ ਬਹੁਤ ਵੱਡਾ ਸ਼ਹਿਰ ਹੋਣ ਕਰਕੇ ਇੱਕ ਕਈ ਸਾਰੇ ਪਾਰਟਸ ਹਨ ਜਿੱਥੇ ਅਸੀਂ, ਸਾਨੂੰ ਯਾਦ ਹੈ ਕਿ ਅਸੀਂ ਉਦੋਂ ਟੈਂਪੂ ਹੁੰਦੇ ਸੀ ਉੱਥੇ, ਜਿਹੜੇ ਜਿਹਨੂੰ ਪੰਜਾਬ 'ਚ ਭੂੰਡ ਕਹਿੰਦੇ ਨੇ, ਤੇ ਯੂਪੀ 'ਚ ਉਹਨੂੰ ਗਣੇਸ਼ ਜੀ ਵੀ ਕਹਿੰਦੇ ਹੁੰਦੇ ਸੀ, ਤੇ ਉਹ ਟੈਂਪੂ ਕਰਕੇ ਜਿਹੜੀ ਸੰਗਤ ਲਾਲ ਬੰਗਲੇ ਦੀ ਸੰਗਤ ਹੁੰਦੇ ਸੀ, ਸਾਨੂੰ ਯਾਦ ਆ ਕਿ ਅਸੀਂ ਦੋ ਟੈਂਪੂ ਕਰਕੇ ਜਾਣਾ ਸੰਡੇ ਨੂੰ, ਜਿਹੜਾ ਸਵੇਰੇ ਆਸਾ ਜੀ ਵਾਰ ਦਾ ਪ੍ਰੋਗਰਾਮ ਹੁੰਦਾ ਸੀ ਉੱਥੇ ਜਾਣਾ, ਉਹਨਾਂ ਦੇ ਨਾਲ ਕੀਰਤਨ ਤੇ ਰੈਗੂਲਰਲੀ ਜਾਣਾ ਅਸੀਂ ਸਾਰੇ ਸੰਗਤ ਨੇ ਇਕੱਠੇ ਹੋ ਕੇ। ਕਈ ਵਾਰੀ ਜਿਹੜੇ ਏਅਰਫੋਰਸ ਵਾਲੇ ਸਿੰਘ ਹੁੰਦੇ ਸੀ ਉਹ ਉਪਰਾਲਾ ਕਰਕੇ, ਜਿਹੜਾ ਇੱਕ ਉਹਨਾਂ ਦਾ ਸ਼ਕਤੀਮਾਨ ਕਰਕੇ ਇੱਕ ਟਰੱਕ ਹੁੰਦਾ ਵਾ, ਉਹ ਵੀ ਕਈ ਸਿੰਘ ਉਪਰਾਲਾ ਕਰਕੇ ਆਪਣਾ ਇਸ਼ੂ ਕਰਾ ਲੈਂਦੇ ਹੁੰਦੇ ਤੇ ਸਾਰੇ ਅਸੀਂ ਉਸ ਸ਼ਕਤੀਮਾਨ 'ਚ ਵੀ ਕਈ ਵਾਰੀ ਕੀਰਤਨ ਸੁਣਨ ਜਾਂਦੇ ਸੀ, ਤੇ ਕੀਰਤਨ ਦਾ ਸਮਾਪਤੀ 10-11 ਵਜੇ ਹੋਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਪਿਕਨਿਕ ਦਾ ਪ੍ਰੋਗਰਾਮ ਵੀ ਹੁੰਦਾ ਸੀ। ਕਾਨਪੁਰ ਦਾ ਜ਼ੂ ਬਹੁਤ ਵੱਡਾ ਹੈਗਾ ਵਾ, ਉੱਥੇ ਸਾਨੂੰ ਯਾਦ ਆ ਕਿ ਸਿੰਘਾਂ ਦੇ ਨਾਲ ਅਸੀਂ ਉਸ ਆਸਾ ਜੀ ਦੀ ਵਾਰ ਤੋਂ ਬਾਅਦ ਸਾਰੇ ਸਿੰਘਾਂ ਨੇ ਉੱਥੇ ਪ੍ਰੋਗਰਾਮ ਬਣਾਇਆ ਇੱਕ ਵਾਰੀ ਕਿ ਪਿਕਨਿਕ ਤੇ ਜਾਣਾ ਵਾ ਹੈ, ਤੇ ਅਸੀਂ ਸਾਰੇ ਜ਼ੂ ਗਏ ਤੇ ਸਾਰੇ ਨੇ ਜ਼ਿਆਦਾਤਰ ਤੁਹਾਨੂੰ ਪਤਾ ਕਿ ਬਾਣੇ ਕੁੜਤੇ ਪਜਾਮੇ ਹੀ ਪਾਏ ਹੁੰਦੇ ਸੀ ਸਿੰਘਾਂ ਨੇ, ਤੇ ਉੱਥੇ ਇੱਕ ਕਾਲਾ ਬਾਂਦਰ ਸੀ ਉਹ ਸਾਰੇ ਗੁਰੂ ਗੁਰੂ ਕਰਨ ਲੱਗ ਗਏ ਉੱਥੇ ਹੈ, ਤੇ ਬਾਂਦਰ ਵੀ ਆਪਣਾ ਉਹ ਤੁਹਾਨੂੰ ਪਤਾ ਬਾਂਦਰ ਨਕਲ ਲਾਉਂਦੇ ਆ ਹੈ, ਸਾਰੇ ਸਿੰਘਾਂ ਦੀ ਜੇਬ ਕੱਟੀ ਗਈ। ਇਹੋ ਜਿਹੀ ਕਈ ਸਾਰੀਆਂ ਪੁਰਾਣੀਆਂ ਬਹੁਤ ਯਾਦਾਂ ਹੈਗੀਆਂ ਵਾ। ਤੇ ਭਾਈ ਜਗਜੀਤ ਸਿੰਘ ਨੇ 73 ਦੇ ਵਿੱਚ ਅੰਮ੍ਰਿਤ ਛਕਿਆ ਸੀ, ਉਸ ਤੋਂ ਬਾਅਦ ਉਹ 75 ਦੇ ਵਿੱਚ ਪੰਜਾਬ ਗਏ, ਤੇ ਜਿਹੜੇ ਸਿੰਘ ਉਹਨਾਂ ਨੂੰ ਮਿਲੇ, ਉਹਨਾਂ ਨੇ ਮੈਨੂੰ, ਉਹਨਾਂ ਨਾਲ ਮੇਰੀ ਗੱਲ ਹੋਈ ਪਿਛਲੇ 2 ਹਫ਼ਤੇ ਪਹਿਲਾਂ, ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਪਹਿਲੀ ਵਾਰੀ ਉਹਨਾਂ ਨੂੰ ਜਦੋਂ ਮਿਲੇ ਤੇ ਪਟਿਆਲੇ ਸਮਾਗਮ ਸੀ, ਤੇ ਜਿਹੜੇ ਸਿੰਘਾਂ ਨੇ ਦੱਸਿਆ ਉਹਨਾਂ ਵੀ ਨਵਾਂ ਨਵਾਂ ਅੰਮ੍ਰਿਤ ਛਕਿਆ ਸੀ, ਤੇ ਭਾਈ ਸਾਹਿਬ ਹੁਣੀ ਯੂਥ ਸੀ, ਤੇ ਇਹ ਉਹਨਾਂ ਦੀ ਮੁਲਾਕਾਤ ਉੱਥੇ ਹੋਈ, ਤੇ ਇਹਨਾਂ ਨੇ ਉਹ ਸਿੰਘਾਂ, ਭਾਈ ਫੌਜਾ ਸਿੰਘ ਜੀ ਉਹਨਾਂ ਦੇ ਨਾਲ, ਭਾਈ ਫੌਜਾ ਸਿੰਘ ਹੋਣਾ ਦੇ ਨਾਲ, ਹਾਂਜੀ ਉੱਥੇ ਪਟਿਆਲੇ ਸਮਾਗਮ ਸੀ ਉੱਥੇ ਹੋਈ, ਤੇ ਜਿਹੜੇ ਸਿੰਘਾਂ ਨੂੰ ਇਹ ਮਿਲੇ ਸੀ ਇਹਨਾਂ, ਉਹ ਸਿੰਘਾਂ ਨੂੰ ਇਹਨਾਂ ਨੇ ਦੱਸਿਆ ਸੀ ਕਿ ਅਸੀਂ ਗੁਰੂ ਕੀ ਕਾਸ਼ੀ ਜਾਣਾ ਵਾ ਦਮਦਮਾ ਸਾਹਿਬ, ਉੱਥੇ ਅਸੀਂ ਗੁਰਮਤਿ ਵਿੱਦਿਆ ਲੈਣੀ ਆ, ਤੇ ਅਸੀਂ ਪੰਥ ਵਾਸਤੇ ਕੋਈ ਸੇਵਾ ਕਰਨਾ ਚਾਹੁੰਦੇ ਹਾਂ, ਪੰਥ ਆਪਣੀ ਜਿਹੜਾ ਸਾਡਾ ਜੀਵਨ ਅਸੀਂ ਪੰਥ ਦੇ ਲੇਖੇ ਲਾਉਣਾ ਚਾਹੁੰਦੇ ਹਾਂ। ਇਹ ਦੋ ਸਿੰਘ ਸੀ, ਇੱਕ ਭਾਈ ਜਗਜੀਤ ਸਿੰਘ ਸੀ ਕਾਨਪੁਰ ਤੋਂ, ਇੱਕ ਭਾਈ ਨਰਿੰਦਰ ਸਿੰਘ ਹੁੰਦੇ ਸੀ ਕਾਨਪੁਰੋਂ, ਠੀਕ ਹੈ, ਤੇ ਦਿੱਲੀ ਤੋਂ ਕੋਈ ਸਿੰਘ ਸੀ ਉਹਨਾਂ ਦਾ ਨਾਂ ਵੀ ਨਰਿੰਦਰ ਸਿੰਘ ਸੀ। ਇਹ 3 ਸਿੰਘ ਮਿਲੇ, ਤੇ ਉਹਨਾਂ ਨੇ ਇਹਨਾਂ ਨੂੰ ਇੰਟਰੋਡਿਊਸ ਕਰਾਤਾ ਭਾਈ ਫੌਜਾ ਸਿੰਘ ਦੇ ਨਾਲ, ਤੇ ਭਾਈ ਫੌਜਾ ਸਿੰਘ ਨੇ ਇਹਨਾਂ ਨੂੰ ਪਰਸਿਊ ਕੀਤਾ ਕਿ ਪਹਿਲਾਂ ਤੁਸੀਂ ਚਲੋ ਸਾਡੇ ਨਾਲ, ਸਾਡਾ ਇੱਕ ਫਾਰਮ ਹੈਗਾ ਉੱਥੇ, ਅਸੀਂ ਉੱਥੇ ਯੂਥ ਆਪਾਂ ਕੰਮ, ਮਤਲਬ
ਜਿਹੜਾ ਸਿੱਖੀ ਜੀਵਨ ਰਹੋ ਆਪਣੀ ਰਹਿਤ ਬਹਿਤ ਆ ਉਸ ਹਿਸਾਬ ਨਾਲ ਅਸੀਂ ਉੱਥੇ ਇੱਕ ਜੀਵਨ ਜੀਨੇ ਆ। ਤੁਸੀਂ ਥੋੜੇ ਦਿਨ ਸਾਡੇ ਨਾਲ ਰਹੋ, ਉਸ ਤੋਂ ਬਾਅਦ ਫਿਰ ਤੁਸੀਂ ਗੁਰੂ ਕੇ ਕਾਸ਼ੀ ਜਾ ਕੇ ਜੋ ਤੁਸੀਂ ਤੁਹਾਡਾ ਪਲਾਨ ਹੈ ਉਹ ਕਰ ਲਿਓ, ਤੇ ਫਿਰ ਉੱਥੋਂ ਸਮਾਗਮ ਖਤਮ ਹੋਣ ਤੋਂ ਬਾਅਦ ਉਹ ਵਾਪਸ ਮਤਲਬ ਦੋ ਤਿੰਨ ਜਗ੍ਹਾ ਰੁਕਦੇ ਹੋਏ ਹਫ਼ਤੇ ਕੁ ਬਾਅਦ ਉਹ ਪਹੁੰਚੇ ਜਿੱਥੇ ਭਾਈ ਸਾਹਿਬ ਦਾ ਫਾਰਮ ਸੀ, ਭਾਈ ਸਾਹਿਬ ਦੇ ਪਿੰਡ, ਭਾਈ ਫੌਜਾ ਸਿੰਘ ਹੋਣਾ ਦੇ। ਉੱਥੇ ਰਹਿ ਕੇ ਜਿੱਦਾਂ ਸਵੇਰੇ ਉੱਥੋਂ ਦਾ ਰੂਟੀਨ ਹੁੰਦਾ ਸੀ ਕਿ ਉੱਥੇ ਬਹੁਤ ਫਾਰਮ ਮਤਲਬ ਜਿੱਦਾਂ ਅੱਜ ਕੱਲ੍ਹ ਅਸੀਂ ਕੈਂਪ ਲਾਉਂਦੇ ਇਹੋ ਜਿਹੇ ਨਹੀਂ ਹੁੰਦੇ ਸੀ, ਅੱਜ ਕੱਲ੍ਹ ਅਸੀਂ ਥੋੜੇ ਲੈਬ ਵਿੱਚ ਹੁੰਦੇ। ਉੱਥੇ ਇੱਕ ਛੋਟੀ ਜਿਹੀ ਕੁਟਿਆ ਹੁੰਦੀ ਸੀ ਜਿਹਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਸੀ, ਕੱਚਾ ਜਿਹਾ ਹੀ ਕਮਰਾ ਸੀ ਉਹ, ਤੇ ਆਸ ਪਾਸ ਥੋੜੇ ਜਿਹੇ ਉੱਥੇ ਜਗ੍ਹਾ ਹੁੰਦੀ ਸੀ ਰਹਿਣ ਦੀ, ਤੇ ਨਹਾਉਣ ਵਾਸਤੇ ਉਹ ਰਾਵੀ ਦੇ ਕੰਢੇ ਸੀ ਉਹਨਾਂ ਦੀ ਜ਼ਮੀਨ, ਤੇ ਉੱਥੇ ਇਸ਼ਨਾਨ ਕਰਕੇ ਸਵੇਰੇ ਸਾਰਿਆਂ ਨੇ ਅੰਮ੍ਰਿਤ ਵੇਲਾ ਕਰਨਾ, ਉਸ ਤੋਂ ਬਾਅਦ ਅੰਮ੍ਰਿਤ ਵੇਲੇ ਤੋਂ ਬਾਅਦ ਫਿਰ ਗੱਤਕੇ ਦੀ ਪ੍ਰੈਕਟਿਸ ਹੋਣੀ। ਸੋ ਸਾਰਾ ਜਿਹੜਾ ਦਿਨ ਹੁੰਦਾ ਸੀ ਦਿਨ ਚਰਿਆ ਮਤਲਬ ਥੋੜਾ ਆਰਾਮ ਕਰ ਲੈਣਾ, ਉਸ ਤੋਂ ਬਾਅਦ ਫਿਰ ਉਹ ਇੱਕ ਦਿਨ ਚਰਿਆ ਜਿਹੜੀ ਗੁਰਸਿੱਖੀ ਵਾਲੀ ਦਿਨ ਚਰਿਆ ਸੀ। ਉੱਥੋਂ ਭਾਈ ਸਾਹਿਬ ਨੇ ਦੱਸਿਆ ਕਿ ਭਾਈ ਜਗਜੀਤ ਸਿੰਘ ਹੋਣਾ ਨੇ ਆਪਣੀ ਮਾਤਾ ਜੀ ਨੂੰ ਚਿੱਠੀ ਲਿਖੀ ਕਿ ਅਸੀਂ ਗੁਰੂ ਕੀ ਕਾਸ਼ੀ ਨਾ ਜਾ ਕੇ ਅਸੀਂ ਇੱਥੇ ਭਾਈ ਫੌਜਾ ਸਿੰਘ ਹੋਣਾ ਦੇ ਫਾਰਮ ਤੇ ਆਏ ਹੋਏ ਹਾਂ, ਤੇ ਇੱਥੇ ਅਸੀਂ ਅਜੇ ਥੋੜਾ ਟਾਈਮ ਹੋਰ ਰੁਕਾਂਗੇ। ਤੇ ਉਹ ਮਾਤਾ ਜੀ ਦੀ ਚਿੱਠੀ ਦੇ ਜਵਾਬ ਚ ਮਾਤਾ ਜੀ ਦੀ ਚਿੱਠੀ ਆਈ ਕਿ ਬੇਟਾ ਜਿੱਥੇ ਤੁਸੀਂ ਰੁਕੇ ਹੋ ਇੱਕ ਗੱਲ ਪੱਲੇ ਬੰਨ ਲਓ ਕਿ ਉੱਥੋਂ ਤੁਸੀਂ ਫ੍ਰੀ ਲੰਗਰ ਨਹੀਂ ਛਕਣਾ, ਜਿੰਨਾ ਕੁ ਲੰਗਰ ਜੋਗਾ ਆਪਣੀ ਕਿਰਤ ਜ਼ਰੂਰ ਕਰਨੀ ਆ, ਉੱਥੇ ਜਿਹਨਾਂ ਦੇ ਫਾਰਮ ਚ ਰੁਕੇ ਉੱਥੇ ਵੀ ਤੁਸੀਂ ਆਪਣੀ ਕਿਰਤ ਜ਼ਰੂਰ ਕਰਨੀ ਆ, ਉਹਨਾਂ ਦਾ ਕੰਮ ਕਰਨਾ ਤਾਂ ਕਿ ਜਿੰਨਾ ਤੁਸੀਂ ਪ੍ਰਸ਼ਾਦਾ ਪਾਣੀ ਛਕਣਾ ਓਨੀ ਤੁਸੀਂ ਕਿਰਤ ਜ਼ਰੂਰ ਕਰੋ ਉੱਥੇ। ਭਾਈ ਸਾਹਿਬ ਕਹਿੰਦੇ ਮੈਨੂੰ ਅੱਜ ਵੀ ਉਹ ਗੱਲ ਮਾਤਾ ਜੀ ਦੀ ਯਾਦ ਆ। ਸੋ ਉਹ ਇੱਕ ਇੱਕ ਲਾਈਫ ਲੈਸਨ ਸੀ ਸਾਰੇ ਸਿੰਘਾਂ ਵਾਸਤੇ ਉੱਥੇ ਜਿੰਨੇ ਵੀ ਯੂਥ ਸੀ। ਸੋ ਉੱਥੋਂ ਭਾਈ ਸਾਹਿਬ ਨੇ ਜਿਹੜੀ ਗੱਤਕੇ ਦੀ ਵਿੱਦਿਆ ਵਾ ਉਹ ਸਿੱਖੀ, ਭਾਈ ਸਾਹਿਬ ਉੱਥੇ ਰਹੇ ਕਾਫੀ ਦਿਨ। ਉਸ ਤੋਂ ਬਾਅਦ ਫਿਰ ਭਾਈ ਸਾਹਿਬ ਵਾਪਸ ਕਾਨਪੁਰ ਆ ਗਏ। ਭਾਈ ਸਾਹਿਬ ਦੀਆਂ ਕਈ ਸਾਰੀਆਂ ਯਾਦਾਂ ਨੇ ਕਿ ਉੱਥੋਂ ਆ ਕੇ ਜੋ ਕਾਨਪੁਰ ਭਾਈ ਸਾਹਿਬ ਕੀਰਤਨ ਵੀ ਕਰਦੇ ਸਨ, ਤੇ ਭਾਈ ਸਾਹਿਬ ਇੱਕ ਜੁਝਾਰੂ ਬਿਰਤੀ ਦੇ ਸਿੰਘ ਸਨ, ਤੇ ਪਰ ਕੌਮ ਦੇ ਵਾਸਤੇ ਜੂਝ ਕੇ ਸ਼ਹੀਦ ਹੋਣਾ ਤੇ ਕੌਮ ਦੇ ਵਾਸਤੇ ਕੁਛ ਕਰਨ ਦਾ ਜਜ਼ਬਾ ਉਹਨਾਂ 'ਚ ਘੁੱਟ ਘੁੱਟ ਕੇ ਭਰਿਆ ਹੋਇਆ ਸੀ। ਸੋ ਕਿਉਂਕਿ ਮੇਰੇ ਪਿਤਾ ਜੀ ਦੇ ਨਾਲ ਵੀ ਕਲੋਜ਼ ਸਨ ਉਹਨਾਂ ਨਾਲ, ਕਿਉਂਕਿ ਮੇਰੇ ਪਿਤਾ ਜੀ ਕਿਉਂਕਿ ਉਹ ਬਾਣੇ 'ਚ ਹੀ ਰਹਿੰਦੇ ਸਨ ਤੇ ਮੇਰੇ ਪਿਤਾ ਜੀ ਨਾਲ ਵੀ ਉਹਨਾਂ ਦੀ ਕਾਫੀ ਪਿਆਰ ਸੀ। ਸ਼ਾਇਦ ਉਮਰ 'ਚ ਉਹ ਮੇਰੇ ਪਿਤਾ ਜੀ ਤੋਂ ਥੋੜ੍ਹਾ ਛੋਟੇ ਸਨ 5-10 ਸਾਲ, ਪਰ ਇੱਕ ਪਿਆਰ ਜਿਹੜਾ ਸੀ ਉਹ ਬਹੁਤ ਬਹੁਤ ਗੂੜਾ ਸੀ। ਤੇ ਮੈਨੂੰ ਅੱਜ ਵੀ ਯਾਦ ਆ ਕਿ ਸ਼ਹੀਦ ਹੋਣ ਤੋਂ 2 ਹਫ਼ਤੇ ਪਹਿਲਾਂ ਸਾਡੇ ਘਰ ਆਏ ਸਨ, ਤੇ ਜਦੋਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਵੀਕਲੀ ਸਮਾਗਮ ਹੁੰਦਾ ਸੰਡੇ ਨੂੰ, ਉਸ ਤੋਂ ਬਾਅਦ ਉਹ ਸਾਡੇ ਘਰ ਆਏ ਤੇ ਉੱਥੇ ਪ੍ਰਸ਼ਾਦਾ ਪਾਣੀ ਛਕਿਆ ਤੇ ਡੈਡੀ ਨਾਲ ਕਾਫੀ ਵਿਚਾਰਾਂ ਕਰਕੇ ਤੇ ਫਿਰ ਉਹ ਗਏ ਬਾਅਦ 'ਚ। ਸੋ ਉਹ ਮੈਨੂੰ ਅੱਜ ਵੀ, ਮੈਂ ਉਦੋਂ ਭਾਵੇਂ 6 ਸਾਲ ਦਾ ਸੀ, ਪਰ ਉਹ ਯਾਦਾਂ ਅੱਜ ਵੀ ਧੁੰਦਲੀਆਂ ਧੁੰਦਲੀਆਂ ਹੈਗੀਆਂ, ਕਿੱਦਾਂ ਉਹ ਕਿਹੜੀ ਜਗ੍ਹਾ ਬੈਠੇ, ਕਿੱਦਾਂ ਉਹ ਸੀ, ਤੇ ਉਹ ਹਰ ਸਮੇਂ ਤਿਆਰ ਬਰਤਿਆਰ ਰਹਿੰਦੇ ਸਨ, ਬਾਣੇ 'ਚ ਰਹਿੰਦੇ ਸਨ, ਸ਼ਸਤਰਧਾਰੀ ਹੁੰਦੇ ਸਨ ਹਰ ਸਮੇਂ, ਜਾਂ ਉਹਨਾਂ ਦੇ ਕੁਹਾੜੀ ਹੁੰਦੀ ਸੀ ਇੱਕ ਉਹਨਾਂ ਕੋਲ ਉਹ ਰੱਖਦੇ ਸਨ, ਇੱਕ ਉਹਨਾਂ ਕੋਲ ਤੀਰ ਹੁੰਦਾ ਸੀ, ਹੈਂ ਢਾਲ ਹੁੰਦੀ ਸੀ, ਤੇ ਮਤਲਬ ਤਿਆਰ ਬਰਤਿਆਰ ਆਲ ਦਾ ਟਾਈਮ ਦੇ ਤਿਆਰ ਬਰਤਿਆਰ ਹੁੰਦੇ ਸਨ ਭਾਈ ਜਗਜੀਤ ਸਿੰਘ। ਤੇ ਉਹ ਇੱਕ ਜਾਗਰੂਕ ਸ਼ਖਸੀਅਤ ਦੇ ਮਾਲਕ ਸਨ, ਤੇ ਉਹਨਾਂ ਨੇ ਜਦੋਂ ਉੱਥੋਂ ਪੰਜਾਬ ਤੋਂ ਆਏ ਤੇ ਉਹਨਾਂ ਨੇ ਜਿਹੜਾ ਯੂਥ ਕਾਨਪੁਰ 'ਚ ਯੂਥ ਸੀ, ਜਿਹੜਾ ਅਖੰਡ ਕੀਰਤਨੀ ਜਥੇ ਦਾ ਯੂਥ ਸੀ ਉਹ ਵੀ, ਤੇ ਜਿਹੜਾ ਨੋਰਮਲ ਸਿੱਖ ਸੰਗਤ ਸੀ ਉਹਨਾਂ ਨੂੰ ਵੀ ਉਹਨਾਂ ਨੇ ਜਾਗਰੂਕ ਕਰਨ ਤੇ ਕਿ ਸਾਡੇ ਨਾਲ ਕੀ ਪੰਜਾਬ 'ਚ ਕੀ ਹੋ ਰਿਹਾ ਵਾ, ਕਿੱਦਾਂ ਮਹਾਰਾਜ ਦੀਆਂ ਬੇਦਬੀਆਂ ਹੋ ਰਹੀਆਂ, ਇਹ ਸਭ ਉਹਨਾਂ ਨੇ ਜਿਹੜੇ ਆਪਣੇ ਉਹਨਾਂ ਦੇ ਨਾਲ ਹਮਉਮਰ ਸੀ ਤੇ ਜਾਣਨ, ਉਹਨਾਂ ਨੇ ਜਾਗਰੂਕ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਕਿ ਸੰਗਤ ਨੂੰ ਜਾਗਰੂਕ ਕੀਤਾ ਜਾਏ। ਤਾਂ ਭਾਜੀ ਬਹੁਤ ਵਧੀਆ ਜੀ ਭਾਈ ਸਾਹਿਬ ਦੇ ਬਾਰੇ ਤੁਸੀਂ ਦੱਸਿਆ। ਤਾਂ ਭਾਜੀ ਹੁਣ ਅਗਰ ਆਪਾਂ ਗੱਲ ਕਰੀਏ ਇਸ ਸਾਕੇ ਦੀ ਜੋ ਕਿ 26 ਸਪਤੰਬਰ 1978 ਨੂੰ ਘਟਦਾ ਆ, ਤੇ ਇਹਦੇ ਵਿੱਚ ਕਿੰਨੇ ਸਿੰਘ ਸਿੰਘਣੀਆਂ ਸ਼ਹੀਦ ਹੁੰਦੇ ਨੇ, ਤਾਂ ਜੇ ਤੁਸੀਂ ਉਹਨਾਂ ਦੇ ਨਾਂ ਵੀ ਦੱਸ ਸਕਦੇ ਹੋਵੋ ਤਾਂ ਉਹ ਵੀ ਹੈ, ਫਿਰ ਨਾਲ ਆਪਾਂ ਗੱਲ ਕਰਾਂਗੇ ਕਿ ਇਹ ਸਾਕਾ ਕਿਵੇਂ ਵਾਪਰਿਆ ਤਾਂ ਕੀ ਇਹ ਸਰਕਮਸਟੈਂਸਿਸ ਸੀਗੇ ਉਸ ਸਮੇਂ। ਇਹ ਸਾਕੇ ਦੇ ਵਿੱਚ ਇਹ ਸਾਕਾ ਥੋੜਾ ਜਿਹਾ ਡਿਫਰੈਂਸ ਸੀ, ਪੰਜਾਬ ਵਾਲਾ ਜਿਹੜਾ 13 ਅਪ੍ਰੈਲ ਨੂੰ ਹੋਇਆ ਸੀ ਉੱਤੋਂ ਇਹ ਡਿਫਰੈਂਸ ਸੀ ਸਾਕਾ। ਕਾਰਨ ਇਹ ਸੀ ਕਿ ਜਿੱਦਾਂ ਤੁਸੀਂ ਦੱਸਿਆ ਕਿ ਇਹ ਸ਼ਾਇਦ ਇੱਕ ਭਾਂਪ ਸੀ ਕਿ ਪੰਜਾਬ ਸਿੱਖਾਂ ਦਾ ਗੜ੍ਹ ਹੋਣ ਕਰਕੇ, ਅੰਮ੍ਰਿਤਸਰ ਇੱਕ ਮੇਨ ਹੋਣ ਕਰਕੇ, ਉੱਥੇ ਜਿਹੜੇ ਨਿਰੰਕਾਰੀ ਸਨ ਤੇ ਜਿਹੜੀ ਸਰਕਾਰ ਵੀ ਉਹਨਾਂ ਨੂੰ ਸਪੋਰਟ ਕਰਦੀ ਸੀ ਉਹ ਜ਼ਿਆਦਾ ਪ੍ਰਿਪੇਅਰਡ ਸਨ, ਵੈਲ ਪ੍ਰਿਪੇਅਰਡ ਜਿਹਨੂੰ ਕਹਿ ਸਕਦੇ। ਉਹਨਾਂ ਦੇ ਆਪਣੇ ਹਥਿਆਰਬੰਦ ਜਿਹੜੀ ਉਹਨਾਂ ਨੇ ਲਸ਼ਕਰ ਬਣਾਇਆ ਸੀ, ਮਲੇਸ਼ੀਆ ਬਣਾਇਆ ਸੀ ਉਹ ਵੀ ਸੀ, ਤੇ ਉਹ ਮਲੇਸ਼ੀਆ ਕਾਨਪੁਰ ਵਿੱਚ ਵੀ ਸੀ, ਪਰ ਉਹ ਉਨੇ ਪ੍ਰਿਪੇਅਰ ਨਹੀਂ ਸੀ ਜਿੰਨੇ ਉਹ ਅੰਮ੍ਰਿਤਸਰ ਪ੍ਰਿਪੇਅਰ ਸਨ। ਠੀਕ, ਅੰਡਰ ਐਸਟੀਮੇਟ ਕੀਤਾ ਹੋ ਸਕਦਾ ਉਹਨਾਂ ਨੇ ਸੰਗਤ ਨੂੰ।
ਕਿਉਂਕਿ ਜਦੋਂ ਗੁਰਬਚਨਾ 25 ਤਰੀਕ ਸ਼ਾਮ ਨੂੰ ਆਇਆ ਵਾ ਕਾਨਪੁਰ, ਉਦੋਂ ਇਹ ਆਜਮਗੜ੍ਹ ਤੇ ਇਲਾਹਾਬਾਦ ਤੋਂ ਪ੍ਰਚਾਰ ਕਰਕੇ ਆਇਆ ਤੇ ਸਿੱਖ ਸੰਗਤ ਨੂੰ ਪਤਾ ਲੱਗ ਗਿਆ ਸੀ ਕਿ ਇਹ ਅੱਜ ਆਇਆ, ਇਹਦਾ ਕੱਲ ਇੱਥੇ ਸਮਾਗਮ ਹੈਗਾ ਵਾ। ਗੋਬਿੰਦਪੁਰੀ ਇਹਨਾਂ ਦਾ ਭਵਨ ਹੁੰਦਾ ਸੀ, ਨਿਰੰਕਾਰੀ ਭਵਨ, ਗੋਬਿੰਦਪੁਰੀ ਸਟੇਸ਼ਨ ਦੇ ਲਾਗੇ ਹੀ ਹੁੰਦਾ ਸੀ, ਸੋ ਉੱਥੇ ਇਹਨਾਂ ਦਾ ਪ੍ਰੋਗਰਾਮ ਹੈਗਾ। ਇਹ ਸੰਗਤ ਨੂੰ ਪਤਾ ਲੱਗ ਗਿਆ ਸੀ ਤੇ ਜਿੱਦਾਂ ਕਿ ਕਾਨਪੁਰ ਇੱਕ ਬਹੁਤ ਇਟਸ ਅ ਬਿਗ ਸਿਟੀ। ਸੋ ਜਿਹੜੇ ਸੰਗਤ ਨੂੰ ਪਤਾ ਲੱਗਾ ਫਿਰ ਉਹ ਸਾਰੀ ਜਗ੍ਹਾ, ਉਦੋਂ ਇੰਨੇ ਟੈਲੀਫੋਨ ਵਗੈਰਾ ਨਹੀਂ ਹੁੰਦੇ ਸਨ, ਜਾ ਕੇ ਹੀ ਸੰਦੇਸ਼ਾ ਦੇਣਾ ਪੈਂਦਾ ਸੀ ਸਿੰਘਾਂ ਤੇ ਸੰਗਤ ਨੂੰ। ਸੋ ਸੰਗਤ ਨੂੰ ਸੰਦੇਸ਼ਾ ਇੱਕ ਵਾਰੀ ਰਾਤੋਂ ਰਾਤ ਸਾਰੀ ਸਿੱਖ ਸੰਗਤ ਜਾਗਰੂਕ ਹੋਣ ਕਰਕੇ ਸੰਗਤ ਨੂੰ ਪਹੁੰਚਾ ਦਿੱਤਾ ਗਿਆ ਸੀ ਕਿ ਜਿਹੜੀ ਦੂਰ ਦੁਰਾਡੇ ਵੀ ਸੰਗਤ ਆ ਉਹਨਾਂ ਨੂੰ ਵੀ ਪਤਾ ਲੱਗ ਜੇ। ਸੋ ਉਸ ਤੋਂ ਬਾਅਦ ਜਿਹੜੇ ਤੁਸੀਂ ਜਿੱਦਾਂ ਪੁੱਛਿਆ ਕਿ ਉੱਥੇ 8 ਜਣਿਆਂ ਦੀ ਸਿੱਖ ਸੰਗਤ ਦੇ ਮੈਂਬਰਾਂ ਦੀ ਸ਼ਹੀਦੀ ਹੋਈ, ਜਿਹਦੇ ਵਿੱਚ 7 ਸਿੰਘ ਸਨ ਤੇ ਇੱਕ ਬੀਬੀ ਸੀ। ਠੀਕ ਹੈ ਜੀ। ਸੀ ਉਹਨਾਂ ਦੇ ਨਾਂ ਇਸ ਪ੍ਰਕਾਰ ਹਨ, ਭਾਈ ਗੁਰਜੀਤ ਸਿੰਘ ਜਿਹੜੇ ਸ਼ਹੀਦ ਹੋਏ ਹਨ, ਜਥੇਦਾਰ ਕਿਸ਼ਨ ਸਿੰਘ ਜੀ ਸ਼ਹੀਦ ਹੋਏ ਹਨ, ਭਾਈ ਮਨਮੋਹਨ ਸਿੰਘ ਜੀ ਸ਼ਹੀਦ ਹੋਏ, ਭਾਈ ਹਰਚਰਨ ਸਿੰਘ ਜੀ, ਭਾਈ ਕਸ਼ਮੀਰਾ ਸਿੰਘ ਜੀ, ਭਾਈ ਬਲਵੰਤ ਸਿੰਘ ਜੀ ਤੇ ਭਾਈ ਜਗਜੀਤ ਸਿੰਘ ਜੀ, ਤੇ ਉਸ ਬੀਬੀ ਦਾ ਨਾਂ ਸੀ ਸਰਦਾਰਨੀ ਦਰਸ਼ਨ ਕੌਰ ਜੀ। ਠੀਕ ਹੈ ਜੀ। ਤੇ ਬਾਕੀ ਜਿਹੜੇ 7 ਜਣੇ ਜਿਹੜੇ ਸ਼ਹੀਦ ਹੋਏ ਹਨ ਉਹ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋਏ, ਪਰ ਭਾਈ ਜਗਜੀਤ ਸਿੰਘ ਦਾ ਜਿਹੜੀ ਸ਼ਹੀਦੀ ਸੀ ਉਹ ਥੋੜੀ ਡਿਫਰੈਂਟ ਸੀ। ਉਹ ਜਦੋਂ ਆਪਾਂ ਅੱਗੇ ਸਾਕੇ ਦੀ ਡਿਟੇਲ ਦੱਸਾਂਗੇ ਉਦੋਂ ਮੈਂ ਆਪ ਜੀ ਨੂੰ ਦਰਸਾ ਸਕਦਾ ਕਿ ਉਹਨਾਂ ਦੀ ਸ਼ਹੀਦੀ ਕਿਵੇਂ ਹੋਈ। ਤੇ ਬਾਕੀ ਜਿਹੜੇ ਸਿੰਘ ਸਨ ਇਹਨਾਂ ਚੋਂ ਜਿਹੜੇ 6 ਜਾਣੇ ਸਨ ਉਹਨਾਂ ਦੀ ਸ਼ਹੀਦੀ, ਉਦੋਂ ਜਿਹੜੀ ਇੱਕ ਰਿਜ਼ਰਵ ਫੋਰਸ ਹੁੰਦੀ ਸੀ ਉਹਨੂੰ PAC ਕਹਿੰਦੇ ਸੀ, ਜਿਹੜੀ ਯੂਪੀ ਰਿਜ਼ਰਵ ਫੋਰਸ, PAC ਦੀ ਗੋਲੀ ਚਲਾਉਣ ਤੋਂ ਸ਼ਹੀਦੀਆਂ ਹੋਈਆਂ। ਕਿਉਂਕਿ ਮੇਰੇ ਪਿਤਾ ਜੀ ਵੀ ਉਸ ਸਾਕੇ ਦੇ ਵਿੱਚ ਸ਼ਮੂਲੀਅਤ ਕੀਤੀ ਸੀ ਤੇ ਸਾਡੇ ਹੋਰ ਵੀ ਜਿਹੜੇ ਸਿੰਘ ਸਨ ਉਹਨਾਂ ਨੇ ਸ਼ਮੂਲੀਅਤ ਕੀਤੀ ਸੀ। ਅੱਜ ਵੀ ਉਹਨਾਂ ਚੋਂ ਕਈ ਸਿੰਘ ਹਨ ਜਿਹੜੇ ਸਰੀਰਕ ਪੱਖੋਂ ਜੀਵਿਤ ਨੇ ਤੇ ਉਹਨਾਂ ਤੋਂ ਜਾਣਕਾਰੀਆਂ ਆਪਾਂ ਬਹੁਤ ਛੋਟੇ ਸਨ। ਮੈਨੂੰ ਯਾਦ ਆ ਕਿ ਸਾਡੇ ਘਰ ਇੱਕ ਵਾਰ ਇੱਕ ਜਦੋਂ ਪਿਤਾ ਜੀ ਸਾਡੇ ਵਾਪਸ ਨਹੀਂ ਆਏ ਸੀ 2-2:30 ਵਜੇ ਤੱਕ ਦੁਪਹਿਰ ਤੱਕ, ਤੇ ਇੱਕ ਰੋਣਾ ਕਰਨ ਵਾਲਾ, ਕਿਉਂਕਿ ਖਬਰਾਂ ਆ ਗਈਆਂ ਸਨ ਕਿ ਉੱਥੇ ਗੋਲੀ ਚੱਲੀ ਆ, ਤੇ ਇੱਕ ਤਰ੍ਹਾਂ ਦਾ ਰੋਣਾ ਕਰਨ ਵਾਲਾ ਸਾਡੇ ਘਰ ਸ਼ੁਰੂ ਹੋ ਗਿਆ ਸੀ ਕਿ ਹੋ ਸਕਦਾ ਉਹ ਸ਼ਹੀਦ ਹੋ ਗਏ। ਬਿਲਕੁਲ ਜੀ। ਤੇ ਭਾਜੀ ਜੇ ਆਪਾਂ ਗੱਲ ਕਰੀਏ ਕਿ ਤੁਸੀਂ ਜਿੱਦਾਂ ਦੱਸਿਆ ਕਿ ਗੁਰਬਚਨਾ ਇਲਾਹਾਬਾਦ ਜਾਂ ਉਧਲੀ ਸਾਈਡ ਤੋਂ ਪ੍ਰਚਾਰ ਕਰਦਾ ਹੋਇਆ ਕਾਨਪੁਰ ਆ ਕੇ ਉਹਦੇ ਦੀਵਾਨ ਸੀਗੇ, ਤਾਂ ਸਿੰਘਾਂ ਨੇ ਰਾਤੋ ਰਾਤ ਜਿਹੜੇ ਵੀ ਉਹਨਾਂ ਕੋਲ ਸਾਧਨ ਸੀਗੇ, ਭਾਵੇਂ ਸਾਈਕਲ ਸਕੂਟਰ ਜੋ ਵੀ ਹੈਗਾ, ਉਹਨਾਂ ਨੇ ਉਹਦੇ ਤਹਿਤ, ਕਿਉਂਕਿ ਟੈਲੀਫੋਨ ਮੋਬਾਈਲ ਤਾਂ ਸੀਗੇ ਨਹੀਂ ਉਸ ਟਾਈਮ, ਸੰਦੇਸ਼ਾ ਇੱਦਾਂ ਹੀ ਦਿੱਤਾ ਜਾਂਦਾ ਸੀ। ਔਰ ਜੇ ਮੈਂ ਗੱਲ ਕਰਾਂ ਡਿਸਟੈਂਸ ਵਾਈਜ਼ ਤੇ ਕਿੱਥੇ ਚਕੇਰੀ ਹਰਜਿੰਦਰ ਨਗਰ ਤੋਂ ਕਿੱਥੇ ਗੋਬਿੰਦਪੁਰੀ ਗੁਮਟੀ ਨੰਬਰ 5, ਉਹ ਬੜੀ ਦੂਜੀ ਸਾਈਡ ਤੇ ਜਾ ਕੇ ਸ਼ਹਿਰ ਤੇ ਪੈਂਦਾ ਆ, ਤਾਂ ਸਾਈਕਲ ਤੇ ਪਹੁੰਚ ਮਿਲਦਾ ਤਾਂ ਕਈ 25-30 ਜਾਂ 40 ਕਿਲੋਮੀਟਰ ਦਾ ਸ਼ਾਇਦ ਫਾਸਲਾ ਹੈਗਾ ਆਪਸ ਦੇ ਵਿੱਚ। ਹਾਂਜੀ। ਤੇ ਸ਼ਾਇਦ ਵੱਧ ਹੀ ਹੋਵੇ, ਤੇ ਪਹੁੰਚਣਾ ਵੀ ਕੋਈ ਇੰਨੀ ਛੇਤੀ ਸੁਨੇਹਾ ਨਹੀਂ ਪਹੁੰਚਾਇਆ ਜਾ ਸਕਦਾ, ਬਟ ਫਿਰ ਵੀ ਸਿੱਖ ਸੰਗਤਾਂ ਇਕੱਠੀਆਂ ਹੁੰਦੀਆਂ ਨੇ। ਤਾਂ ਹੁਣ ਅਗਰ ਆਪਾਂ ਗੱਲ ਕਰੀਏ ਕਿ ਵੀ ਸਾਰਾ ਵਾਪਰਿਆ ਕਿੱਦਾਂ, ਜਦੋਂ ਸਿੱਖ ਸੰਗਤਾਂ ਨੇ ਕੀ ਫੈਸਲਾ ਕੀ ਲਿਆ ਸੀ, ਕਿੱਦਾਂ ਜਾ ਕੇ ਉਹਨੂੰ ਕਨਫਰੰਟ ਕਰਨਾ ਆ ਜਾਂ ਜਾ ਕੇ ਉਹਨੂੰ ਰੋਕਣਾ ਆ, ਕੀ ਸਿੱਖ ਹਥਿਆਰਬੰਦ ਸੀਗੇ ਉਸ ਸਮੇਂ, ਕਿੱਦਾਂ ਬਣਿਆ ਸੀਗਾ, ਕਿਉਂਕਿ ਬਹੁਤ ਸਾਰੀ ਸਾਡੀ ਸੰਗਤ ਜਿਹੜੀ ਹੈਗੀ ਆ ਜਾਂ ਸਿੱਖ ਨੇ, ਉਹਨਾਂ ਨੂੰ ਇਸ ਘਟਨਾ ਦੇ ਬਾਰੇ, ਇਸ ਸਾਕੇ ਬਾਰੇ ਨਹੀਂ ਪਤਾ। ਕਿਉਂਕਿ ਜਦੋਂ 78 ਦੀ ਗੱਲ ਹੁੰਦੀ ਆ, ਅਸੀਂ 13 ਸਿੰਘਾਂ ਦਾ ਜਿਹੜਾ ਸ਼ਹਾਦਤ ਹੁੰਦੀ ਆ ਅੰਮ੍ਰਿਤਸਰ ਦੇ ਵਿੱਚ 13 ਅਪ੍ਰੈਲ ਨੂੰ, ਅਸੀਂ ਉਹਦੀ ਗੱਲ ਜ਼ਿਆਦਾ ਹੋ ਜਾਂਦੀ ਹੈ, ਕਾਨਪੁਰ ਦੀ ਗੱਲ ਕਦੀ ਬਹੁਤ ਜ਼ਿਆਦਾ ਨਹੀਂ ਸਾਹਮਣੇ ਆਉਂਦੀ। ਸ਼ਾਇਦ ਕੁਛ ਸਾਲ ਪਹਿਲਾਂ ਤੁਸੀਂ ਇੱਕ UK 'ਚ ਪ੍ਰੈਜੈਂਟੇਸ਼ਨ ਦਿੱਤੀ ਸੀਗੀ ਉਹ, ਅਦਰਵਾਈਜ਼ ਸਾਨੂੰ ਆਨਲਾਈਨ ਵੀ ਬਹੁਤ ਘੱਟ ਇਨਫੋਰਮੇਸ਼ਨ ਮਿਲਦੀ ਹੈ। ਤਾਂ ਤੁਸੀਂ ਕੀ ਆਪਾਂ ਤੁਸੀਂ ਦੱਸਣਾ ਚਾਹੋਗੇ ਕਿ ਕਿਵੇਂ ਇਹ ਸਾਰਾ ਕੁਝ ਬਣਿਆ, ਸੰਗਤ ਨੇ ਕੀ ਪਲਾਨ ਕੀ ਕੀਤਾ ਸੀਗਾ ਉਧਰ? ਮੈਨੂੰ ਜਿਹੜਾ ਜਿੰਨਾ ਕੁ ਮੈਨੂੰ ਯਾਦ ਆ, 26 ਤਰੀਕ ਦਾ ਦਿਨ ਸੀ, ਸਵੇਰ ਦਾ ਟਾਈਮ ਸੀ, ਕਰੀਬ 6:30-7 ਵਜੇ ਦਾ ਟਾਈਮ ਸੀ। ਭਾਈ ਜਗਜੀਤ ਸਿੰਘ ਹੁਣਾਂ ਦੇ ਵੱਡੇ ਭਰਾਤਾ ਸਾਡੇ ਘਰ ਆਏ, ਉਹਨਾਂ ਦਾ ਸਕੂਟਰਾਂ ਦਾ ਕੰਮ ਹੁੰਦਾ ਸੀ, ਉਹਨਾਂ ਕੋਲ ਸਕੂਟਰ ਹੁੰਦੇ ਸੀ, ਉਦੋਂ ਸਕੂਟਰ ਹੋਣਾ ਬੜੀ ਵੱਡੀ ਗੱਲ ਹੁੰਦੀ ਸੀ, ਤੇ ਉਹਨਾਂ ਦੀ ਸਕੂਟਰ ਮਕੈਨਿਕ ਦੀ ਸ਼ੋਪ ਸੀ, ਸਕੂਟਰ ਰਿਪੇਅਰ ਕਰਦੇ ਸੀ, ਤੇ ਉਹ ਸਕੂਟਰ ਤੇ ਆਏ ਤੇ ਆ ਕੇ ਪੁੱਛਿਆ ਕਿ ਵੀ ਡੈਡੀ ਕਿੱਥੇ ਨੇ, ਤੁਹਾਡੇ ਸਾਡੇ ਘਰ ਆਏ। ਅਸੀਂ ਚਕੇਰੀ ਰਹਿੰਦੇ ਸਨ, ਜਿੱਦਾਂ ਆਪ ਜੀ ਨੇ ਦੱਸਿਆ ਉਹ ਗੁਮਟੀ ਰਹਿੰਦੇ ਸਨ, ਸੋ ਇੱਕ ਬਹੁਤ ਦੂਰੋਂ ਉਹ ਸਵੇਰੇ ਜਦੋਂ ਆਏ, ਤੇ ਮੈਂ ਕਿਹਾ ਡੈਡੀ ਮੇਰੀ ਮੰਮੀ ਦੀ ਤਬੀਅਤ ਖਰਾਬ ਸੀ ਤੇ ਸਾਡੇ ਘਰ ਦੇ ਸਾਹਮਣੇ ਹੀ, ਕਿਉਂਕਿ ਮੇਰੇ ਡੈਡੀ ਹਿੰਦੁਸਤਾਨ ਐਰੋਨੋਟਿਕਸ 'ਚ ਕੰਮ ਕਰਦੇ ਸਨ ਤੇ ਸਾਹਮਣੇ ਡਿਸਪੈਂਸਰੀ ਹੁੰਦੀ ਸੀ, ਤੇ ਮੈਂ ਕਿਹਾ ਡੈਡੀ ਤੇ ਦਵਾਈ ਲੈਣ ਗਏ ਨੇ ਮੰਮੀ ਵਾਸਤੇ, ਤੇ ਅਜੇ ਡੈਡੀ ਵਿੱਚ GD ਰੋਡ ਹੁੰਦੀ ਸੀ ਸਾਡੇ ਘਰ ਦੇ, ਤੇ ਡਿਸਪੈਂਸਰੀ ਦੇ ਵਿੱਚ ਡੈਡੀ ਉਧਰੋਂ ਵਾਪਸ ਹੀ ਆ ਰਹੇ ਸਨ, ਤੇ ਉਹ ਭਾਈ ਸਾਹਿਬ ਨੇ ਦੱਸਿਆ ਕਿ ਭਾਈ ਗੁਰਬਚਨਾ ਆਇਆ ਹੋਇਆ ਵਾ, ਹੈ ਤੇ ਆਪਾਂ ਅੱਜ ਜਾਣਾ ਵਾ ਉੱਥੇ। ਸੋ ਡੈਡੀ ਜਿੱਦਾਂ ਹੀ ਘਰ ਆਏ, ਡੈਡੀ ਜੀ ਨੇ ਦਸਤਾਰ ਤੇ ਪਹਿਲਾਂ ਹੀ ਤਿਆਰ ਬਰ ਤਿਆਰ ਸਨ, ਡੈਡੀ ਜੀ ਨੇ ਆਪਣੀ ਕਿਰਪਾਨ ਕੱਢੀ, ਢਾਲ ਕੱਢੀ,
ਤੇ ਢਾਲ ਤੇ ਕਿਰਪਾਨ ਲੈ ਕੇ ਡੈਡੀ ਤਿਆਰ ਸਨ। ਇੰਨੇ 'ਚ ਸਾਡੇ ਡੈਡੀ ਦੇ ਇੱਕ ਬਹੁਤ ਪਿਆਰੇ ਮਿੱਤਰ ਸਨ ਭਾਈ ਅਮਰਜੀਤ ਸਿੰਘ ਜੀ, ਉਹਨਾਂ ਕੋਲ ਵੀ ਲਮਰੇਟਾ ਸਕੂਟਰ ਹੁੰਦਾ ਸੀ ਤੇ ਉਹਨਾਂ ਕੋ ਉਹਨਾਂ ਨੇ ਆਪਣੀ ਦੁਨਾਲੀ ਮੋਢੇ ਤੇ ਪਾਈ ਹੋਈ ਸੀ ਤੇ ਪੂਰਾ ਕਾਰਤੂਸਾਂ ਵਾਲੇ ਪੱਟੀ ਐਨ ਬੰਨੀ ਹੋਈ ਸੀ ਨਾਲ, ਤੇ ਉਹ ਐਨ ਪੂਰੇ ਗੁੱਸੇ 'ਚ ਆਏ, ਕਿੱਥੇ ਡੈਡੀ ਤੇਰੇ? ਮੈਂ ਕਿਹਾ ਡੈਡੀ ਕਿੱਥੇ? ਉਹਨਾਂ ਨੂੰ ਛੇਤੀ ਤਿਆਰ ਹੋਣ। ਤੇ ਐਨ ਡੈਡੀ ਉਸੇ ਵੇਲੇ ਮਤਲਬ ਹਾਰਡਲੀ 2 ਮਿੰਟਸ ਡੈਡੀ ਤੇ ਅੰਕਲ ਸਕੂਟਰ ਤੇ ਚਲੇ ਗਏ। ਸਾਰੇ ਜਾਣੇ ਜਿਹੜੇ ਇਕੱਠੇ ਹੋਏ, ਇਹ ਗੁਮਟੀ ਇਕੱਠੇ ਹੋਈ ਸਾਰੀ ਸੰਗਤ, ਇਹਦੇ ਵਿੱਚੋਂ ਲਾਲ ਬੰਗਲੇ ਤੋਂ ਕਾਫੀ ਸੰਗਤ ਗਈ ਸੀ, ਜਿਹੜਾ ਤੁਸੀਂ ਗੁਰਦੁਆਰਾ ਸਿੰਘ ਸਭਾ ਗੁਰਦੁਆਰਾ ਲਾਲ ਬੰਗਲਾ, ਜਿਹੜਾ ਏਅਰਫੋਰਸ ਵਾਲਾ ਗੁਰਦੁਆਰਾ ਵੱਜਦਾ ਸੀ ਪਹਿਲਾਂ, ਹਾਂਜੀ ਉੱਥੇ ਇਕੱਠੇ ਹੋ ਕੇ, ਉੱਥੋਂ ਸਾਰੀ ਸੰਗਤ ਇਕੱਠੇ ਹੋ ਕੇ ਗੁਮਟੀ ਗਏ ਸਨ, ਪਰ ਮੇਰੇ ਡੈਡੀ ਅੰਕਲ ਜੀ ਦੇ ਨਾਲ ਸਕੂਟਰ ਤੇ ਚਲੇ ਗਏ ਸਨ। ਸੋ ਇਹਦੇ ਵਿੱਚ ਜਥੇ ਦੇ ਕਾਫੀ ਸਿੰਘ ਸਨ, ਜਿਹੜੇ ਜਿੰਨੇ ਤੇ ਜਥੇ ਦੇ ਸਿੰਘ ਸਨ ਉਹ ਸਾਰੇ ਤਿਆਰ ਬਰਤਾਰ ਸਨ, ਉਹ ਆਪਣੀ ਕਿਰਪਾਨਾਂ ਢਾਲਾਂ ਜੋ ਵੀ ਉਹਨਾਂ ਕੋਲ ਸ਼ਸਤਰ ਸੀ, ਕਿ ਜਿੱਦਾਂ ਜਿੰਨੇ ਵੀ ਅੰਮ੍ਰਿਤਧਾਰੀ ਸਿੰਘ ਸਨ ਉਹ ਸਾਰੇ ਕਿਰਪਾਨਾਂ ਲੈ ਕੇ ਗਏ ਸਨ, ਨਿਹੱਥੇ ਨਹੀਂ ਸਨ। ਤੇ ਜਿਹੜੇ ਦੂਜੇ ਆਮ ਸੰਗਤ ਸੀ ਉਹ ਤੇ ਤੁਹਾਨੂੰ ਪਤਾ ਜਿੱਦਾਂ ਰੋਜ਼ ਮੁਸ਼ਹਿਰਾ, ਕਈਆਂ ਦੇ ਘਰ ਕਿਰਪਾਨਾਂ ਵੀ ਨਹੀਂ ਹੁੰਦੀਆਂ ਸੀ ਉਦੋਂ, ਉਹ ਰੋਸ ਮੁਜ਼ਹਿਰਾ ਕਰਨ ਹੀ ਗਏ ਸਨ। ਤੇ ਜਿਹਦੇ ਵਿੱਚ ਕਿ ਇੱਕ ਜਿਹੜੀ ਆਮ ਸੰਗਤ ਦੇ ਵਿੱਚ ਜਥੇਦਾਰ ਕਿਸ਼ਨ ਸਿੰਘ ਜੀ ਇੱਕ ਬਹੁਤ ਸਿੱਖ ਕੌਮ ਦੇ ਲੀਡਰ ਸਨ, ਉੱਥੇ ਕਾਨਪੁਰ ਦੇ ਹਨ, ਉਹਨਾਂ ਨੇ ਅਗਵਾਈ ਕਰਕੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਜਲੂਸ ਦੇ ਤਰੂ ਇਹਦੇ ਗੁਮਟੀ ਤੋਂ ਲੈ ਕੇ, ਜੇ ਤੁਸੀਂ ਅੰਦਰ ਜਾਂਦੇ ਹੋ ਗੁਮਟੀ ਤੋਂ ਜੇ ਅੰਦਰੋਂ ਅੰਦਰੋਂ ਜਾਈਏ ਤੇ ਬਹੁਤ ਦੂਰ ਨਹੀਂ ਹੈਗਾ ਗੋਬਿੰਦਪੁਰੀ ਸਟੇਸ਼ਨ, ਪੈਦਲ ਹੀ ਮਾਰਚ ਕੀਤੇ ਜਾ ਕੇ ਸਕਦੇ ਹਾਂ। ਤੇ ਉਹ ਕਰੀਬ ਅੱਧੇ ਪੌਣੇ ਘੰਟੇ 'ਚ ਸਾਰੀ ਸੰਗਤ ਉੱਥੇ ਪਹੁੰਚ ਗਈ, ਜਿਹੜਾ ਗੁਮਟੀ ਤੋਂ ਲੈ ਸੰਗਤ ਇਕੱਠੀ ਹੋਈ, ਉੱਥੋਂ ਫਿਰ ਗੋਬਿੰਦ ਨਗਰ ਪਹੁੰਚ ਗਏ। ਉਹਨਾਂ ਦੇ ਜਿਹੜਾ ਭਵਨ ਸੀ ਉਹ ਗੋਬਿੰਦਪੁਰੀ ਦੇ ਵਿੱਚ ਭਵਨ ਸੀ, ਜਿੱਥੇ ਉਹਨਾਂ ਦਾ ਸਮਾਗਮ ਚੱਲਦਾ ਪਿਆ ਸੀ। ਸੋ ਮੈਨੂੰ ਮੇਰੇ ਪਿਤਾ ਜੀ ਨੇ ਇਹ ਗੱਲ ਦੱਸੀ ਕਿ ਜਦੋਂ ਅਸੀਂ ਪਹੁੰਚੇ ਉੱਥੇ ਤੇ ਉਹਨਾਂ ਦੀ ਇੱਕ ਬ੍ਰਿਗੇਡ, ਉਹਨਾਂ ਦੀ ਡਾਂਗਾਂ ਵਾਲੀ ਇੱਕ ਟੁਕੜੀ ਸੀ ਜਿਹੜੀ ਕਿ ਗੇਟ ਤੇ ਪਹਿਰਾ ਦੇ ਰਹੀ ਸੀ, ਤੇ ਅੰਦਰ ਉਹਨਾਂ ਨੂੰ ਡਿਪਲੋਏ ਕੀਤਾ ਹੋਇਆ ਸੀ। ਡੈਡੀ ਕਹਿੰਦੇ ਇਹ ਉਹਦੀ ਆਪਣੀ ਦੀ ਨਿਰੰਕਾਰੀ ਦੀ ਆਪਣੀ ਫੋਰਸ ਸੀ ਕਿ ਜਿਹੜੀ ਉਹਨਾਂ ਦੀ ਟਾਸਕ ਫੋਰਸ ਨੂੰ ਕਹਿ ਸਕਦੇ ਹੋ ਤੁਸੀਂ, ਜਿੱਦਾਂ ਐਸਜੀਪੀਸੀ ਦੀ ਟਾਸਕ ਦੀ ਰਾਜ ਦੀ ਟਾਸਕ ਫੋਰਸ ਦਾ ਤੁਸੀਂ ਲਾ ਲਓ। ਉਹਨਾਂ ਦੀ ਡਾਂਗਾਂ ਵਾਲੀ ਸੀ। ਡੈਡੀ ਕਹਿੰਦੇ ਕਿ ਉੱਥੇ ਅੰਦਰ ਉਹ ਦੀਵਾਰ, ਉਹ ਜਿਹੜਾ ਭਵਨ ਸੀ ਉਹ ਬਹੁਤ ਵੱਡਾ ਨਹੀਂ ਸੀ, ਉਹ ਇੱਕ ਛੋਟੀ ਜਿਹੀ ਬਿਲਡਿੰਗ ਸੀ, ਤੇ ਉਹਦੇ ਗਰਾਊਂਡ ਫਲੋਰ ਤੇ ਉਹਨਾਂ ਦਾ ਸਮਾਗਮ ਚੱਲਦਾ ਪਿਆ ਸੀ। ਗਰਾਊਂਡ ਫਲੋਰ ਤੇ ਇੱਕ ਵੱਡਾ ਹਾਲ ਸੀ। ਤੇ ਡੈਡੀ ਕਹਿੰਦੇ ਜਦੋਂ ਅਸੀਂ ਉੱਥੇ ਪਹੁੰਚੇ ਤੇ ਉਹਨਾਂ ਨੇ ਸਾਨੂੰ ਰੋਕਣ ਦੀ ਕੋਸ਼ਿਸ਼, ਕਹਿੰਦੇ ਅਸੀਂ ਉਹਨਾਂ ਨੂੰ ਪਹਿਲਾਂ ਕਾਫੀ ਕੁੱਟਿਆ ਜਿਹੜੇ ਉਹਨਾਂ ਦੇ ਡਾਂਗਾਂ ਵਾਲੇ ਸੀ, ਹੈ ਤੇ ਜਦੋਂ ਚੰਗਾ ਇਹਨਾਂ ਨੇ ਦੇਖਿਆ ਕਿ ਸਿੱਖ ਸੰਗਤ ਤੇ ਕਾਫੀ ਭਾਰੂ ਹੋ ਗਈ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਅੰਮ੍ਰਿਤਸਰ ਵਾਲੇ ਤੋਂ ਡਿਫਰੈਂਟ ਸੀ, ਇੱਥੇ ਸਿੱਖ ਸੰਗਤਾਂ ਦਾ ਜਿਹੜਾ ਰੁਝਾਨ ਸੀ ਉਹ ਸਿੱਖ ਸੰਗਤ ਬਹੁਤ ਭਾਰੂ ਸੀ ਉਹਨਾਂ ਤੇ, ਉਹਨਾਂ ਦਾ ਜਿਹੜੀ ਤਾਦਾਦ ਸੀ ਉਹ ਵੀ ਜ਼ਿਆਦਾ ਸੀ, ਹੈ ਤੇ ਸਿੱਖ ਤਿਆਰ ਬਰਤਿਆਰ ਵੀ ਸਨ, ਕਿਉਂਕਿ 78 ਦੇ ਸਾਕੇ ਤੋਂ ਬਾਅਦ ਆਈ ਥਿੰਕ ਸੰਗਤ ਨੇ ਥੋੜਾ ਜਿਹਾ ਲੈਸਨ ਸਿੱਖ ਲਿਆ ਸੀ, ਦੇ ਆਰ ਬੈਟਰ ਪ੍ਰਿਪੇਅਰਡ। ਠੀਕ ਹੈ ਜੀ। ਹਾਂਜੀ, ਸੋ ਇਹ ਰੋਸ ਮੁਜ਼ਾਹਰਾ ਨਹੀਂ ਸੀ, ਇਹ ਸੀ ਕਿ ਅਸੀਂ ਉਹਨਾਂ ਦਾ ਸਮਾਗਮ ਹੋਣ ਨਹੀਂ ਦੇਣੇ। ਸੋ ਡੈਡੀ ਕਹਿੰਦੇ ਉੱਥੇ ਬੀਬੀਆਂ ਬੱਚੇ ਵੀ ਸੀ, ਕਹਿੰਦੇ ਬੀਬੀਆਂ ਬੱਚਿਆਂ ਨੂੰ ਤੇ ਅਸੀਂ ਕੁਛ ਨਹੀਂ ਕਿਹਾ ਜਿਹੜੇ ਹਾਲ 'ਚ ਸਨ, ਪਰ ਜਿੰਨੇ ਜੈਂਟਸ ਸਨ ਜਿਹੜੀ ਉਹਨਾਂ ਦੀ ਫੋਰਸ ਵੀ ਸਨ, ਉਹਨਾਂ ਨੂੰ ਡੈਡੀ ਕਹਿੰਦੇ ਅਸੀਂ ਬਹੁਤ ਕੁੱਟਿਆ। ਠੀਕ ਹੈ ਜੀ। ਹਾਂਜੀ, ਸੋ ਜਦੋਂ ਇਹ ਦੇਖਣ ਇਹ ਹੋਇਆ ਕਿ ਜਦੋਂ ਇਹ ਸਾਰਾ ਚੱਲ ਰਿਹਾ ਸੀ ਇਹਨਾਂ ਨੂੰ, ਉਦੋਂ ਸਿੱਖ ਸੰਗਤ ਦੇ ਕਿਸੇ ਬੰਦੇ ਦਾ ਕੋਈ ਨੁਕਸਾਨ ਨਹੀਂ ਹੋਇਆ, ਉਹਨਾਂ ਦੇ ਬੰਦਿਆਂ ਨੂੰ ਸੱਟਾਂ ਲੱਗੀਆਂ। ਉਸ ਤੋਂ ਬਾਅਦ ਇਹ ਹੋਇਆ ਕਿ ਜਦੋਂ ਇਹ ਪਤਾ ਲੱਗਾ ਤੇ ਫਿਰ ਇਹਨੇ 'ਚ ਪੁਲਿਸ ਤੇ ਜਿਹੜੀ PAC ਸੀ, ਜਿਹੜੀ ਆਰਮਡ ਰਿਜ਼ਰਵ ਫੋਰਸ ਆ UP ਦੀ, ਉਹ ਆ ਗਈ। ਤੇ ਉਹ ਸੰਗਤ ਨੇ ਫਿਰ ਜਦੋਂ ਧੀਰੇ ਧੀਰੇ ਇੱਕ ਹਜੂਮ ਦੇ ਵਿੱਚ ਸੀ ਸੰਗਤ ਵੀ, ਸੰਗਤ ਨੇ ਧੀਰੇ ਧੀਰੇ ਪਿੱਛੇ ਉਹਨਾਂ ਨੇ ਹਵਾਈ ਫਾਇਰ ਕੀਤੇ ਤੇ ਸੰਗਤ ਧੀਰੇ ਧੀਰੇ ਪਿੱਛੇ ਹੋਣੀ ਸ਼ੁਰੂ ਹੋ ਗਈ। ਤੇ ਇੱਕ ਪਾਸੇ ਪੁਲਿਸ ਸਾਹਮਣੇ, ਇੱਕ ਰੋਡ ਦੇ ਸਾਹਮਣੇ ਪੁਲਿਸ ਵਾਲੇ ਆਪਣੀ ਰਾਈਫਲਾਂ ਲੈ ਕੇ ਖੜੇ ਸਨ, ਉਸਦੇ ਉਪਰੰਤ ਸਿੱਖ ਸੰਗਤ ਇੱਕ ਹਜੂਮ ਦੇ ਤੌਰ ਤੇ ਪੂਰੀ ਇੱਕ ਗਰੁੱਪ ਬਣ ਕੇ ਪੂਰੀ ਸੜਕ ਭੜੀ ਹੋਈ ਸੀ। ਡੈਡੀ ਕਹਿੰਦੇ ਫਿਰ ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ ਡਿਸਪਰਸ ਕਰਨ ਵਾਸਤੇ ਸਿੱਖ ਸੰਗਤ ਨੂੰ। ਹਾਂਜੀ, ਸੰਗਤ ਦੇ ਉੱਤੇ ਹੀ, ਔਰ ਇਹ ਕੋਈ ਨਹੀਂ ਕਿ ਉਹਨਾਂ ਨੇ ਪੈਰਾਂ ਤੇ ਗੋਲੀਆਂ ਚਲਾਈਆਂ, ਬਕਾਇਦਾ ਪ੍ਰੋਪਰ ਲੋਕਾਂ ਦੇ ਲੋਕਾਂ ਨੂੰ ਟਾਰਗੇਟ ਕਰਕੇ ਗੋਲੀਆਂ ਚਲਾਉਣੀਆਂ ਸ਼ੁਰੂ ਹੋਈਆਂ। ਡੈਡੀ ਦੇ ਨਾਲ ਇੱਕ ਸਿੰਘ ਸਨ ਜਿਹੜੇ ਸੰਗਤ ਦੇ ਮੈਂਬਰ ਸਨ, ਉਹਨਾਂ ਨੂੰ ਗੋਲੀ ਵੱਜੀ ਉੱਥੇ, ਤੇ ਡੈਡੀ ਕਹਿੰਦੇ ਅਸੀਂ ਧੀਰੇ ਧੀਰੇ ਪਿੱਛੇ ਪਿੱਛੇ ਆਉਣਾ ਸ਼ੁਰੂ ਕਰਤਾ। ਸੋ ਉਦੋਂ ਕੀ ਹੋਇਆ ਕਿ ਉਦੋਂ ਜ਼ਿਆਦਾਤਰ ਜਿਹੜੀਆਂ ਸ਼ਹੀਦੀਆਂ ਹੋਈਆਂ ਉਦੋਂ ਹੋਈਆਂ, ਇੱਕ ਜਾਂ ਦੋ, ਜਾਂ ਇੱਕ ਭਾਈ ਜਗਜੀਤ ਸਿੰਘ ਨੂੰ ਛੱਡ ਕੇ ਇੱਕ ਹੋਰ ਸਿੰਘ ਸੀ ਜਿਨ੍ਹਾਂ ਦੀ ਸ਼ਹੀਦੀ ਬਾਅਦ 'ਚ ਹੋਈ ਆ, ਉਹਨਾਂ ਦਾ ਸਕੂਟਰ ਉੱਥੇ ਰਹਿ ਗਿਆ ਸੀ, ਉਹ ਬਾਅਦ ਸਕੂਟਰ ਲੈਣ ਗਏ ਜਦੋਂ ਕਰਫਿਊ ਲੱਗ ਚੁੱਕਾ ਸੀ, ਉਦੋਂ ਪੁਲਿਸ ਨੇ ਗੋਲੀ ਮਾਰੀ ਉਹਨਾਂ। ਠੀਕ ਹੈ।
ਬਾਕੀ ਸਾਰਿਆਂ ਦੀ ਸ਼ਹੀਦੀਆਂ ਉੱਥੇ ਹੋਈਆਂ। ਭਾਈ ਜਗਜੀਤ ਸਿੰਘ ਦੀ ਸ਼ਹੀਦੀ ਸੜਕ ਤੇ ਨਾ ਹੋ ਕੇ, ਕਿਉਂਕਿ ਭਾਈ ਜਗਜੀਤ ਸਿੰਘ ਨੇ ਪਹਿਲਾਂ ਉਸ ਜਿਹੜਾ ਜ਼ਿਆਦਾਤਰ ਸਿੱਖ ਸੰਗਤ ਪਹਿਲੀ ਵਾਰੀ ਉਸ ਭਵਨ ਚ ਗਈ ਸੀ, ਉਹਨਾਂ ਨੂੰ ਪਤਾ ਨਹੀਂ ਸੀ ਕਿ ਕਿੱਥੋਂ ਹੈ ਐਗਜ਼ਿਟ ਕਿੱਥੋਂ ਆ। ਪਰ ਭਾਈ ਜਗਜੀਤ ਸਿੰਘ ਨੇ ਪਹਿਲਾਂ ਦਾੜੀ ਦੂੜੀ ਬੰਨ ਕੇ ਟਾਈ ਟਾਈ ਲਾ ਕੇ ਇੱਕਦਮ ਭੇਸ ਬਦਲ ਕੇ ਉਹ ਪਹਿਲਾਂ ਉਸ ਭਵਨ ਦੇ ਵਿੱਚ 2-4 ਵਾਰੀ ਜਾ ਚੁੱਕੇ ਸਨ ਰੇਖੀ ਕਰਕੇ, ਕਿਉਂਕਿ ਉਹ ਜਿੱਦਾਂ ਕਿ ਮੈਂ ਉਹਨਾਂ ਦੀ ਪਰਸਨੈਲਿਟੀ ਦਰਸਾਉਣ ਲੱਗਿਆ ਮੈਂ ਮੇਰੇ ਕੋਲ ਵਿਸਰ ਗਿਆ, ਉਹਨਾਂ ਦੇ ਮਨ ਦੇ ਵਿੱਚ ਜਦੋਂ ਸ਼ਹੀਦੀਆਂ ਅੰਮ੍ਰਿਤਸਰ ਵਾਲੀਆਂ ਹੋਈਆਂ ਉਸ ਤੋਂ ਬਾਅਦ ਉਹਨਾਂ ਦੇ ਮਨ ਦੇ ਵਿੱਚ ਇਹ ਬਹੁਤ ਰੋਹ ਸੀ ਕਿ ਅਸੀਂ ਆਪਣੇ ਸ਼ਹੀਦਾਂ ਦਾ ਇਨਸਾਫ ਵੀ ਲੈਣਾ। ਮੈਂ ਬਦਲਾ ਵਰਡ ਯੂਜ਼ ਨਹੀਂ ਕਰਨਾ ਚਾਹੁੰਦਾ ਕਿਉਂਕਿ ਸਿੱਖ ਕਦੀ ਬਦਲਾ ਨਹੀਂ ਲੈਂਦਾ, ਸਿੱਖ ਹਰ ਸਮੇਂ ਇਨਸਾਫ ਕਰਦਾ। ਸੋ ਇਨਸਾਫ ਕਰਨਾ ਵਾ ਤੇ ਅਸੀਂ ਗੁਰਬਚਨੇ ਨੂੰ ਉਹਦੇ ਕੀਤੇ ਦਾ ਸਜ਼ਾ ਦੇਣੀ। ਸੋ ਜਦੋਂ ਇਹ ਗੱਲ ਹੋਈ ਤੇ ਉਦੋਂ ਭਾਈ ਸਾਹਿਬ ਨੇ ਇਸ ਲਈ ਭੇਸ ਬਦਲ ਕੇ ਉਹਦੇ ਪੂਰੀ ਰੇਖੀ ਕੀਤੀ ਹੋਈ ਸੀ। ਗੁਰਬਚਨ ਸਿੰਘ ਉਦੋਂ ਉਸ ਭਵਨ ਦੇ ਵਿੱਚ ਹੀ ਸੀ, ਪਰ ਉਹ ਉਸ ਹਾਲ ਦੇ ਵਿੱਚ ਨਾ ਹੋ ਕੇ ਉਹ ਫਸਟ ਫਲੋਰ ਦੇ ਉੱਤੇ ਇੱਕ ਕਮਰੇ ਦੇ ਵਿੱਚ ਸਨ। ਠੀਕ ਹੈ ਜੀ। ਭਾਈ ਸਾਹਿਬ ਨੇ ਜਦੋਂ ਉੱਤੇ ਜਾਣ ਦੀ ਕੋਸ਼ਿਸ਼ ਕੀਤੀ ਉਹ ਰਾਹ ਜਿਹੜੀ ਪੌੜੀਆਂ ਸੀ ਉਹ ਸਾਈਡ ਤੋਂ ਸਨ, ਤੇ ਭਾਈ ਸਾਹਿਬ ਜਦੋਂ ਜਾਣ ਲੱਗੇ ਤੇ ਉੱਥੇ ਕਿਉਂਕਿ ਉਹਨਾਂ ਦਾ ਇੱਕ ਹਲਵਾਈ ਲੱਗਾ ਸੀ ਜਿਹੜਾ ਪੂਲੀਆਂ ਤਲਦਾ ਪਿਆ ਸੀ। ਭਾਈ ਸਾਹਿਬ ਕੋਲ ਉਦੋਂ ਵਰਸ਼ਾ ਸੀ, ਭਾਈ ਸਾਹਿਬ ਕੋਲ ਇੱਕ ਦੇਸੀ ਪਿਸਤੌਲ ਵੀ ਸੀ ਉਦੋਂ, ਭਾਈ ਸਾਹਿਬ ਕੋਲ ਕਿਰਪਾਨ ਵੀ ਜਿਹੜੀ 3 ਫੁੱਟੀ ਹੁੰਦੀ ਉਹ ਵੀ ਪਾਈ ਹੋਈ ਸੀ ਭਾਈ ਸਾਹਿਬ ਨੇ, ਉਦੋਂ ਢਾਲ ਵੀ ਸੀ ਭਾਈ ਸਾਹਿਬ। ਭਾਈ ਸਾਹਿਬ ਨੇ ਜਦੋਂ ਉੱਤੇ ਚੜ੍ਹਦੇ ਹੋਏ ਉਹ ਹਲਵਾਈ ਨੇ ਦੇਖਿਆ ਕਿ ਸਿੱਖ ਉੱਤੇ ਜਾ ਰਿਹਾ, ਭਾਈ ਸਾਹਿਬ ਦੇ ਉੱਤੇ ਉਹਨੇ ਜਿਹੜਾ ਤੇਲ ਪਾਉਣ ਦੀ ਕੋਸ਼ਿਸ਼ ਕੀਤੀ ਛਾਨਣੀ ਨਾਲ। ਓਕੇ। ਭਾਈ ਸਾਹਿਬ ਦੇ ਉਹਦੇ ਭਾਈ ਸਾਹਿਬ ਨੇ ਬਚਦੇ ਹੋਏ ਉਹਦੇ ਵਰਸ਼ਾ ਮਾਰਿਆ ਤੇ ਉਹਨੂੰ ਉੱਥੇ ਹੀ ਇੰਜਰ ਕਰਤਾ। ਹੁਣ ਜਿੰਦਾ ਸੀ ਮਰਿਆ ਸੀ ਇਹਦੀ ਮੈਨੂੰ ਬਹੁਤ ਡਿਟੇਲ ਨਹੀਂ ਹੈਗੀ, ਪਰ ਉਹਨੂੰ ਉੱਥੇ ਇੰਜਰ ਕਰਤਾ। ਫਿਰ ਉਹਨੂੰ ਇੰਜਰ ਕਰਨ ਤੋਂ ਬਾਅਦ ਭਾਈ ਸਾਹਿਬ ਫਸਟ ਫਲੋਰ ਤੇ ਚਲੇ ਗਏ, ਤੇ ਭਾਈ ਸਾਹਿਬ ਜਦੋਂ ਅਜੇ ਉਹਦੇ ਕਮਰੇ ਚ ਪਹੁੰਚੇ ਭਾਈ ਸਾਹਿਬ ਨੇ ਦੇਖਿਆ ਉਹਨੂੰ, ਭਾਈ ਸਾਹਿਬ ਨੇ ਗੋਲੀ ਚਲਾਈ ਉਹਦੇ ਉੱਤੇ, ਪਰ ਉਹਦੀ ਗੋਲੀ ਜਿਹੜੀ ਗੋਲੀ ਚੱਲੀ ਸੀ ਉਹ ਸਾਈਡ ਚ ਇੱਕ ਫੋਟੋ ਚ ਲੱਗੀ ਹੈ, ਮੇਰੇ ਕੋਲ ਉਹਦੀ ਕਟਿੰਗਸ ਵੀ ਹੈਗੀਆਂ ਅਖਬਾਰ ਦੇ ਵਿੱਚ, ਉਹ ਗੋਲੀ ਦੀ ਫੋਟੋ ਵੀ ਦਿਖਾਈ ਗਈ ਸੀ ਜਿੱਥੇ ਲੱਗੀ ਆ। ਠੀਕ ਹੈ। ਮੇਰੇ ਕੋਲ ਸਾਰੀਆਂ ਕਟਿੰਗਸ ਹੈਗੀਆਂ, ਇਹ ਮੇਰੀ ਬਚਪਨ ਤੋਂ ਹੀ ਸ਼ੌਂਕ ਆ, ਭਾਵੇਂ ਮੈਂ ਛੋਟਾ ਵੀ ਹੁੰਦਾ ਸੀ ਮੈਂ ਅਖਬਾਰ ਦੀਆਂ ਕਟਿੰਗਾਂ ਕੱਟ ਕੇ ਰੱਖ ਲੈਂਦਾ ਹੁੰਦਾ ਸੀ, ਭਾਵੇਂ ਉਹ 78 ਦੇ ਸਾਕੇ ਦੀਆਂ ਹੈਗੀਆਂ, ਉਸ ਤੋਂ ਬਾਅਦ ਵੀ 84 ਤੱਕ ਮੇਰੇ ਕੋਲ ਅਜੇ ਵੀ ਉਹ ਕਿਤਾਬ ਪਈ ਹੋਈ ਆ। ਉਦੋਂ ਇੰਨੇ ਰਿਸੋਰਸ ਨਹੀਂ ਹੁੰਦੇ, ਉਹ ਕਾਪੀ 'ਚ ਹੀ ਮੈਂ ਪੇਸਟ ਕਰ ਦਿੰਦਾ ਹੁੰਦਾ ਸੀ, ਇੱਕ ਕਾਪੀ ਲੈ ਕੇ ਉਹ 'ਚ ਹੀ ਮੈਂ ਪੇਸਟ ਕਰਦਾ ਹੁੰਦਾ ਸੀ। ਸੋ ਉਦੋਂ ਭਾਈ ਸਾਹਿਬ ਉੱਤੇ ਜਾ ਕੇ ਜਦੋਂ ਹੋਇਆ ਉਸ ਤੋਂ ਬਾਅਦ ਜਿਹੜਾ ਸੀ ਉਹਨਾਂ ਦੇ ਬੰਦੇ ਵੀ ਆ ਗਏ, ਉਹ ਇਹਨਾਂ 'ਚ ਉਹਨਾਂ ਦੀ ਜਿਹੜੇ ਉਹਨਾਂ ਦੇ ਬੰਦੇ ਸੀ ਉਹ ਆ ਕੇ ਉਹਨਾਂ ਨੇ ਭਾਈ ਸਾਹਿਬ ਨੂੰ ਫੜ ਲਿਆ ਤੇ ਮਾਰਿਆ ਵੀ, ਤੇ ਫਿਰ ਉੱਤੋਂ ਭਾਈ ਸਾਹਿਬ ਨੂੰ ਉੱਤੋਂ ਫਸਟ ਫਲੋਰ ਤੋਂ ਥੱਲੇ ਸੁੱਟਿਆ, ਜਿਹਦੇ ਵਿੱਚ ਕਿ ਉਹਨਾਂ ਦੀ ਲੱਤ ਡੈਮੇਜ ਹੋਈ। ਉਸ ਤੋਂ ਬਾਅਦ ਫਿਰ ਪੁਲਿਸ ਨੇ ਉਹਨਾਂ ਨੂੰ ਸ਼ਹੀਦ ਕੀਤਾ ਗੋਲੀ ਮਾਰ ਕੇ ਇਨਸਟੈਡ ਆਫ ਹੋਸਪਿਟਲ ਪਹੁੰਚਾਉਣ ਦੇ। ਸੋ ਭਾਈ ਸਾਹਿਬ ਇਸ ਮਾਮਲੇ 'ਚ ਕਾਫੀ ਜਾਗਰੂਕ ਸਨ, ਕਿਉਂਕਿ ਉਹਨਾਂ ਨੇ ਫੌਜਾ ਸਿੰਘ ਉਹਨਾਂ ਦੀ ਸੰਗਤ ਕੀਤੀ ਸੀ, ਉਹਨਾਂ ਨੂੰ ਪਤਾ ਸੀ ਕਿ ਅਸੀਂ ਕਿੱਦਾਂ ਮਹਾਰਾਜ ਦਾ ਜਿਹੜਾ ਸਤਿਕਾਰ ਆ ਉਹ ਬਹਾਲ ਕਰ ਸਕਦੇ ਹਾਂ, ਜਿਹੜੇ ਪਾਪੀ ਮਹਾਰਾਜ ਦੀ ਬੇਅਦਬੀ ਕਰਦੇ ਆ ਉਹਨਾਂ ਨੂੰ ਅਸੀਂ ਕਿੱਦਾਂ ਸਜਾਵਾਂ ਦੇਣੀਆਂ। ਇਹ ਭਾਈ ਸਾਹਿਬ ਦੇ ਜੀਵਨ ਦੇ ਵਿੱਚ ਪੂਰੀ ਤਰ੍ਹਾਂ ਤਾਂ ਇੱਕ ਰਚ ਰਚ ਕੇ ਭਰਿਆ ਹੋਇਆ ਸੀ ਭਾਈ ਫੌਜਾ ਸਿੰਘ ਵੱਲੋਂ, ਜਿਹੜੇ ਵੀ ਉਹਨਾਂ ਦੇ ਤਿਆਰ ਕੀਤੇ ਗਏ ਸਿੰਘ ਸਨ ਉਹ ਸਾਰਿਆਂ ਦੇ ਵਿੱਚ ਉਹ ਸਾਰੀ ਲੋਟ ਦੇ ਵਿੱਚ ਇਹ ਚੀਜ਼ ਭਰੀ ਹੋਈ ਸੀ ਕਿ ਇਹ ਜਿਹੜਾ ਸਰੀਰ ਆ ਇਹ ਮਿੱਟੀ ਆ ਤੇ ਇਹਨੇ ਇੱਕ ਦਿਨ ਮਿੱਟੀ 'ਚ ਹੀ ਮਿਲ ਜਾਣਾ ਵਾ, ਪਰ ਜੇ ਅਸੀਂ ਜੀਣਾ ਵਾ ਤੇ ਅਸੀਂ ਅਣਖ ਨਾਲ ਜੀਣਾ ਵਾ, ਸਿਰ ਚੁੱਕ ਕੇ ਜੀਣਾ ਵਾ, ਆਪਣੇ ਗੁਰੂ ਦੀ ਬੇਅਦਬੀ ਨਾ ਸਹਾਰਦੇ ਹੋਏ। ਜਿਹੜੇ ਵੀ ਇਹ 7 ਸਿੰਘਾਂ ਤੇ 1 ਸਿੰਘਣੀ ਨੇ ਸ਼ਹਾਦਤ ਦਿੱਤੀ ਹੈ ਕਾਨਪੁਰ ਦੇ ਵਿੱਚ, ਇਹ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਸਤਿਕਾਰ ਆ ਉਹਨੂੰ ਬਹਾਲ ਰੱਖਣ ਵਾਸਤੇ ਦਿੱਤੀ ਗਈ ਹੈ ਸ਼ਹੀਦੀਆਂ ਵਾ, ਤੇ ਜਿਹੜਾ ਉਹ ਕੂੜ ਦਾ ਪ੍ਰਚਾਰ ਕਰ ਰਿਹਾ ਸੀ ਗੁਰਬਚਨਾ ਨਿਰੰਕਾਰੀ ਉਹਨੇ ਵਿਰੁੱਧ ਇਹ ਸ਼ਹੀਦੀਆਂ ਦਿੱਤੀਆਂ ਗਈਆਂ ਹਨ। ਜਿੱਦਾਂ ਆਪ ਜੀ ਨੇ ਕਿਹਾ ਇਹ ਗੱਲ ਆਪ ਜੀ ਦੀ ਬਹੁਤ ਸੱਚ ਆ ਕਿ ਇਹਦੇ ਵਾਸਤੇ ਸਾਡੇ ਜਿਹੜੀ ਨਵੀਂ ਜਨਰੇਸ਼ਨ ਉਹਨਾਂ ਨੂੰ ਤੇ ਬਿਲਕੁਲ ਨਹੀਂ ਪਤਾ, ਈਵਨ ਜਿਹੜੇ ਸਾਡੇ ਹਮ ਉਮਰ ਹਨ ਉਹਨਾਂ ਨੂੰ ਵੀ ਬਹੁਤ ਘੱਟ ਪਤਾ ਹੋਊਗਾ ਕਿ ਕਾਨਪੁਰ ਵਿੱਚ ਜਿਹੜਾ ਸਾਕਾ ਵਰਤਿਆ ਸੀ ਉਹਦੇ ਵਿੱਚ 8 ਸਿੰਘਾਂ ਦੀ ਸ਼ਹੀਦੀ ਹੋਈ। ਇਸ ਤੋਂ ਉਪਰੰਤ ਫਿਰ ਨਵੰਬਰ ਦੇ ਵਿੱਚ ਦਿੱਲੀ ਵਿੱਚ ਵੀ ਸੇਮ ਕਾਂਡ ਵਰਤਿਆ ਸੀ, ਉੱਥੇ ਗੋਲੀ ਚੱਲੀ ਤੇ ਉੱਥੇ ਵੀ ਜੇ ਮੈਂ ਗਲਤ ਨਹੀਂ ਹੈਗਾ ਤੇ ਉੱਥੇ ਜਿਹੜੇ ਉੱਥੋਂ ਦੇ ਪ੍ਰਧਾਨ ਸਨ ਕੋਹਲੀ ਸਾਹਿਬ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ ਉਸ ਡੈਮੋਸਟ੍ਰੇਸ਼ਨ ਦੇ ਵਿੱਚ ਵੀ। ਸੋ ਭਾਜੀ ਇਸ ਤੋਂ ਬਾਅਦ ਕਿਉਂਕਿ ਜਦੋਂ ਇਹ ਹੋ ਜਾਂਦੀ ਹੈ ਸ਼ਹਾਦਤ ਤਾਂ ਉਸ ਤੋਂ ਬਾਅਦ ਜਿਹੜੇ ਪ੍ਰੋਟੈਸਟ ਨੇ ਉਹ ਤਕਰੀਬਨ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਇਲਾਹਾਬਾਦ, ਕਾਨਪੁਰ, ਲਖਨਊ, ਦਿੱਲੀ, ਪੰਜਾਬ ਦੇ ਵਿੱਚ
ਬੰਬੇ ਦੇ ਵਿੱਚ ਤੇ ਇਹਨਾਂ ਦੇ ਵਿੱਚ ਜਿਹੜੇ ਸਿੱਖ ਸੰਗਤਾਂ ਨੇ ਉਹ ਪ੍ਰੋਟੈਸਟ ਕਰਦੀਆਂ ਨੇ ਤੇ ਨਾਲ ਜਿਹੜਾ 28 ਤਰੀਕ ਨੂੰ ਜਿਹੜੇ ਵੀ ਸਿੰਘ ਸਿੰਘਣੀਆਂ ਸ਼ਹੀਦ ਹੁੰਦੇ ਨੇ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ ਤਾਂ ਉਦੋਂ ਵੀ ਇੱਕ ਜਲੂਸ ਦਾ ਰੂਪ ਧਾਰਨ ਕੀਤਾ ਜਾਂਦਾ ਆ ਕਿ ਕਾਫੀ ਜ਼ਿਆਦਾ ਸੰਗਤਾਂ ਦੇ ਵਿੱਚ ਉਦਣ ਵੀ ਰੋਹ ਸੀਗਾ। ਹਾਂਜੀ, ਮੈਨੂੰ ਯਾਦ ਆ ਮੇਰੇ ਡੈਡੀ ਮੰਮੀ ਦੋਨੋਂ ਗਏ ਸੀ ਤੇ ਮੈਂ ਜਿਹੜੇ ਸਾਡੇ ਘਰ ਕੋਈ ਕਿਰਾਏਦਾਰ ਰਹਿੰਦਾ ਹੁੰਦਾ ਸੀ ਉਦੋਂ ਉਹਨਾਂ ਨੇ ਸਾਡੀ ਦੇਖਭਾਲ ਕੀਤੀ ਤੇ ਅਸੀਂ ਸਾਨੂੰ ਮੈਂ ਤੇ ਮੇਰੀ ਸਿਸਟਰ ਦੋਨਾਂ ਨੂੰ ਮਾਤਾ ਜੀ ਪਿਤਾ ਜੀ ਕਿਉਂਕਿ ਮਾਤਾ ਜੀ ਮੇਰੇ ਜਿੱਦ ਕਰਦੇ ਸਨ ਕਿਉਂਕਿ ਜਿੱਦਣ ਸਾਕਾ ਵਾਪਰਿਆ ਉਦੋਂ ਮੇਰੇ ਪਿਤਾ ਜੀ ਇਕੱਲੇ ਚਲੇ ਗਏ ਸਨ ਪਰ ਮੇਰੇ ਮਾਤਾ ਜੀ ਉਦੋਂ ਸ਼ਾਇਦ ਡਰ ਕਰਕੇ ਮੈਂ ਕਹਿ ਸਕਦਾ ਕਿਉਂ ਕਹਿੰਦੇ ਨਹੀਂ ਮੈਂ ਨਾਲ ਜਾਣਾ ਅੱਜ ਸੰਸਕਾਰ ਆ ਸਾਰੇ ਚੱਲਿਓ ਮੈਂ ਨਾਲ ਜਾਣਾ ਅੱਜ ਨਹੀਂ ਮੈਂ ਘਰ ਰਹਿਣਾ ਹੈ ਤੇ ਫਿਰ ਉਦੋਂ ਮੈਨੂੰ ਯਾਦ ਆ ਕਿ ਸੰਤ ਜਰਨੈਲ ਸਿੰਘ ਜੀ ਪਿੰਡਰਾਂ ਵਾਲੇ ਵੀ ਪਹੁੰਚੇ ਸਨ ਅਕਾਲੀ ਲੀਡਰਸ਼ਿਪ ਵੀ ਪੂਰੀ ਪਹੁੰਚੀ ਹੋਈ ਸੀ ਅਖੰਡ ਕੀਰਤਨ ਜਥੇਦਾਰ ਜਥੇਦਾਰ ਭਾਈ ਰਾਮ ਸਿੰਘ ਜੀ ਵੀ ਪਹੁੰਚੇ ਹੋਏ ਸਨ ਤੇ ਮਤਲਬ ਪੂਰੀ ਇੰਡੀਆ ਦੇ ਵਿੱਚੋਂ ਜਿੰਨੀ ਵੀ ਸਿੱਖ ਲੀਡਰਸ਼ਿਪ ਸੀ ਉਹ ਸਾਰੀ ਉਦਨ ਕਾਨਪੁਰ ਪਹੁੰਚੀ ਸੀ ਇੱਕ ਜਲੂਸ ਦੇ ਰੂਪ ਦੇ ਵਿੱਚ ਇਹ ਸਾਰੇ ਹੀ 8 ਜਾਣਿਆਂ ਦਾ ਸੰਸਕਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਅਖੰਡ ਪਾਠ ਸਾਹਿਬ ਰੱਖ ਕੇ ਭੋਗ ਪਾਇਆ ਗਿਆ ਉਹ ਵੀ ਇਕੱਠੇ ਹੀ ਪਾਇਆ ਗਿਆ। ਤੇ ਭਾਜੀ ਨਾਲ ਤੋਂ ਬਾਅਦ ਸਰਕਾਰ ਦਾ ਕੀ ਰਵੱਈਆ ਰਿਹਾ ਕਿਉਂਕਿ ਗੋਲੀ ਕਿਉਂਕਿ ਪੰਜਾਬ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਜ਼ਿਆਦਾਤਰ ਜਿਹੜਾ ਸਿੰਘਾਂ ਦੀ ਸ਼ਹਾਦਤ ਹੁੰਦੀ ਆ ਉਹ ਇਹ ਨਿਰੰਕਾਰੀ ਦੇ ਜਿਹੜੇ ਆਪਣੇ ਬੰਦੇ ਸੀਗੇ ਉਹਨਾਂ ਦੇ ਦੁਆਰਾ ਕੀਤੀ ਜਾਂਦੀ ਹੈ ਤਾਂ ਸਰਕਾਰ ਜਿਹੜੀ ਹੈ ਪ੍ਰੋਟੈਕਸ਼ਨ ਦਿੰਦੀ ਆ ਔਰ ਕਿਤੇ ਨਾ ਕਿਤੇ ਜਿਹੜੀ ਸਰਕਾਰ ਹੈ ਉਹ ਬੈਕ ਐਂਡ ਤੇ ਆ ਕੇ ਜਿਹੜੀ ਗੋਲੀਆਂ ਚਲਾਉਂਦੀ ਆ। ਬਟ ਇਹ ਜਿਹੜਾ ਕਾਨਪੁਰ ਵਾਲੀ ਸਾਕਾ ਸਾਨੂੰ ਨਜ਼ਰ ਆਉਂਦਾ ਇਹਦੇ ਵਿੱਚ ਤਾਂ ਪੁਲਿਸ ਜਿਹੜੀ ਹੈ ਉਹੀ ਉਹਨੂੰ ਪ੍ਰੋਟੈਕਟ ਕਰ ਰਹੀ ਹੈ ਤਾਂ ਪੁਲਿਸ ਦੀ ਦੁਆਰਾ ਪ੍ਰਸ਼ਾਸਨ ਦੁਆਰਾ ਹੀ ਜਿਹੜੇ ਸਿੰਘ ਨੇ ਉਹ ਸਿੰਘਣੀਆਂ ਸ਼ਹੀਦ ਕੀਤੇ ਜਾਂਦੇ ਨੇ। ਤਾਂ ਹੁਣ ਇੱਥੇ ਤਾਂ ਕਿਉਂਕਿ ਪੰਜਾਬ ਵਿੱਚ ਤਾਂ ਉਹਨੂੰ ਚਲੋ ਬਚਾ ਕੇ ਬਾਹਰ ਕੱਢਿਆ ਗਿਆ ਪਰ ਹੁਣ ਇੱਥੇ ਤਾਂ ਪੂਰੀ ਪੂਰੀ ਗਵਰਨਮੈਂਟ ਦੀ ਸ਼ਹਿ ਸੀਗੀ ਤਾਂ ਇਹਦੇ ਇਹ ਤੋਂ ਬਾਅਦ ਕੀ ਉਹਦਾ ਨਿਰੰਕਾਰੀ ਦਾ ਕੀ ਬਣਿਆ ਕਿੱਦਾਂ ਉਹਨੂੰ ਉੱਥੋਂ ਕੱਢਿਆ ਗਿਆ ਜਾਂ ਬਾਅਦ ਵਿੱਚ ਕਿਉਂਕਿ ਇੱਕ ਚੀਜ਼ ਸੀਗੀ ਕਿ ਸਰਕਾਰ ਨੇ 28 ਤਰੀਕ ਨੂੰ ਹੀ ਪੰਜਾਬ ਦੀ ਸਰਕਾਰ ਨੇ ਉਹਦੇ ਪੰਜਾਬ 'ਚ 6 ਮਹੀਨੇ ਦਾ ਬੈਨ ਉਹਦੇ ਉੱਤੇ ਲਾਇਆ ਸੀਗਾ। ਹਾਂਜੀ, ਹੁਣ ਜਿੱਦਾਂ ਮੈਂ ਜੇ ਮੇਰੇ ਸਾਹਮਣੇ ਉਦੋਂ ਦੀਆਂ ਜਿਹੜੀਆਂ ਅਖਬਾਰ ਦੀਆਂ ਕਟਿੰਗਾਂ ਦੈਨਿਕ ਜਾਗਰਣ ਇੱਕ ਵੱਡਾ ਅਖਬਾਰ ਹੈ ਜਿਹੜਾ ਕਾਨਪੁਰ ਤੋਂ ਹੀ ਨਿਕਲਦਾ ਸੀ, ਹੁਣ ਤੇ ਉਹ ਇੰਡੀਆ ਦੇ ਨੌਰਥ ਇੰਡੀਆ 'ਚ ਕਾਫੀ ਜਗ੍ਹਾ ਤੋਂ ਨਿਕਲਦਾ ਹੈਗਾ। ਉਹਦੀ ਹੈਡਲਾਈਨਸ ਹੈਗੀਆਂ ਸਨ ਜਿਹੜੀਆਂ ਅਗਲੇ ਦਿਨ ਦੀਆਂਗੇ, 8 ਅਕਾਲੀ ਵ 5 ਨਿਰੰਕਾਰੀ ਮ੍ਰਿਤਕ ਅੰਤਿਮ ਸੰਸਕਾਰ। ਤੇ ਜਿਹੜੀ ਕੇਂਦਰ ਸਰਕਾਰ ਨੇ ਅਕਾਲੀ ਨੇਤਾਓਂ ਕੋ ਦੀ ਚੇਤਾਵਨੀ, ਨਿਰੰਕਾਰੀ ਵਿਰੋਧ ਵਿਰੋਧ ਗਤੀਵਿਧੀਆਂ ਪਰ ਕੜੀ ਕਾਰਵਾਈ ਹੋਗੀ, ਇਹ ਸੀ ਸਰਕਾਰ ਦਾ ਰੋਕ ਹੈ। ਤੇ ਜਿੱਦਾਂ ਕਿ ਮੈਨੂੰ ਉਹਨਾਂ ਦੇ ਪਾਸੇ ਨਹੀਂ ਪਤਾ ਸਕਿਆ ਉਹਨਾਂ ਦੇ ਕਿੰਨੇ ਬੰਦੇ ਮਰੇ ਸਨ ਨਿਰੰਕਾਰੀਆਂ ਦੇ, ਪਰ ਇਸ ਹੈਡਲਾਈਨ ਤੋਂ ਸੀ ਕਿ ਉਹਨਾਂ ਦੇ ਵੀ 5 ਬੰਦੇ ਮਰੇ ਸਨ ਨਿਰੰਕਾਰੀਆਂ ਦੇ, ਕਿ ਕਿਉਂਕਿ ਐਤਕੀ ਵਾਰੀ ਸਿੱਖ ਜਿਹੜੇ ਸਾਨੂੰ ਬੈਟਰ ਪ੍ਰਪੇਅਰਡ ਸਨ ਜਿੱਦਾਂ ਮੈਂ ਪਹਿਲਾਂ ਆਪ ਜੀ ਨੂੰ ਦੱਸਿਆ। ਸੋ ਹੋਰ ਉਸ ਤੋਂ ਬਾਅਦ ਕਾਨਪੁਰ ਕੀ ਘਟਨਾ ਕੀ ਵਿਆਪਕ ਪ੍ਰਤੀਕਿਰਿਆ, ਅਨੇਕ ਨਗਰੋਂ ਮੇ ਜਲੂਸ ਪ੍ਰਦਰਸ਼ਨ ਵ ਬੰਦ ਕਾ ਆਯੋਜਨ, ਬਾਬਾ ਕਾ ਪੰਜਾਬ ਪ੍ਰਵੇਸ਼ ਪ੍ਰਤੀਬੰਧ ਜਿੱਦਾਂ ਤੁਸੀਂ ਦੱਸਿਆ ਪ੍ਰਤੀਬੰਧ ਇਹ ਇਹ ਉਦੋਂ ਦੀਆਂ ਹੈਡਲਾਈਨਸ ਹੈਗੀਆਂ ਜਿਹੜੀਆਂ ਅਖਬਾਰ ਨੇ ਕਟਿੰਗਾਂ ਮੇਰੇ ਕੋਲ ਅੱਜ ਵੀ ਹੈਗੀਆਂ ਵਾ। ਸੋ ਤੇ ਪ੍ਰਤੀਬੰਧ ਤੇ ਉਹਨਾਂ ਨੇ ਪੰਜਾਬ ਵਾਲਿਆਂ ਨੇ ਤੇ ਲਾਤਾ ਸੀ ਕਿਉਂਕਿ ਪੰਜਾਬ 'ਚ ਉਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਤੇ ਕਾਨਪੁਰੋਂ ਵੀ ਉਹਨੂੰ ਬਚਾ ਕੇ ਕੱਢਿਆ ਗਿਆ। ਮੈਨੂੰ ਯਾਦ ਆ ਕਿ ਜਦ ਮੈਂ ਥੋੜ੍ਹੀਆਂ ਬਹੁਤ ਗੱਲਾਂ ਜਦੋਂ ਮੈਂ ਪਿਤਾ ਜੀ ਜਾਂ ਉਹਨਾਂ ਦੇ ਸਾਥੀਆਂ ਦੀ ਸੁਣਦਾ ਸੀ, ਉਦੋਂ ਚਕੇਰੀ ਏਅਰਪੋਰਟ ਹੀ ਹੁੰਦਾ ਸੀ ਜਿੱਥੋਂ ਉਹਨੂੰ ਬਾਈ ਏਅਰ ਭੇਜਿਆ ਗਿਆ ਸੀ ਦਿੱਲੀ, ਕਿਉਂਕਿ ਉਹ ਏਅਰਪੋਰਟ ਸਾਡੇ ਘਰ ਦੇ ਬਹੁਤ ਲਾਗੇ ਸਨ, ਏਅਰਫੋਰਸ ਤੇ ਸਿਵਲ ਵਾਲਾ ਏਅਰਪੋਰਟ ਇਕੱਠਾ ਹੀ ਸੀ ਸਰ, ਉਹਦਾ ਟਰਮੀਨਲ ਹੀ ਜਿਹੜਾ ਸੀ ਉਹ ਸਾਡੇ ਤੋਂ 2-2.5 ਕਿਲੋਮੀਟਰ ਦੂਰ ਉਹਦਾ ਟਰਮੀਨਲ ਸੀ ਜਿਹੜਾ ਮੇਨ ਰੋਡ ਡੀ ਰੋਡ ਤੇ ਹੁੰਦਾ ਸੀ ਏਅਰਫੋਰਸ ਸਟੇਸ਼ਨ ਦਾ, ਸੋਰੀ ਜਿਹੜਾ ਸਿਵਲ ਵਾਲਾ ਜਿਹੜਾ ਸੀ ਉੱਥੋਂ ਇਹਨੂੰ ਭੇਜਿਆ ਗਿਆ ਸੀ। ਸੋ ਸਰਕਾਰ ਨੇ ਤੇ ਆਪਣਾ ਉਹੀ ਰੋਲ ਨਿਭਾਇਆ ਕਿ ਸਿੱਖਾਂ ਦੇ ਵਿਰੋਧ ਵਿੱਚ ਜਿੱਦਾਂ ਮੈਂ ਤੁਹਾਨੂੰ ਪੜ੍ਹ ਕੇ ਸੁਣਾਇਆ ਵਾ ਜਿਹੜੀਆਂ ਹੈਗੀਆਂ ਸੀ ਕਿ ਕੜੀ ਕਾਰਵਾਈ ਕੀਤੀ ਜਾਏਗੀ, ਉਹਨੂੰ ਬੰਦ ਨਾ ਕਰਾ ਕੇ ਜਿਹੜਾ ਸਿੱਖਾਂ ਦਾ ਵਿਰੋਧ ਸੀ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਤੇ ਤੁਸੀਂ ਕਿਸੇ ਜਨ ਜਿਹੜਾ ਜਨ ਸੈਲਾਬ ਜਦੋਂ ਆਉਂਦਾ ਉਹਨੂੰ ਤੁਸੀਂ ਦਬਾਇਆ ਨਹੀਂ ਜਾ ਸਕਦਾ, ਕਿਉਂਕਿ ਜਦੋਂ ਉਬਾਲਾ ਪਾਣੀ ਉਬਾਲਾ ਲੈਂਦਾ ਨਾ ਤਾਂ ਫਿਰ ਉਹਨੂੰ ਤੁਸੀਂ ਦਬਾ ਨਹੀਂ ਸਕਦੇ, ਉਹਨੂੰ ਤੁਸੀਂ ਉਹ ਫਿਰ ਹਵਾ 'ਚ ਹੀ ਉੱਡਦਾ ਉਹਨੂੰ। ਇਸ ਲਈ ਸਾਰੇ ਜਿੰਨੇ ਵੀ ਬੋਇਲਰ ਜਾਂ ਈਵਨ ਪ੍ਰੈਸ਼ਰ ਕੁੱਕਰ ਜਿਹਨਾਂ ਨੇ ਇਨਵੈਂਟ ਕੀਤੇ ਉਹਨਾਂ ਨੇ ਇੱਕ ਵੋਲਵ ਰੱਖਿਆ ਹੋਇਆ ਉੱਤੇ ਕਿ ਜੇ ਉਹ ਵੋਲਵ ਨਾ ਹੋਊਗੀ ਤਾਂ ਉਹ ਫਟ ਜੂਗਾ,
ਉਹ ਕਹਿਣ ਦਾ ਭਾਵ ਇਹ ਆ ਕਿ ਸਰਕਾਰ ਦਾ ਨਾ ਪੱਖੀ ਰਵੱਈਆ ਸੀ ਸਿੱਖਾਂ ਪ੍ਰਤੀ, ਤੇ ਸਰਕਾਰ ਖੁੱਲੇ ਨਿੰਗੇ ਮਤਲਬ ਖੁੱਲੇ ਆਮ ਨਿਰੰਕਾਰੀ ਬਾਬੇ ਨੂੰ ਸ਼ਹਿ ਦੇ ਰਹੀ ਸੀ ਤੇ ਉਹਦੀ ਸਪੋਰਟ ਵਿੱਚ ਖੜੀ ਸੀ। ਬਿਲਕੁਲ ਤਾਂ ਭਾਜੀ, ਨਾਲੇ ਕਿ ਜਿੱਦਾਂ ਬੈਨ ਆਪਾਂ ਗੱਲ ਕਰਦੇ ਹਾਂ ਕਿ ਬੈਨ ਤਾਂ ਉਹਦੇ ਉੱਤੇ ਲਾ ਦਿੱਤਾ, ਬਟ ਨਾਲ ਹੀ ਕੁਛ ਦਿਨਾਂ ਬਾਅਦ ਹੀ ਜਿਹੜਾ ਬੈਨ ਆ ਉਹ 6 ਮਹੀਨੇ ਤੋਂ ਚੱਲਿਆ ਨਹੀਂ ਆ, ਪਰ ਕੁਛ ਦਿਨਾਂ ਬਾਅਦ ਹੀ ਉਹ ਬਾਬਾ ਕੋਰਟਸ ਵਿੱਚ ਜਾਂਦਾ ਆ ਸੁਪਰੀਮ ਕੋਰਟ ਵਿੱਚ ਕਿ ਬੈਨ ਦੇ ਅਗੇਂਸਟ, ਤਾਂ ਉਹਦਾ ਜਿਹੜਾ ਬੈਨ ਹੈ ਉਹ ਚੱਕ ਲਿੱਤਾ ਜਾਂਦਾ ਆ। ਤੁਸੀਂ ਦੇਖੋ ਕਿ ਇੱਥੇ ਤੱਕ ਵੀ ਉਹ ਬੰਦਾ ਕਿ ਤੁਹਾਨੂੰ ਜਿਹੜੇ ਸਿੱਖਾਂ ਨੂੰ ਦੰਦੀਆਂ ਦਿਖਾਉਣੋਂ ਨਹੀਂ ਹਟਿਆ ਕਿ ਵੀ ਮੈਂ 6 ਮਹੀਨੇ ਵੀ ਚੈਨਾ ਨਹੀਂ ਬਹਿ ਸਕਦਾ, ਕਿਤੇ ਨਾ ਕਿਤੇ ਪਿੱਛੋਂ ਸਪੋਰਟ ਹੈ ਜੇ ਉਹਨੂੰ ਸਰਕਾਰ ਦੀ, ਤਾਂ ਹੀ ਉਹ ਇੱਦਾਂ ਦੀ ਕਾਰਵਾਈਆਂ ਕਰ ਰਿਹਾ ਆ ਕਿ ਉਹਨੂੰ ਪਤਾ ਕਿ ਮੇਰੇ ਪਿੱਛੇ ਬੈਠੇ ਆ ਕਿ ਉਹਦੇ ਕਰਕੇ ਪਹਿਲਾਂ 13 ਸਿੰਘਾਂ ਨੂੰ ਅੰਮ੍ਰਿਤਸਰ ਦੇ ਵਿੱਚ ਸ਼ਹੀਦ ਕਰਦਾ ਹੈ, ਬਾਅਦ 'ਚ ਆ ਕੇ 8 ਸਿੰਘ ਜਿਹੜੇ ਨੇ ਉਹ ਜਿਹੜੇ ਸਿੱਖ ਨੇ ਉਹ ਸ਼ਹੀਦ ਹੁੰਦੇ ਨੇ ਆ ਕੇ ਕਾਨਪੁਰ ਦੇ ਵਿੱਚ, ਜਦ ਵਿੱਚ ਸਿੱਧੇ ਸਿੱਧੇ ਤਰੀਕੇ ਦੇ ਨਾਲ ਉਹਦਾ ਹੱਥ ਹੈਗਾ ਆ। ਤਾਂ ਉਹ ਤੋਂ ਬਾਅਦ ਵੀ ਜਿਹੜੀ ਸਰਕਾਰ ਉਹਨੂੰ ਇਸ ਤਰੀਕੇ ਨਾਲ ਸਪੋਰਟ ਕਰ ਰਹੀ ਹੈ, ਤਾਂ ਉਹ ਸਰਕਾਰ ਦੀ ਪੂਰੀ ਸ਼ਹਿਦ ਲੈ ਕੇ ਦੁਬਾਰਾ ਫਿਰ ਆਪਣਾ ਬੈਨ ਚੱਕ ਕੇ ਤਾਂ ਆਪਣੇ ਦੁਬਾਰਾ ਫਿਰ ਸਮਾਗਮ ਜਿਹੜੇ ਉਹਨਾਂ ਨੂੰ ਆਰਗੇਨਾਈਜ਼ ਕਰਦਾ ਆ। ਹਾਂਜੀ, ਇੱਥੇ ਇੱਕ ਗੱਲ ਮੈਂਸ਼ਨ ਕਰਨਾ ਚਾਹੂੰਗਾ ਭਾਈ ਗੋਬਿੰਦਰ ਸਿੰਘ ਜੀ, ਜਿੱਦਾਂ ਆਪ ਜੀ ਨੇ ਕਿਹਾ ਬੈਨ ਤੇ ਸੁਪਰੀਮ ਕੋਰਟ ਨੇ ਚੱਕਤਾ ਸੀ ਪੰਜਾਬ ਦੇ ਵਿੱਚ, ਪਰ ਉਦੋਂ ਸਿੰਘ ਇੰਨੇ ਜਾਗਰੂਕ ਸਨ ਕਿ ਜੇ ਤੁਸੀਂ ਸੰਤ ਜਰਨੈਲ ਸਿੰਘ ਦੇ ਲੈਕਚਰ ਸੁਣੇ ਹੋਣ ਤੇ ਉਹਨਾਂ ਨੇ ਖੁੱਲ੍ਹੇਆਮ ਇਹ ਕਹਿਤਾ ਸੀ ਕਿ ਹੁਣ ਇਹਦਾ ਦੀਵਾਨ ਪੰਜਾਬ ਦੇ ਵਿੱਚ ਨਹੀਂ ਲੱਗੂਗਾ। ਸਿੱਖ ਜਿਹੜਾ ਯੂਥ ਸੀ ਉਹ ਹਥਿਆਰਬੰਦ ਹੋ ਰਿਹਾ ਸੀ ਉਸ ਟਾਈਮ ਦੇ ਵਿੱਚ, ਤੇ ਸਿੱਖ ਤੇ ਜਿੱਦਾਂ ਜਦੋਂ 13 ਸਿੰਘਾਂ ਦੀ ਸ਼ਹੀਦੀ ਤੋਂ ਬਾਅਦ ਜਿਹੜੇ ਇਹਨਾਂ ਦੇ ਨਾਲ ਦੇ ਸਿੰਘ ਸਨ ਭਾਈ ਫੌਜਾ ਸਿੰਘ ਦੇ ਹੁਣਾਂ ਦੇ ਤਿਆਰ ਕੀਤੇ, ਉਹ ਜਿਹੜਾ ਯੂਥ ਸੀ ਉਹਨਾਂ ਨੇ ਵੀ ਇੱਕ ਵਾਰੀ ਕਹਿਤਾ ਸੀ ਇਹ ਗੱਲ ਨੂੰ ਕਿ ਅਸੀਂ ਸਰਕਾਰ ਦੇ ਵਾਸਤੇ ਵੇਟ ਕਰਾਂਗੇ, ਜੇ ਸਾਨੂੰ ਇਨਸਾਫ ਨਾ ਮਿਲਿਆ ਤਾਂ ਫਿਰ ਅਸੀਂ ਇਨਸਾਫ ਜਿਹੜਾ ਹੈਗਾ ਵਾ ਉਹ ਸਿੱਖ ਰੋਹ ਰੀਤਾਂ ਦੇ ਹਿਸਾਬ ਨਾਲ ਲਾਂਗੇ। ਤੇ ਉਸ ਤੋਂ ਬਾਅਦ ਪੰਜਾਬ ਤੇ ਇਹਦੇ ਜਿਹੜੇ ਦੀਵਾਨ ਸੀ ਉਹ ਲੱਗਣੇ ਆਲਮੋਸਟ ਬੰਦ ਹੋ ਗਏ ਸਨ, ਕਿਉਂਕਿ ਆਪ ਜੀ ਨੂੰ ਪਤਾ ਕਿ ਅਕਾਲ ਤਖ਼ਤ ਦਾ ਹੁਕਮਨਾਮਾ ਵੀ ਆ ਗਿਆ ਸੀ ਕਿ ਨਿਰੰਕਾਰੀਆਂ ਨਾਲ ਆਪਾਂ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ। ਪੰਜਾਬ ਤੇ ਇੱਕ ਵਾਰੀ ਬੰਦ ਹੋ ਗਿਆ ਸੀ, ਪਰ ਜਿਹੜਾ ਬਾਹਰ ਸੀ ਉਹ ਇਹ ਦੀਵਾਨ ਲਾਉਂਦਾ ਸੀ, ਪਰ ਕਾਨਪੁਰ ਦੀ ਇੰਸੀਡੈਂਟ ਤੋਂ ਬਾਅਦ ਤੇ ਉਸ ਤੋਂ ਬਾਅਦ ਜਦੋਂ ਦਿੱਲੀ ਇੱਕ ਬਹੁਤ ਵੱਡਾ ਰੋਸ ਮੁਜ਼ਾਹਰਾ ਕੀਤਾ ਗਿਆ ਸਿੱਖ ਸੰਗਤ ਵੱਲੋਂ ਨਵੰਬਰ ਦੇ ਵਿੱਚ 78 ਦੇ ਵਿੱਚ ਹੀ, ਉਸ ਤੋਂ ਬਾਅਦ ਇਹਦੇ ਜਿਹੜੇ ਦੀਵਾਨ ਸੀ ਉਹ ਪਹਿਲਾਂ ਨੂੰ ਜਿੰਨੇ ਖੁੱਲ੍ਹੇਆਮ ਲੱਗਦੇ ਸੀ ਉਹ ਤੋਂ ਘੱਟ ਹੋ ਗਏ ਸਨ। ਤੇ ਦੂਸਰਾ ਮੈਂ ਇਹਨੂੰ ਹੁਣ ਜੇ ਤੁਸੀਂ ਇਹਨੂੰ ਇਸ ਪਰਸਪੈਕਟਿਵ ਨੂੰ ਜੋੜੋ ਕਿ ਬਿਨਾਂ ਸਰਕਾਰਾਂ ਦੀ ਸ਼ਹਿ ਤੋਂ ਕੋਈ ਵੀ ਦੇਹਧਾਰੀ ਪਨਪ ਨਹੀਂ ਸਕਦਾ, ਹੁਣ ਭਾਵੇਂ ਉਹ ਨਿਰੰਕਾਰੀਆ ਸੀ ਉਹਨੂੰ ਸ਼ਹਿ ਦੇ ਕੇ, ਕਾਂਗਰਸ ਦੀ ਪੂਰੀ ਸ਼ਹਿ ਸੀ ਉਹਨੂੰ ਉਦੋਂ ਦੀ ਜਿਹੜੀ ਗਵਰਨਮੈਂਟ ਸੀ, ਕਾਂਗਰਸ ਹੀ ਨਹੀਂ ਉਸ ਤੋਂ ਬਾਅਦ ਜਦੋਂ ਕਾਂਗਰਸ ਦੇ ਜਾਣ ਤੋਂ ਬਾਅਦ ਜਿਹੜਾ ਜਨਸੰਘ ਦਾ ਬਣਿਆ ਸੀ ਮੁਰਾਰਜੀ ਦੇਸਾਈ ਉਹਦੀ ਵੀ ਪੂਰੀ ਇਹਨੂੰ ਸਪੋਰਟ ਰਹੀ ਆ ਜਦ ਤੱਕ ਇਹਦੇ ਸਿੱਖਾਂ ਨੇ ਇਨਸਾਫ਼ ਨਹੀਂ ਕੀਤਾ 1980 ਦੇ ਵਿੱਚ। ਤੇ ਉਸ ਤੋਂ ਬਾਅਦ ਤੁਸੀਂ ਲੈ ਲਓ, ਉਸ ਤੋਂ ਬਾਅਦ ਕੋਈ ਗੁਰੂ ਡੰਬ ਵਾਲਾ, ਇਸ ਤੋਂ ਬਾਅਦ ਕੋਈ ਗੁਰੂ ਡੰਬ ਨਹੀਂ ਹੋਇਆ, ਫਿਰ ਜਿਹੜੇ ਜਿਹਨਾਂ ਨੇ ਬੇਅਦਬੀਆਂ ਕੀਤੀਆਂ ਉਹਨਾਂ ਨੂੰ ਸਿੱਖ ਯੂਥ ਨੇ ਆਪਣੇ ਆਪ ਲਾਮਬੰਦ ਹੋ ਗਏ, ਕਿਸੇ ਆਰਗੇਨਾਈਜੇਸ਼ਨ ਜਾਂ SGPC ਇਹਨਾਂ ਵੱਲੋਂ ਕੁਛ ਨਹੀਂ ਹੋਇਆ ਸੀ, ਆਪਣੇ ਆਪ ਲਾਮਬੰਦ ਹੋ ਕੇ ਜਿਹੜੇ ਸਿੱਖ ਯੂਥ ਸੀ ਉਹਨਾਂ ਨੇ ਆਪਣਾ ਇਨਸਾਫ਼ ਲੈਣਾ ਸ਼ੁਰੂ ਕੀਤਾ, ਭਾਵੇਂ ਉਹ 81 ਤੋਂ ਲੈ ਕੇ 75 ਤੱਕ ਕੋਈ ਵੀ ਦੇਹਧਾਰੀ ਪੰਜਾਬ ਦੇ ਵਿੱਚ ਨਹੀਂ ਪਣਪਿਆ। ਜਦੋਂ ਇਹਨਾਂ ਨੇ ਸਿੱਖ ਜਵਾਨੀ ਦਾ ਘਾਣ ਕਰਨ ਤੋਂ ਬਾਅਦ 1995 ਤੋਂ ਬਾਅਦ ਫਿਰ ਇਹੀ ਪੁਨਿਆਰਾ, ਆਸੂਤੋਸ਼, ਹੈ ਸਿਰਸਾ ਸਾਹਿਬ, ਇਹ ਸਾਰੇ ਜਿਹੜੇ ਹੈਗੇ ਨੇ ਇਹ ਇੱਕ ਸੋਚੀ ਸਮਝੀ ਸਾਜਿਸ਼ ਆ ਕਿ ਸਿੱਖ ਜਿਹੜਾ ਸ਼ਬਦ ਗੁਰੂ ਆ ਸਿੱਖ ਨੂੰ ਸ਼ਬਦ ਗੁਰੂ ਤੋਂ ਤੋੜਿਆ ਜਾਵੇ ਤੇ ਇਹ ਜਿਹੜੇ ਦੇਹਧਾਰੀ ਹੈ ਇਹਨਾਂ ਦੇ ਲੜ ਲਾਇਆ ਜਾਵੇ ਤਾਂ ਕਿ ਅਸੀਂ ਇੱਕ ਸਿੱਖੀ ਦਾ ਘਾਣ ਕਰ ਸਕੀਏ। ਸਿੱਖਾਂ ਨੂੰ ਫਿਜੀਕਲੀ ਮੁਕਾਇਆ ਨਹੀਂ ਮੁਕਾ ਸਕੇ, ਇਹਨਾਂ ਦਾ ਜਿਹੜਾ ਅਗਲਾ ਸੀ ਕਿ ਸਿੱਖਾਂ ਨੂੰ ਆਪਣੇ ਗੁਰੂ ਤੋਂ ਤੋੜ ਦਿੱਤਾ ਜਾਵੇ। ਸੋ ਸਿੱਖ ਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਸਾਰਾ ਕੁਝ ਉਜਾੜ ਆ। ਬਿਲਕੁਲ ਭਾਜੀ, ਕਿ ਔਰ ਇਹਦਾ ਅਸਰ ਜੋ ਤੁਸੀਂ ਦੱਸ ਰਹੇ ਹੋ ਇਹਦਾ ਅਸਰ ਅੱਜ ਦੇ ਸਮੇਂ 'ਚ ਅਸੀਂ ਅੱਜ ਦੇ ਕਰੰਟ ਪੰਜਾਬ ਦੇ ਵਿੱਚ ਦੇਖਦੇ ਹਾਂ। ਤਾਂ ਜੇ ਗੱਲ ਕਰੀਏ ਗੁਰਬਚਨੇ ਦੀ, ਤਾਂ ਸਿੱਖਾਂ ਨੇ ਆਪਣੇ ਰੋਹ ਰੀਤਾਂ ਅਨੁਸਾਰ 10 ਦਸੰਬਰ 1980 ਦੇ ਵਿੱਚ ਆਪਣਾ ਇਨਸਾਫ਼ ਲਿਆ ਅਤੇ ਉਹਨੂੰ ਗੱਡੀ ਚਾੜਿਆ। ਤਾਂ ਉਹ ਭਾਈ ਰਣਜੀਤ ਸਿੰਘ ਜੀ ਜਿਹੜੇ ਸੀਗੇ ਉਹਨਾਂ ਨੇ ਇਹ ਸੇਵਾ ਨਿਭਾਈ, ਨਾਲ ਉਹਨਾਂ ਦੇ ਹੋਰ ਸਿੰਘ ਸੀਗੇ ਜਿਹੜੀ ਉਹਨਾਂ ਦੀ ਪੂਰੀ ਟੀਮ ਸੀਗੀ। ਤਾਂ ਭਾਈ ਸਾਹਿਬ ਜੀ ਨੂੰ ਇਹਦੇ ਵਿੱਚ ਸਜ਼ਾ ਵੀ ਹੋਈ ਅਤੇ ਬਾਅਦ ਵਿੱਚ ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਵੀ ਥਾਪਿਆ ਗਿਆ ਸੀਗਾ। ਤੇ ਨਾਲ ਸੀ ਭਾਈ ਕਾਬਲ ਸਿੰਘ ਜੀ ਦਮਦਮੀ ਟਕਸਾਲ ਦੇ, ਤੇ ਭਾਈ ਇਹ ਦੋ ਸਿੰਘ ਸੀ ਜਿਹਨਾਂ ਨੇ ਐਕਸ਼ਨ ਦੇ ਵਿੱਚ, ਤੇ ਹੋਰ ਵੀ ਸਿੰਘ ਸਨ ਜਿਹਨਾਂ ਦੀ ਹੋਰ ਡਿਊਟੀਆਂ ਲੱਗੀਆਂ ਸਨ, ਪਰ ਜਦੋਂ ਉਹਦੇ ਤੇ ਗੋਲੀ ਚਲਾਈ ਗਈ ਹੈ ਇਹ ਦੋ ਸਿੰਘ ਸਨ, ਤੇ ਗੋਲੀ ਵਾਲੇ ਜਿਹੜੇ ਭਾਈ ਰਣਜੀਤ ਸਿੰਘ ਸਨ। ਬਿਲਕੁਲ
ਤਾਂ ਜੇ ਭਾਜੀ ਆਪਾਂ ਗੱਲ ਕਰੀ ਹੁਣ ਗੁਰੂ ਡੰਮਦੀਕ ਹਾਣ ਇਹ ਜਿਹੜੇ ਸਾਰਾ ਕੁਝ ਹੋਇਆ ਜੋ ਸ਼ਹਾਦਤਾਂ ਹੋਈਆਂ ਨੇ ਬਟ ਜਿਵੇਂ ਤੁਸੀਂ ਦੱਸਿਆ ਕਿ 1995 ਤੋਂ ਬਾਅਦ ਜਿਹੜੇ ਸੀਗੇ ਬਾਬਾ ਪੁਣਾ ਜਾਂ ਫਿਰ ਜਿਹੜੇ ਦੇਹਧਾਰੀ ਸਾਧ ਸੀਗੇ ਇਹਨਾਂ ਨੂੰ ਪੰਜਾਬ ਦੇ ਵਿੱਚ ਸਥਾਪਿਤ ਕੀਤਾ ਗਿਆ ਬਹੁਤ ਵੱਡੇ ਪੱਧਰ ਦੇ ਵਿੱਚ ਤੇ ਅੱਜ ਅਸੀਂ ਇਹ ਹਾਲ ਦੇਖਦੇ ਅਗਰ ਕਰੰਟ ਪੋਲੀਟਿਕਸ ਵਿੱਚ ਦੇਖਿਆ ਜਾਵੇ ਕਿ ਪਿਛਲੇ ਜਿਵੇਂ ਆਪਾਂ ਗੱਲਬਾਤ ਸ਼ੁਰੂਆਤ ਕੀਤੀ ਸੀ ਅੱਜ ਦੀ ਮੈਂ ਸਮਾਪਤੀ ਵੀ ਉੱਥੇ ਕਰਕੇ ਲੈ ਕੇ ਜਾਊਂਗਾ ਕਿ ਅੱਜ ਪੰਜਾਬ ਦੇ ਵਿੱਚ ਲਗਾਤਾਰ ਸੰਘਰਸ਼ ਚੱਲ ਰਹੇ ਨੇ ਬਟ ਕਿਤੇ ਨਾ ਕਿਤੇ ਸਾਨੂੰ ਇਹ ਵੀ ਦੇਖਣਾ ਪੈਣਾ ਕਿ ਵੀ ਉਹ ਸੰਘਰਸ਼ਾਂ ਦਾ ਅਸਰ ਕਿਉਂ ਨਹੀਂ ਹੋ ਰਿਹਾ ਉਹਨਾਂ ਦਾ ਕੋਈ ਨਤੀਜਾ ਕਿਉਂ ਨਹੀਂ ਨਿਕਲ ਰਿਹਾ ਕੀ ਅਸੀਂ ਉਹਨਾਂ ਸਿੰਘਾਂ ਜਿੰਨੇ ਜਜ਼ਬੇ ਵਾਲੇ ਹੈਗੇ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਣ ਸਾਡਾ ਉਹ ਹੈਗਾ ਜੋ ਉਸ ਸਮੇਂ 78 ਦੇ ਵਿੱਚ ਸਿੱਖਾਂ ਦਾ ਸੀਗਾ ਜੋ ਸ਼ਰਧਾ ਜੋ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਕੁਰਬਾਨ ਹੋਣ ਨੂੰ ਤਿਆਰ ਸੀਗੇ ਕੀ ਅਸੀਂ ਅੱਜ ਉਸ ਲੈਵਲ ਤੇ ਤਿਆਰ ਹੈਗੇ ਹਾਂ ਕਿਤੇ ਨਾ ਕਿਤੇ ਸਵਾਲ ਸਾਡੇ ਉੱਤੇ ਬਣਦਾ ਆ ਔਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦਾ ਫਰਜ਼ ਜਾਂ ਜਿਹਦਾ ਫਰਜ਼ ਸੀਗਾ ਸਿੱਖਾਂ ਦਾ ਪ੍ਰਚਾਰ ਕਰਨਾ ਤੇ ਇਹ ਜਿਹੜਾ ਸਾਰਾ ਕੁਛ ਬੇਅਦਬੀ ਹੋ ਰਹੀ ਹੈ ਇਹਨੂੰ ਰੋਕਣਾ ਤੇ ਅੱਜ ਉਹਦੇ ਹੀ ਮੁਲਾਜ਼ਮ ਜਾਂ ਮੈਂ ਕਹਾਂ ਕਿ ਜਿਹੜੇ ਉਹਦੇ ਸਰਪ੍ਰਸਤ ਨੇ ਉਹ ਅੱਜ ਸੌਦਾ ਸਾਧ ਵਰਗੇ ਜਿਹੜੇ ਦੂਜੇ ਸਾਧ ਨੇ ਉਹਨਾਂ ਦੇ ਨਾਲ ਉਹਨਾਂ ਦੀ ਸਾਂਝ ਆ ਇੱਕ ਪਾਸੇ ਉਹ ਪਹਿਲਾਂ ਜਿਹੜੇ ਗੁਰਸਿੱਖ ਸੀਗੇ ਉਹ ਜਿਹੜੇ ਦੇਹਧਾਰੀ ਗੁਰੂ ਸਾਹਿਬ ਦੀ ਬੇਅਦਬੀ ਕਰਦੇ ਨੇ ਉਹਦੇ ਉਹਨਾਂ ਨੂੰ ਸੌਦੇ ਵੀ ਲਾਉਂਦੇ ਨੇ ਤੇ ਸ਼ਹਾਦਤਾਂ ਵੀ ਦਿੰਦੇ ਨੇ ਤੇ ਅੱਜ ਦੇ ਜਿਹੜੇ ਸਾਡੇ ਲੀਡਰ ਬਣੇ ਨੇ ਉਹ ਜਾ ਕੇ ਉਹਨਾਂ ਦੇ ਨਾਲ ਸਾਂਝਾ ਰੱਖਦੇ ਨੇ ਕਿਤੇ ਨਾ ਕਿਤੇ ਸਾਨੂੰ ਇਹ ਸਮਝਣਾ ਪੈਣਾ ਆ ਕਿ ਜਦੋਂ ਉਦੋਂ ਤੱਕ ਗੁਰੂ ਸਾਹਿਬ ਜੀ ਦੀ ਬੇਅਦਬੀ ਨਹੀਂ ਰੋਕ ਸਕਦੀ ਜਦ ਤੱਕ ਸਿੱਖ ਜਿਹੜੇ ਨੇ ਆਪਣੇ ਆਪ ਨੂੰ ਕੁਰਬਾਨ ਕਰਨ ਦੇ ਲਈ ਤਿਆਰ ਨਹੀਂ ਹੋਣਗੇ ਪੰਜਾਬ ਦੇ ਵਿੱਚ ਅਸੀਂ ਹਾਲ ਦੇਖ ਹੀ ਰਹੇ ਹਾਂ ਕਿ ਕਿਤੇ ਨਾ ਕਿਤੇ ਗੁਰੂ ਸਾਹਿਬ ਨੂੰ ਇਸ ਸਿੱਖਾਂ ਨੂੰ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਹਾਡਾ ਗੁਰੂ ਇੱਦਾਂ ਦਾ ਹੈ ਕਿ ਤੁਸੀਂ ਉਹਦੀ ਰਕਸ਼ਾ ਨਹੀਂ ਕਰ ਸਕਦੇ ਤੁਸੀਂ ਉਹਨੂੰ ਸਾਂਭ ਨਹੀਂ ਸਕਦੇ ਇਹ ਕਿਤੇ ਨਾ ਕਿਤੇ ਸਿੱਖਾਂ ਨੂੰ ਬੜਾ ਢਾਲ ਲਾਈ ਜਾ ਰਹੀ ਹੈ ਤਾਂ ਸਾਨੂੰ ਇਹਦੇ ਵੱਲ ਸਾਨੂੰ ਤੁਰਨਾ ਚਾਹੀਦਾ ਸਾਨੂੰ ਆਪਣਾ ਜਿਹੜਾ ਆਪ ਆ ਉਹ ਗੁਰੂ ਸਾਹਿਬ ਦੀ ਵਾਰਨ ਲਈ ਤਿਆਰ ਹੋਣਾ ਚਾਹੀਦਾ ਜੋ ਇਹ ਗੁਰਸਿੱਖਾਂ ਨੇ ਕੀਤਾ ਤਾਂ ਸਾਨੂੰ ਅੱਜ ਸੇਧ ਦਿੱਤੀ ਤਾਂ ਅੱਜ ਅਸੀਂ ਉਹਨਾਂ ਦੇ ਜੀਵਨ ਤੋਂ ਸੇਧ ਵੀ ਲੈ ਰਹੇ ਹਾਂ ਕਿ ਵੀ ਪਿੱਛੇ ਨਹੀਂ ਹਟਣਾ ਕਿ ਇਹ ਨਹੀਂ ਕਿ ਚਾਰ ਨਾਰੇ ਲਾ ਕੇ ਮੁੜ ਕੇ ਆ ਕੇ ਘਰਾਂ ਦੇ ਵਿੱਚ ਬਹਿ ਗਏ ਤਾਂ ਜੋ ਅੱਜ ਦੇ ਸਮੇਂ 'ਚ ਦੇਖ ਰਹੇ ਹਾਂ ਤੁਸੀਂ ਭਾਜੀ ਇਹਨੂੰ ਕਿੱਦਾਂ ਕਨੈਕਟ ਕਰੋਗੇ ਤਾਂ ਫਿਰ ਉਹ ਤੋਂ ਬਾਅਦ ਆਪਾਂ ਸਮਾਪਤੀ ਕਰਦੇ ਹਾਂ ਕਿਉਂਕਿ ਇਹ ਬੇਅਦਬੀਆਂ ਤਾਂ ਲਗਾਤਾਰ ਰੁਕ ਨਹੀਂ ਰਹੀਆਂ ਨੇ ਉਹ ਤੋਂ ਬਾਅਦ ਬਹੁਤ ਜਦੋਂ ਸ਼ਹਾਦਤ ਦਿੰਦੇ ਨੇ ਉਹ ਤੋਂ ਬਾਅਦ ਰੁਕ ਜਾਂਦੀਆਂ ਨੇ ਇੱਕ ਸੰਘਰਸ਼ ਚੱਲਦਾ ਆ ਮਗਰ ਉਹ ਤੋਂ ਬਾਅਦ ਫਿਰ ਦੁਬਾਰਾ ਜਿਹੜਾ ਆ ਸਿਲਸਿਲਾ ਸ਼ੁਰੂ ਹੋ ਜਾਂਦਾ ਤਾਂ ਹੁਣ ਤਾਂ ਪਿਛਲੇ ਕੁਛ ਸਾਲਾਂ ਤੋਂ ਲਗਾਤਾਰ ਜਾਰੀ ਹੈ ਵੀਰ ਜੀ ਤੁਸੀਂ ਬਿਲਕੁਲ ਠੀਕ ਸਮ ਅਪ ਕੀਤਾ ਗੱਲ ਸਾਡੇ ਸਿੱਖਾਂ ਨੂੰ ਇਹ ਸੋਚਣ ਦੀ ਲੋੜ ਆ ਕਿ ਅਸੀਂ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਕੇ ਹੀ ਕੰਮ ਨਹੀਂ ਚੱਲਣਾ ਸਿਰਫ ਜਾਂ ਅਸੀਂ ਇੱਕ ਸਿੱਖੀ ਸਰੂਪ ਦੇ ਵਿੱਚ ਹੋਈਏ ਇੰਨੇ ਨਾਲ ਹੀ ਕੰਮ ਨਹੀਂ ਚੱਲਣਾ ਕੰਮ ਇਹ ਆ ਕਿ ਸਾਨੂੰ ਗੁਰੂ ਤੋਂ ਵਾਰ ਆਪਣੇ ਆਪ ਨੂੰ ਵਾਰਨ ਦਾ ਜਿਹੜਾ ਜਜ਼ਬਾ ਉਹ ਸਾਨੂੰ ਡਿਵੈਲਪ ਕਰਨਾ ਪੈਣਾ ਵਾ ਸਾਨੂੰ ਗੁਰਸਿੱਖੀ ਜੀਵਨ ਸਾਨੂੰ ਅੰਮ੍ਰਿਤ ਛਕਣਾ ਪੈਣਾ ਸਾਨੂੰ ਗੁਰੂ ਦੇ ਲੜ ਲੱਗਣਾ ਪੈਣਾ ਵਾ ਤੇ ਜਦ ਤੱਕ ਅਸੀਂ ਆਪਣੇ ਆਪ ਨੂੰ ਗੁਰੂ ਤੋਂ ਵਾਰਨ ਦੀ ਵਾਲੀ ਸਥਿਤੀ 'ਚ ਨਹੀਂ ਆਉਂਦੇ ਇਹ ਬੇਅਦਬੀਆਂ ਨਹੀਂ ਰੁਕ ਸਕਦੀਆਂ ਹੁਣ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਐਗਜ਼ਾਮਪਲ ਦਿੱਤਾ ਵਾ ਕਿ ਜੇ 78 ਦੇ ਵਿੱਚ 13 ਸਿੰਘ ਉਹ ਤੇ 8 ਸਿੰਘ ਇਹਨਾਂ ਨੇ ਜੇ ਸ਼ਹੀਦੀਆਂ ਦਿੱਤੀਆਂ ਤੇ ਉਸ ਤੋਂ ਬਾਅਦ ਬੇਅਦਬੀਆਂ ਰੁਕ ਗਈਆਂ 95 ਤੱਕ ਜੇ ਕੋਈ ਬੇਅਦਬੀ ਕਰਦਾ ਸੀ ਤੇ ਉਹਨੂੰ ਸੋਧ ਦਿੱਤਾ ਜਾਂਦਾ ਸੀ ਤੁਹਾਡਾ ਡਰ ਸੀ ਲੋਕਾਂ ਦੇ ਮਨ ਦੇ ਵਿੱਚ ਹੁਣ ਜਿਹੜੇ ਕਾਨੂੰਨ ਵੀ ਬਣਾਏ ਜਾਂਦੇ ਨੇ ਉਹ ਕਿਸ ਲਈ ਕਿਸੇ ਅਪਰਾਧ ਨੂੰ ਰੋਕਣ ਲਈ ਕਾਨੂੰਨ ਇਸ ਲਈ ਬਣਾਏ ਜਾਂਦੇ ਇੱਕ ਡਰ ਹੀ ਆ ਕਾਨੂੰਨ ਦਾ ਇੱਕ ਡਰ ਹੀ ਆ ਕਿ ਜੇ ਮੈਂ ਆਹ ਕਰੂੰਗਾ ਤੇ ਮੈਨੂੰ ਆਹ ਸਜ਼ਾ ਮਿਲੂਗੀ ਹੋ ਰਿਹਾ ਵਾ ਜਿਹੜੇ ਪਹਿਲਾਂ ਸਿੱਖ ਸਨ ਉਹ ਗੁਰੂ ਗ੍ਰੰਥ ਸਾਹਿਬ ਤੋਂ ਆਪਣੇ ਆਪ ਨੂੰ ਵਾਰ ਦਿੰਦੇ ਸਨ ਭਾਵੇਂ ਆਪਾਂ ਹਿਸਟਰੀ ਤੋਂ ਆਪਾਂ ਸੇਧ ਲੈ ਲਈਏ ਸੁੱਖਾ ਸਿੰਘ ਮਹਿਤਾਬ ਸਿੰਘ ਜੀ ਜੇ ਕਿਸੇ ਨੇ ਬੇਅਦਬੀ ਕੀਤੀ ਉਹਨਾਂ ਨੇ ਮੱਸੇ ਰੰਗੜ ਦਾ ਸਿਰ ਲਾਹ ਕੇ ਲੈ ਗਏ ਆਪਣੇ ਆਪਣੀ ਜੀਵਨ ਉਹਨਾਂ ਨੂੰ ਪਤਾ ਸੀ ਕਿ ਉੱਥੇ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਹੋ ਸਕਦਾ ਉਹਦਾ ਸਿਰ ਨਾ ਲਾ ਸਕਣ ਤੇ ਉਹਨਾਂ ਦਾ ਜਿਹੜਾ ਜੀਵਨ ਆ ਉਹਨਾਂ ਦੀ ਜਾਨਾਂ ਵੀ ਖਤਰੇ 'ਚ ਪੈ ਸਕਦੀਆਂ ਸਨ ਪਰ ਆਪਣਾ ਆਪਣੀ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਧਾਰਮਿਕ ਸਥਾਨ ਦੀ ਬੇਅਦਬੀ ਨਾ ਸਹਾਰਦੇ ਹੋਏ ਉਹਨਾਂ ਨੇ ਇਹ ਸਟੈਪ ਚੱਕਿਆ ਉਸ ਤੋਂ ਬਾਅਦ ਜਥੇਦਾਰ ਸੁਖਦੇਵ ਸਿੰਘ ਬੱਬਰ ਜਿਨ੍ਹਾਂ ਨੇ ਉਹ ਦਰਸ਼ਨ ਸਾਧ ਸੀ ਜਿਹੜਾ ਉਹਨੂੰ ਉਹਦਾ ਸਿਰ ਲਾਇਆ ਸੀ ਕਿਉਂਕਿ ਉਹ ਮਹਾਰਾਜ ਦੀ ਬੇਅਦਬੀ ਕਰਦਾ ਸੀ ਇਹ 1981 ਦੀ ਗੱਲ ਇਹ ਕਿਸੇ ਲੀਡਰ ਨੇ ਨਹੀਂ ਦੱਸਿਆ ਸੀ ਉਹਨਾਂ ਨੂੰ ਕਿ ਤੁਸੀਂ ਇਹ ਕਰਨਾ ਇਹ ਜਜ਼ਬਾ ਜਦੋਂ ਗੁਰੂ ਨੂੰ
हाजर नाचर जान के गुरसिखी जीवन नू अपना के तुसी स्पिरिचुअली ओत प्रोत हो के जिदों तुसी गुरु दे प्यार विच, एक गल प्यार दी आ, असी गुरु नू किन्ना प्यार करदे आ, असी अपने जीवन तो ज्यादा प्यार करदे आ कि नहीं करदे, एक गल ओदी है। अज की आ, अज बेदबियां ज्यादा होने का कारण जिहड़ा मेरी तुच्छ बुद्धि ना मैं सोच सकदा आ समझ सकदा जी, गुरु साहब ने जिन्नी भी बख्शी है मैनू, कि हुण असी ये चले गए कि असी केस दर्ज कराउण लग गए। बिल्कुल, केस दर्ज होने तो बाद की हुंदा कि भाजी इहदी मानसिक स्थिति ठीक नहीं सी इसलिए इन्हें किया, तो चलो जी मैनू अज दस, 2015 जदों आ बेदबियां दे कांड शुरू होए ने, जिहड़े मेजर बेदबियां तो चलदियां ही आ, पर 2015 जदों आ जिहड़ी सौदे साध होना ने जिहड़ी बेदबी कीती सी जदों मोड़ लगे उदों की होया, यही होया गवर्नमेंट की शह दे उत्ते बेदबी हो रही आ, ते ए बेदबियां रुकनियां नहीं आ, भावें जिन्ने मर्जी सीसी, पहला बेदबी हुंदे सी तुहानूं सीसीटीवी कैमरे नहीं हुंदे सी, फिर सारे सिखां ने कहा कि हर गुरुद्वारे सीसीटीवी कैमरे, बेदबियां अजे भी हो रही, सीसीटीवी कैमरे बेदबियां रोक नहीं सकते, कैद जरूर कर सकते अपने, कैद जरूर कर सकते, उन्हें वायरल हो रही ने, हुण असीं नित देखदे आ कि बंदा जी इदां आया तो असीं महाराज इन्नियां बेदबियां क्यों हो रही, इहनूं जानण दी लोड़ आ। हुण उन्हां ने सिखां दे मन च जदों कदी इक बेदबी हुंदी सी ते किन्ना रोह हुंदा सी, हुण 2015 च इको जवाहर सिंह वाला तो उन्होंने महाराज का सरूप चक के उहदी बेदबी कीती ते किन्ना रोह होया, उस तों बाद हुण ते लगातार शुरू हो गईआं, हुण उह जिहड़े सिख ने उह इक तरह दा इम्यून हो गए आ बेदबी तों। बिल्कुल, मकसद भी भाजी उन्हां दा इही है, मकसद भी उही है कि इन्ना कर दो कि इन्हां दे अंदर दा जिहड़ा उह चिंगारी जिहड़ी जिंदा दे अंदर अग लगदी है उह मिच जाए, उह कहणे कि नॉर्मलाइज हो जाए, इन्हू एक नॉर्मलाइज जिहड़ा करन दा जिहड़ी साजिश है, यह कोशिश यह की जा रही है, पर सिखां दे उत्ते है कि उन्होंने हुण देना कि नहीं। हुण इह सिखां नू सोचना पैना वा कि देखो जी मैं किसे वायलेंस दा हिमायती नहीं हाँ, पर जे हुण सिचुएशन ये आ गई है कि साडी अणख की लड़ाई है, साडे सरवाइवल की लड़ाई है, ते सिखां ने सारा कुछ करके देख लिया, मोर्चे भी ला ले, बरगाड़ी लाया सी तुहानू चक दिता गया, उस तो बाद फिर बरगाड़ी मोर्चा लाया सी, उहदा भी पोलिटिसाइज हो गया, उहदा भी सानू कोई इंसाफ नहीं मिलिया, इंसाफ सिखां नू नहीं मिलना, भावें अज जो जिन्हें जिदा कल जिहड़ा बंद होया पंजाब दे विच, भावें उह बेदबियां वा, भावें उह सिख जिहड़े किसान है उन्हां दे इशू ने, भावें उह तुहाडे पाणियां दा इशू है, भाजी मेरा एक गल है, चाहे तुसीं इह हर दो दो साल बाद ला लो, भावें 2015 च लाया सी, अज भी सारी कौम सड़कां ते आ, अज ये निबड़ जाऊगा कल फिर, इहदा हल आजादी आ, होर कोई हल नहीं हैगा, तुहानूं अपनी आजादी लैनी पैनी आ भारतीय संविधान दे अंदर, ते जिहड़ा फैडरलिज्म इंडिया दे विच है ही नहीं, फैडरलिज्म गल ते फैडरलिज्म दी होई सी, किसी राज नूं कोई अधिकार नहीं हैगा, तुसीं ये देखिया कश्मीर वाले इशू दे विच जिन्हां दे मैं जे गलत ना होवां तां उहनां दे मैं कहा 6-7 MP आ जम्मू कश्मीर चों, 6-7 MP तुहाडे 500 MP दे सामने की वोट आ, तुसीं नहीं भी पाओगे किहड़ा फर्क पैंदा किसे नूं, डेमोक्रेसी दे नां ते जो मेजोरिटी चाहेगी उही कानून पास होणगे, तुसीं 13 MP तुहाडे पंजाब च आ, तुसीं सारे सारे ना वोट पाओ कोई फर्क पैणा, अध्यादेश फिर भी पारित हो जाणा वा, सो सिखां नूं अज इह गल भावें उह अमृतधारी आ, भावें उह सहिजधारी आ, भावें उह खालिस्तानी आ, भावें उह स्टूडेंट आ, हैं भावें उह कम्युनिस्ट आ, ਭਾਵੇਂ ਉਹ ਕਾਂਗਰਸੀ ਆ, ਭਾਵੇਂ ਅਕਾਲੀ ਆ, ਭਾਵੇਂ ਆਪ ਦਾ ਵਾ, ਭਾਵੇਂ ਬੀਜੇਪੀ ਦਾ ਵਾ, ਜਿਹੜਾ ਸਿੱਖ ਆ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ ਵਾ ਤੇ ਹਾਜ਼ਰ ਨਾਜ਼ਰ ਗੁਰਾਂ ਦੀ ਦੇਹ ਮੰਨਦਾ, ਉਹਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਸਾਡਾ ਗੁਜ਼ਾਰਾ ਇਸ ਗੁਲਾਮੀ ਦੇ ਵਿੱਚ ਨਹੀਂ ਆ, ਭਾਵੇਂ ਅਸੀਂ ਅੱਜ ਮਰ ਜਾਈਏ, ਭਾਵੇਂ ਅਸੀਂ ਕੱਲ ਮਰ ਜਾਈਏ, ਅੱਜ ਫਾਰਮਰਸ ਲਾ ਰਹੇ ਆ ਧਰਨਾ, ਸਾਰੀ ਕੌਮ ਸੜਕਾਂ ਤੇ ਆ, ਕੌਮ ਨੂੰ ਫਾਰਮਰਸ ਵਾਲਾ ਜਿਹੜਾ ਇਸ਼ੂ ਆ, ਚਲੋ ਮੈਂ ਉਹਨਾਂ ਦੇ ਖਿਲਾਫ ਨਹੀਂ ਹੈ, ਚੰਗਾ ਉਹਨਾਂ ਦੇ ਨਾਲ ਸਾਨੂੰ ਖਲੋਣਾ ਚਾਹੀਦਾ ਵਾ, ਉਹ ਸਾਡੇ ਭਰਾ ਨੇ ਤੇ ਉਹਨਾਂ ਨੂੰ ਮਾਰਨ ਤੋਂ ਮਾਰਨ ਦਾ ਏਮ ਹੀ ਸਿੱਖੀ ਨੂੰ ਖਤਮ ਕਰਨ ਦਾ ਏਮ ਆ, ਪਰ ਜੇ ਅਸੀਂ ਆਪਣੀ ਜਿਹੜੀ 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 ਆਪਾਂ ਸੜਕਾਂ ਤੇ ਆਏ ਹਾਂ ਇਹ ਅਸੀਂ ਆਜ਼ਾਦੀ ਵਾਸਤੇ ਆ ਜਾਈਏ, ਇੱਕ ਵਾਰੀ ਇੱਕ ਆਰ ਪਾਰ ਦੀ ਲੜਾਈ ਲੜ ਲਈਏ ਕਿ ਭਾਜੀ ਅਸੀਂ ਤੁਹਾਡੇ ਨਾਲ ਰਹਿ ਨਹੀਂ ਸਕਦੇ, ਹੁਣ 80-70 ਸਾਲ ਦੀ ਗੁਲਾਮੀ ਨਾਲ ਇਹ ਕਬੂਲ ਕਰ ਲਿਆ ਵਾ ਕਿ ਸਾਡੇ ਨਾਲ ਕੀਤੇ ਗਏ ਇੱਕ ਵੀ ਵਾਅਦੇ ਨਹੀਂ ਨਿਭਾਏ ਗਏ, ਸਾਡੇ ਕਿਸਾਨਾਂ ਨੂੰ ਰੋਲਿਆ ਜਾ ਰਿਹਾ, ਸਾਡੇ ਪਾਣੀ ਨੂੰ ਲੁੱਟਿਆ ਜਾ ਰਿਹਾ, ਸਾਡੀ ਜਵਾਨੀ ਨੂੰ ਨਸ਼ਿਆਂ ਦੇ ਤੇ ਹੋਰ ਤੇ ਬਿਮਾਰੀਆਂ ਨਾਲ, ਕੈਂਸਰ, ਇਹ ਸਾਰਾ ਪੋਲੀਟੀਕਲੀ, ਇਹ ਕੋਈ ਗੁਰੂ ਸਾਹਿਬ ਵੱਲੋਂ ਕੋਈ ਨੈਚੁਰਲ ਕਲੈਮਿਟੀ ਨਹੀਂ ਆ, ਇਹ ਸਭ ਮੈਨ ਮੇਡ ਕਲੈਮਿਟੀਜ਼ ਆ, ਇਹ ਸਾਨੂੰ ਸਮਝਣਾ ਚਾਹੀਦਾ, ਇਹਦਾ ਹੱਲ ਇੱਕ ਆ,
ਘੜੀ ਘੜੀ ਮੋਰਚੇ ਲਾਉਣ ਤੋਂ ਬਾਅਦ ਇੱਕ ਵਾਰੀ ਮੋਰਚਾ ਲਾ ਕੇ ਇਹ ਆਰ ਪਾਰ ਦੀ ਲੜਾਈ ਲੜੀ ਜਾਏਗੀ, ਆਰ ਪਾਰ ਦੀ ਲੜਾਈ ਲੜੀ ਜਾਵੇ। ਬਿਲਕੁਲ ਜੀ, ਆਜ਼ਾਦੀ ਹੱਲ ਹੈ, ਸਿੱਖ ਜਿਹੜੇ ਨੇ ਉਹ ਲੜਦੇ ਆ ਰਹੇ ਨੇ ਇਹਦੇ ਲਈ, ਅੱਗੇ ਵੀ ਜੂਝਦੇ ਰਹਿਣਗੇ, ਬਟ ਜਜ਼ਬਾ ਚਾਹੀਦਾ ਆ। ਔਰ ਕਿਤੇ ਨਾ ਕਿਤੇ ਜੋ ਅਸੀਂ ਗੱਲ ਕੀਤੀ ਹੈ ਕਿ ਸਾਨੂੰ ਅੱਜ ਕਿਤੇ ਨਾ ਕਿਤੇ ਉਹ ਘਾਟ ਨਜ਼ਰ ਆਉਂਦੀ ਹੈ, ਇੱਕ ਛੋਟੀ ਜਿਹੀ ਕਿਤੇ ਘਾਟ ਹੈਗੀ ਹੈ ਜਿਹਨੂੰ ਸਾਨੂੰ ਹੋਲ ਹੈਗਾ ਆ, ਜਿਹਨੂੰ ਸਾਨੂੰ ਫਿੱਲ ਕਰਨ ਦੀ ਲੋੜ ਹੈ। ਉਹ ਭਰੋਸੇ ਦੀ ਗੱਲ ਆ ਕਿ ਜਿਹੜੇ ਪਹਿਲਾਂ ਸਿੰਘ ਸੀਗੇ ਉਹਨਾਂ ਦਾ ਕੀ ਜਜ਼ਬਾ ਸੀਗਾ, ਉਹਨਾਂ ਦਾ ਕਨੈਕਸ਼ਨ ਕੀ ਸੀਗਾ ਗੁਰੂ ਦੇ ਨਾਲ, ਤੇ ਸਾਡਾ ਕੀ ਕਨੈਕਸ਼ਨ ਹੈਗਾ, ਕੀ ਅਸੀਂ ਉੱਥੇ ਜਾਗਦੀ ਜੋਤ ਦੇਖਦੇ ਹਾਂ, ਕੀ ਅੱਜ ਸੁਪਰੀਮ ਕੋਰਟ ਨੇ ਵੀ ਕਹਿਤਾ ਕਿ ਉਹ ਤੁਹਾਡਾ ਜਾਗਦੀ ਜੋਤ ਗੁਰੂ ਹੈਗਾ ਆ, ਲਿਵਿੰਗ ਗੁਰੂ ਹੈਗਾ, ਕੀ ਅਸੀਂ ਮੰਨਦੇ ਹਾਂ ਲਿਵਿੰਗ ਗੁਰੂ, ਇਹ ਸਾਡੇ ਤੇ ਆ। ਇਹ ਹਰੇਕ ਨੂੰ ਆਪਣੇ ਅੰਦਰੋਂ ਜਵਾਬ ਮਿਲਣਾ ਆ, ਅਸੀਂ ਇਹਦਾ ਜਵਾਬ ਨਹੀਂ ਦੇ ਸਕਦੇ, ਤੁਸੀਂ ਆਪ ਸੋਚਿਓ, ਕਿਉਂਕਿ ਜਦੋਂ ਲਿਵਿੰਗ ਗੁਰੂ ਬੈਠਾ ਹੁੰਦਾ ਆ ਉਦੋਂ ਸਾਡਾ ਬਿਹੇਵੀਅਰ ਕੀ ਹੋਣਾ ਚਾਹੀਦਾ ਤੇ ਸਾਡਾ ਅੱਜ ਹੈ ਕੀ ਬਿਹੇਵੀਅਰ, ਜਦੋਂ ਅਸੀਂ ਇਹ ਸਵਾਲ ਦਾ ਜਵਾਬ ਦੇ ਦਾਂਗੇ ਸਾਨੂੰ ਆਪਣੇ ਆਪ ਆਪਣੇ ਅੰਦਰ ਦੀ ਅਸਲੀਅਤ ਦਾ ਪਤਾ ਲੱਗ ਜਾਏਗਾ, ਤਾਂ ਸਾਡੇ ਐਕਸ਼ਨਸ ਜਿਹੜੇ ਕੀ ਹੋਣੇ ਚਾਹੀਦੇ ਨੇ ਸਾਨੂੰ ਪਤਾ ਲੱਗ ਜਾਏਗਾ। ਬਸ ਇਹ ਗੈਪ ਨੂੰ ਫਿੱਲ ਕਰ ਲਈਏ ਤਾਂ ਆਪਣੇ ਆਪ ਜਿਹੜੀਆਂ ਬੇਅਦਬੀਆਂ ਨੇ ਉਹ ਵੀ ਰੁਕ ਜਾਣਗੀਆਂ, ਜਿਹੜੇ ਆ ਸਾਡੀਆਂ ਸਮੱਸਿਆ ਨੇ ਉਹਨਾਂ ਦੇ ਹੱਲ ਵੀ ਹੋ ਜਾਣਗੇ। ਬਸ ਉਹਦੇ ਨੂੰ ਤੁਰਨ ਦੀ ਲੋੜ ਹੈ, ਉਹ ਜਜ਼ਬੇ ਨੂੰ ਆਪਣੇ ਅੰਦਰੋਂ ਪਛਾਣਨ ਦੀ ਲੋੜ ਹੈ। ਤਾਂ ਭਾਜੀ ਅੱਜ ਦੇ ਲਈ ਮੈਂ ਕਹਿੰਦਾ ਸਮਾਂ ਆਪਣਾ ਹੋ ਗਿਆ ਆ, ਤੇ ਨਾਲੇ ਜਿਹੜੀ ਅਸੀਂ ਗੱਲ ਕਰਨੀ ਸੀਗੀ ਸਾਡੇ ਜਿਹੜੇ ਸ਼ਹੀਦ ਹੋਏ ਸੀਗੇ ਕਾਨਪੁਰ ਦੇ 1978 ਦੇ, ਤਾਂ ਉਹਨਾਂ ਨੂੰ ਵੀ ਸ਼ਰਧਾਂਜਲੀ ਅਸੀਂ ਅੱਜ ਭੇਟ ਕੀਤੀ ਹੈ ਅਸੀਂ ਅੱਜ ਦੇ ਪ੍ਰੋਗਰਾਮ ਦੇ ਵਿੱਚ, ਕਿਉਂਕਿ ਅੱਜ ਦੇ ਦਿਨ ਇਹ ਘਟਨਾ ਜਿਹੜੀ ਹੋਈ ਸੀਗੀ, ਇਹ ਸ਼ਹਾਦਤ ਜਿਹੜੀ ਹੈ ਅੱਜ ਦੇ ਦਿਨ ਹੋਈ ਸੀਗੀ। ਤਾਂ 25 ਤਰੀਕ ਨੂੰ ਜਿਵੇਂ ਅਸੀਂ ਦੱਸਿਆ ਕਿ ਉਹ ਗੁਰਬਚਨਾ ਆਉਂਦਾ ਆ ਰਾਤ ਨੂੰ ਤੇ ਅਗਲੇ ਦਿਨ ਉਹਦਾ, ਉਹ ਰਾਤੀ ਭਾਜੀ ਸਭ ਤੋਂ ਵੱਡੀ ਗੱਲ ਹੈ ਕਿ ਰਾਤੀ 9:30 ਵਜੇ ਪਹੁੰਚਦਾ, ਕਿ ਜੋ ਸਮਾਂ ਜੋ ਆਉਂਦਾ ਆ ਸਾਨੂੰ ਲਿਖਤਾਂ ਵਿੱਚ ਪਤਾ ਲੱਗਦਾ ਅਖਬਾਰਾਂ ਦੇ ਵਿੱਚ ਵੀ ਕਿ ਰਾਤੀ 9:30 ਪਹੁੰਚਦਾ ਔਰ ਸਵੇਰੇ ਸਿੰਘ 7 ਵਜੇ ਤਿਆਰ ਹੋ ਕੇ ਪਹੁੰਚ ਵੀ ਜਾਂਦੇ ਨੇ। ਇਹ ਜਜ਼ਬਾ ਅੱਜ ਸਾਡੇ ਕੋਲ ਵਟਸਐਪ ਦੇ ਗਰੁੱਪ ਹੋਣ ਦੇ ਬਾਵਜੂਦ ਵੀ ਕੀ ਸਾਡੇ ਕੋਲ ਇੰਨੀ ਜਾਣਕਾਰੀ ਦੇ ਸੋਰਸ ਜਾਂ ਸਾਡੇ ਵਿੱਚ ਇੰਨੀ ਫੁਰਤੀ ਹੈ, ਇਹ ਸਾਨੂੰ ਸੋਚਣਾ ਚਾਹੀਦਾ ਆ। ਤਾਂ ਭਾਜੀ ਜੇ ਗੱਲ ਕੋਈ ਰਹਿ ਗਈ ਹੋਵੇ ਅਖੀਰ ਦੇ ਵਿੱਚ ਤੁਸੀਂ ਜ਼ਰੂਰ ਐਡ ਕਰੀਏ, ਤਾਂ ਨਹੀਂ ਤਾਂ ਆਪਾਂ ਹੁਣ ਸਮਾਪਤੀ ਕਰਦੇ ਹਾਂ ਆਪਣੇ ਪ੍ਰੋਗਰਾਮ ਦੀ। ਤਾਂ ਤੁਸੀਂ ਜ਼ਰੂਰ ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ, ਤੁਸੀਂ ਇਹ ਸ਼ਹਾਦਤ ਨੂੰ ਲੈ ਕੇ ਤਾਂ ਜ਼ਰੂਰ ਇਹਨੂੰ ਸਮਅਪ ਕਰੋ ਭਾਜੀ। ਮੈਂ ਸਿਰਫ ਇੱਕ ਚੀਜ਼, ਮੈਂ ਕਿਹਾ ਆਪਾਂ ਸਾਰਾ ਕਾਫੀ ਡਿਸਕਸ ਕਰ ਲਿਆ, ਟਾਈਮ ਵੀ ਬਹੁਤ ਹੋ ਗਿਆ, ਮੈਂ ਇੱਕ ਗੱਲ ਕਰਨਾ ਚਾਹੁੰਦਾ ਵਾਂ, ਜਿਹੜੇ ਸਰਕਾਰ ਦੇ ਟੁੱਕੜਬੋਚ ਸਿੱਖੀ ਸਰੂਪ ਚ ਲੋਕ ਹੈਗੇ ਨੇ, ਜਿਹੜੇ ਆਮ ਤੌਰ ਤੇ ਕਹਿ ਦਿੰਦੇ ਨੇ, ਮੈਂ ਕਈ ਟੀਵੀ ਚੈਨਲਾਂ ਤੇ ਵੀ ਦੇਖਿਆ ਵਾ ਤੇ ਖੁੱਲ੍ਹੇਆਮ ਇਹ ਕਹਿੰਦੇ ਨੇ, ਜਿਹੜੇ ਬਾਹਰ ਬੈਠੇ ਨੇ ਉਹੀ ਆਜ਼ਾਦੀ ਦੀ ਗੱਲ ਕਰਦੇ ਨੇ, ਜੇ ਆਜ਼ਾਦੀ ਲੈਣੀ ਹੈ ਤੇ ਇੰਡੀਆ ਆ ਕੇ ਲਓ। ਤੁਸੀਂ ਹਿਸਟਰੀ ਵਾਚ ਲਓ, ਜੇ ਗਦਰ ਮੂਵਮੈਂਟ ਸਟਾਰਟ ਹੋਈ ਤੇ ਉਹ ਵੀ ਕੈਲੀਫੋਰਨੀਆ ਤੋਂ ਸਟਾਰਟ ਹੋਈ ਸੀ। ਤੇ ਅੱਜ ਵਰਲਡ ਸਿੱਖ ਪਾਰਲੀਮੈਂਟ ਤੇ ਬਾਕੀ ਜਿਹੜੇ ਅਦਾਰੇ ਸਿੱਖ ਅਦਾਰੇ ਨੇ ਉਹ UNO ਦੇ ਬਾਹਰ ਪ੍ਰਦਰਸ਼ਨ ਕਰ ਰਹੇ ਨੇ ਫਾਰਮਰਸ ਦੀ ਗੱਲ ਨੂੰ ਕਰਕੇ। ਉਹਨਾਂ ਨੇ ਉੱਥੇ ਆ ਕੇ ਹੱਲ ਨਹੀਂ ਵਾਉਣੇ, ਅਸੀਂ ਗੱਲ ਸਿਰਫ ਤੁਹਾਡੇ ਵਾਸਤੇ ਕਰਦੇ ਹਾਂ ਕਿਉਂਕਿ ਤੁਸੀਂ ਸਾਡੇ ਭਰਾ ਹੋ। ਉਹਨਾਂ ਭਰਾਵਾਂ ਚੋਂ ਕੁਛ ਟੁੱਕੜਬੋਚ ਵੀ ਹੈਗੇ ਨੇ ਜਿਹੜੇ ਏਜੰਸੀਆਂ ਵੱਲੋਂ ਖਰੀਦੇ ਗਏ ਨੇ, ਜਿਹੜੇ ਇਹ ਗੱਲ ਕਹਿੰਦੇ ਨੇ ਕਿ ਜਿੱਦਣ ਲੋੜ ਪਏਗੀ ਮੈਂ ਤੁਹਾਨੂੰ ਕਈ ਨਾਂ ਗਿਣਾ ਸਕਦਾ ਵਾਂ, ਜਿਹੜੇ ਕੈਨੇਡਾ ਤੋਂ, UK ਤੋਂ, ਹੈ ਅਮੈਰੀਕਾ ਤੋਂ ਸਿੰਘ ਜਾ ਕੇ ਜਿਨ੍ਹਾਂ ਨੇ 78 ਤੋਂ ਬਾਅਦ ਵੀ ਸ਼ਹੀਦੀਆਂ ਦਿੱਤੀਆਂ ਵਾ। ਜਿੱਦਣ ਅਸੀਂ ਆਪਣਾ ਅੰਮ੍ਰਿਤ ਛਕਣ ਗਏ ਸੀ ਉਦਣ ਅਸੀਂ ਆਪਣਾ ਜਿਹੜਾ ਸੀਸ ਆ ਉਹ ਗੁਰੂ ਦੇ ਚਰਨਾਂ ਚ ਭੇਟ ਕਰਤਾ ਸੀ, ਉਸ ਤੋਂ ਬਾਅਦ ਸਾਡਾ ਕੋਈ ਅਧਿਕਾਰ ਨਹੀਂ ਆ। ਜਿੱਦਣ ਲੋੜ ਪਏਗੀ ਬਾਹਰ ਵਾਲਾ ਜਿਹੜਾ ਡਾਇਸਪੋਰਾ ਉਹ ਚੋਂ ਸਿੰਘ ਸ਼ਹੀਦੀਆਂ ਦੇਣ ਨੂੰ ਵੀ ਤਿਆਰ ਹੋ ਜਾਣਗੇ। ਤੁਸੀਂ ਇਹ ਨਾ ਸੋਚੋ ਕਿ ਅਸੀਂ ਬਾਹਰ ਬੈਠੇ ਹਾਂ ਤੇ ਅਸੀਂ ਉੱਥੇ ਆ ਕੇ ਹਾਲ ਨਹੀਂ ਵਾਹੁਣੇ। ਠੀਕ ਆ ਗੱਲ ਤੁਹਾਡੀ, ਪਰ ਅਸੀਂ ਤੁਹਾਡਾ ਤੁਹਾਡਾ ਦਰਦ ਸਾਨੂੰ ਪਤਾ ਕਿ ਉੱਥੇ ਇੰਨੀ ਲਿਮਿਟੇਸ਼ਨਸ ਆ, ਇੰਨੀ ਪਾਬੰਦੀ ਆ, ਇੰਨਾ ਜੈਨੋਸਾਈਡ ਦਾ ਜਿਹੜਾ ਇੱਕ ਪਹਿਲਾਂ ਹੋਇਆ ਉਹਦਾ ਡਰ ਦਿਖਾ ਕੇ ਸਾਡਾ ਯੂਥ ਆ ਜਿਹੜੇ ਸੱਚ ਦੀ ਗੱਲ ਨਹੀਂ ਕਰ ਸਕਦਾ। ਔਰ ਮੈਨੂੰ ਖੁਸ਼ੀ ਵੀ ਆ ਸਾਡੇ ਕਈ ਜਿਹੜੇ ਸਿੱਖ ਨੇ ਜਿਹੜੇ ਸਾਬਤ ਸੂਰਤ ਨਹੀਂ ਨੇ, ਕੱਲ ਉਹਨਾਂ ਦੀਆਂ ਗੱਲਾਂ ਸੁਣ ਕੇ, ਕੱਲ ਖਾਲਿਸਤਾਨ ਦੇ ਨਾਰੇ ਵੀ ਲੱਗੇ ਨੇ ਉੱਥੇ, ਹੈ ਉਹਦੇ ਵਿੱਚ ਖਾਲਿਸਤਾਨੀ ਨਹੀਂ ਸਨ, ਉਹ ਪੰਜਾਬ ਦੇ ਹੀ ਵਸਨੀਕ ਆ। ਇਹ ਖਾਲਿਸਤਾਨ ਕੋਈ ਸਾਡੀ ਕੋਈ ਰਿਲੀਜੀਅਸ ਡਿਮਾਂਡ ਨਹੀਂ ਆ, ਖਾਲਿਸਤਾਨ ਇੱਕ ਪੋਲੀਟੀਕਲ ਸੋਚ ਆ ਜਿਹਦੇ ਵਿੱਚ ਹਰ ਧਰਮ ਨੂੰ, ਹਰ ਧਰਮ ਦੇ ਮੰਨਣ ਵਾਲੇ ਨੂੰ ਪੂਰੀ ਆਜ਼ਾਦੀ ਹੋਏਗੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਵੀ ਸਿਰਫ 13% ਸਿੱਖ ਸੀ, ਫਿਰ ਵੀ ਅਸੀਂ ਰਾਜ ਕੀਤਾ ਤੇ ਅਸੀਂ ਕਿਸੇ ਦੇ ਉੱਤੇ ਜ਼ੁਲਮ ਨਹੀਂ ਕੀਤਾ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ। ਪਰ ਖਾਲਿਸਤਾਨ ਆਜ਼ਾਦੀ ਸਾਡੀ ਪੋਲੀਟੀਕਲ ਨੀਡ ਆ, ਨਾ ਕਿ ਸਾਡੀ ਧਾਰਮਿਕ ਨੀਡ ਆ। ਸੋ ਇੰਨੀਆਂ ਹੀ ਬੇਨਤੀਆਂ ਕਰਦੇ ਹਾਂ। ਮੈਂ ਕਿਹਾ ਆਪਾਂ ਹੁਣ ਸਮੇਂ ਨੂੰ ਦੇਖਦੇ ਹੋਏ ਇਸ ਡਿਸਕਸ਼ਨ ਨੂੰ ਆਪਾਂ ਸੰਕੋਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਜੀ ਤੁਹਾਡਾ ਵੀ ਬਹੁਤ ਬਹੁਤ ਅੱਜ ਦੇ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਨ ਦਾ। ਕੀ ਆਵਾਜ਼ੇ ਖਾਲਸਾ TV ਤੇ ਨਾਲ ਸਿੰਘ ਸਟੇਸ਼ਨ ਦੇ ਵਰਲਡ ਸਿੱਖ ਪਾਰਲੀਮੈਂਟ ਦੀ ਮੀਡੀਆ ਕੌਂਸਲ ਦੇ, ਇਹ ਜਿਹੜੀ ਇੱਕ ਸਮੂਹਿਕ ਕੋਸ਼ਿਸ਼ ਹੈ ਤੁਹਾਡੇ ਸਾਹਮਣੇ ਜਿਹੜੀ ਸ਼ਹੀਦਾਂ ਦੀ
ਗੱਲ ਕਰਨੀ, ਆਪਣੇ ਸਿੱਖ ਰਾਜ ਦੀ ਗੱਲ ਕਰਨੀ, ਤੇ ਜਿਹੜੇ ਸਾਡੇ ਅੱਗੇ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਸਾਡੇ ਸ਼ਹੀਦੀ ਸਾਖੇ ਨੇ, ਜਿਹੜੇ ਸਾਡੇ ਸ਼ਹੀਦ ਨੇ, ਉਹਨਾਂ ਦੇ ਉੱਤੇ ਤੁਹਾਡੇ ਸਾਹਮਣੇ ਪ੍ਰੋਗਰਾਮ ਪੇਸ਼ ਕਰਾਂਗੇ। ਤਾਂ ਤੁਸੀਂ ਵੀ ਜ਼ਰੂਰ ਸਾਨੂੰ ਮੈਸੇਜ ਕਰਕੇ, ਕਮੈਂਟ ਕਰਕੇ, ਜਿਹੜੇ ਵੀ ਪਲੇਟਫਾਰਮ 'ਤੇ ਤੁਸੀਂ ਸਾਨੂੰ ਦੇਖ ਰਹੇ ਹੋ, ਤਾਂ ਤੁਸੀਂ ਜ਼ਰੂਰ ਸਾਨੂੰ ਮੈਸੇਜ ਕਰਕੇ ਆਪਣੇ ਸੁਝਾਅ ਵੀ ਦੇਵੋ, ਤਾਂ ਕਿ ਅਸੀਂ ਹੋਰ ਵੀ, ਜੇ ਤੁਸੀਂ ਵੀ ਕਿਸੇ ਤਰੀਕੇ ਦਾ ਸਹਿਯੋਗ ਕਰ ਸਕਦੇ ਹੋ ਤਾਂ ਜ਼ਰੂਰ ਸਾਨੂੰ ਸੁਜੈਸ਼ਨ ਦੇਣਾ ਜੀ। ਅੱਜ ਦੇ ਪ੍ਰੋਗਰਾਮ ਲਈ ਇੰਨਾ ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵੀ ਆਪਣੇ ਸਮਾਂ ਕੱਢ ਕੇ ਆਏ ਹੋ ਤਾਂ ਸਾਨੂੰ ਜਿਹੜੀਆਂ ਇਤਿਹਾਸ ਦਾ ਜਿਹੜਾ ਸਾਕਾ ਆ ਉਹਦੇ ਬਾਰੇ ਜਾਗਰੂਕ ਕਰਾਇਆ ਆ, ਜਾਣੂਕ ਕਰਾਇਆ ਸਾਡੇ, ਸਾਨੂੰ ਸਾਨੂੰ ਇਹਦੀ ਇਨਫੋਰਮੇਸ਼ਨ ਮਿਲੀ ਹੈ। ਤਾਂ ਹੋਪਫੁਲੀ ਸਾਡੇ ਦਰਸ਼ਕਾਂ ਨੂੰ ਵੀ ਇਹ ਪਸੰਦ ਆਈ ਹੋਊਗੀ ਡਿਸਕਸ਼ਨ। ਤਾਂ ਜ਼ਰੂਰ ਜੀ ਆਪਣੇ ਸੁਜੈਸ਼ਨ ਦਿਓ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ। ਮਿਲਦੇ ਹਾਂ ਜੀ ਅਗਲੇ ਪ੍ਰੋਗਰਾਮ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।